खर्चा पुत खड़ जाए। कितो आया खन्ने तो? इन बनिया कदों तो भैन? 8 साल तो बनिया होया। की ना एदा? इहदी उम्र किन्नी है? 18 साल। यानी कि 10 साल का जो इन बनता ही तुम? पहली फर्स्ट में जानता सी, फिर बनते नहीं सी, फिर तोड़ बन करता सानू मारता सी, फिर एक दो बार इन्हें आग ला दी, फिर मशीन सी मैं किस्ता बिली उन्हें आग ला दा, फिर उदो मैं सिंगल लान लग गई, सानू खतरा सी, फिर मैं कोठी च काम करती हां, मेरे को टाइम भी नहीं। तू झाड़ू पोछा लाओ? मनीष कुमार। मनीष, ओ मनीष किवें आ? ठीक आ, ठीक है। फिर तो तेरिया सुनंदर मांगड़ साहब तुसी नाल आए हो लेके, बहुत धन्यवाद तुहाडा। थोनू किवें पता लग्गिया सी इहदे बच्चे बारे? सुखी कोल गल करी, इहने मैनू दस्सिया सी, इहदा ना वीडियो बना के भेजी। इह मांगड़ दा वीर साडी टीम दे मैंबर आ, सोनी साडे कोले वीर 2017 तो सिंगल ना बन्ने होए लेके आई सी लहेड़ी रोड तो खन्ने तो, उदो भी मांगट वीर ने सेवा निभाई सी, उदो बाद च भी बहुत सारिया खन्ने एरिए दी जिहड़ियां कोई सेवावां हुंदियां सी, इहदी ड्यूटी लाउंदे आ वीर दी, ते अज इह वीर मनीष कुमार नूं इत्थे लेके आया। मनीष कुमार पिछले 8 सालां तो सिंगल ना बन्नया होया। देखो मां झाड़ू पोचा लाउंदी आ लोकां दे घरां च, दो पुत ने, इक 9वीं च पढ़दा वा, इक 10 सालां तो संगल ना बन्नया होया वा, ते मां कहिंदी मैं काम ते चले जांदी आ, प्यो दिहाड़ी करदा टेंट ते, उह वी जॉब ते चले जांदा, इहनूं बन्नणा पै रिहा, मजबूरी आ, इह भज जांदा सी, फिर फड़ के लिआउणा पैंदा सी, पहिलां वी 8 ते अच्छा आपदा बाथरूम भी आप पी जांदा, कपड़े पाट दिंदा ही आपदा कि पाए नहीं कपड़े। अच्छा ठीक है, हुण तुसीं कल्ले ही आए हो घरों नाले ते? हां जी हां, वीर जी लिआए ने। वीर जी लिआए ने ਏਦਾਂ ਲੱਤ ਨੂੰ ਸੰਗਲ ਨਾਲ ਬੰਨ ਕੇ ਘਰੇ ਬੰਨਿਆ ਹੋਇਆ? ਫਿਰ ਮੈਂ ਕੰਮ ਵੀ ਕਰਨਾ, ਹੋਰ ਵੀ ਦੇਖਣਾ। 8 ਸਾਲ ਹੋ ਗਏ ਮਨੀਸ਼ ਕੁਮਾਰ ਨੂੰ ਸੰਗਲ ਨਾਲ ਬੰਨਿਆ ਹੋਇਆ, ਤੇ ਅੱਜ ਮਨੀਸ਼ ਸਾਡੇ ਸੁਪਨਿਆਂ ਦੇ ਘਰ ਪਹੁੰਚਿਆ। ਗੰਭੀਰ ਬਿਮਾਰੀਆਂ ਦਿਮਾਗ ਦੀਆਂ, ਉਹਦੀਆਂ ਦਵਾਈਆਂ ਦਾ ਲੰਗਰ ਦੇ ਵਿੱਚ ਅਰਦਾਸ ਕਰਿਓ, ਇਸ ਮਾਂ ਨੂੰ ਉਹਦਾ ਪੁੱਤ ਹੈ ਜਿਹੜਾ ਉਹ ਤੰਦਰੁਸਤ ਹੋ ਕੇ ਮਿਲੇ, ਕਿ ਬੱਚਾ ਠੀਕ ਹੋ ਜਾਵੇ, ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਜਿੱਦਾਂ ਇਹਨਾਂ ਦਾ ਦੂਸਰਾ ਬੇਟਾ ਵਾ। ਤੇ ਮੰਗ ਸਾਹਿਬ ਤੁਹਾਡਾ ਬਹੁਤ ਸ਼ੁਕਰੀਆ, ਧੰਨਵਾਦ ਆ। ਇਹਨਾਂ ਨੂੰ ਤੁਸੀਂ ਉੱਥੇ ਅੰਦਰ ਲੈ ਚੱਲੋ, ਆਪਾਂ ਇਹਨਾਂ ਦੀ ਅੱਜ ਐਂਟਰੀ ਪਵਾ ਕੇ ਫਿਰ ਸੰਗਲ ਵਗੈਰਾ ਖੋਲ ਲਾਂਗੇ, ਤੇ ਇਹਨਾਂ ਨੂੰ ਰਹਿਣਾ ਪੈਣਾ ਇੱਥੇ ਥੋੜੇ ਦਿਨ, ਤੇ ਨਾਲ ਤੁਹਾਨੂੰ ਰਹਿਣਾ ਪੈਣਾ ਇੱਥੇ ਕੋਲੇ ਇਹਦੇ ਥੋੜੇ ਦਿਨਾਂ ਵਾਸਤੇ, ਤੇ ਫਿਰ ਆਪਾਂ ਮਾਤਾ ਮਿਹਰ ਕਰਨ ਇਹ ਠੀਕ ਹੋਵੇ, ਅਗਲਾ ਸਟੈਪ ਫਿਰ ਆਪਾਂ ਉੱਥੇ ਕਰਦੇ ਹਾਂ ਗੱਲ, ਐਂਟਰੀ ਵਗੈਰਾ ਪੈ ਜੂ ਸਾਰੀ, ਅੰਦਰ ਇੱਥੋਂ ਨਹੀਂ ਲੈ ਚੱਲੋ ਲੰਘਾ ਕੇ ਅੰਦਰ। ਤਾਂ ਸਲਿੱਪ ਮੈਂ ਕਿ ਤੁਹਾਨੂੰ ਆਉਣਾ ਪੁੱਤ, ਮੈਂ ਕਰਦੇ ਇਲਾਜ ਕਰਦੇ ਕਰ। ਹਾਂਜੀ ਭੈਣੇ ਕੀ ਹੋਇਆ? ਉੱਪਰ ਤੋਂ ਖੁੱਲਾ ਹੀ ਵਾਸ਼ਰੂਮ? ਆਹ ਵਾਸ਼ਰੂਮ? ਹਾਂਜੀ ਹਾਂਜੀ ਜਾਓ, ਹਾਂ ਲੇਡੀਜ਼ ਵਾਸ਼ਰੂਮ ਜਾ ਕੇ ਨਾਲ ਤੁਸੀਂ ਸਿਕਿਉਰਿਟੀ ਲੈ ਕੇ ਜਾਓ, ਭੈਣੇ ਨਾਲ ਤੁਸੀਂ ਜਾਓ, ਤੁਸੀਂ ਦੇਖੋ ਸੁਪਰਵਾਈਜ਼ਰ ਸਾਹਿਬ ਮਾੜਾ ਜਿਹਾ ਬੱਚੀ ਨੇ ਅੰਦਰ ਬੰਦ ਕਰ ਲਿਆ ਵਾਸ਼ਰੂਮ ਕਰਦੇ ਆਪ। ਹਾਂਜੀ ਹੋਰ ਕੋਈ ਕ੍ਰਿਟੀਕਲ ਪੇਸ਼ੈਂਟ ਆ ਜਿਹੜਾ ਵੀਰ ਜੀ ਉਹਨੂੰ ਭੇਜੋ ਅੱਗੇ। ਸਤਿ ਸ੍ਰੀ ਅਕਾਲ ਭੈਣੇ, ਆ ਜਾਓ ਮਾਂ ਆ ਜਾਓ।
ਮੈਂ ਕੱਲਾ ਕੱਲਾ ਆਈ ਚਲੋ ਵੀਰ ਬਣ ਕੇ ਰੁਕ ਜਾਓ ਹੁਣ ਠੀਕ ਹੈ ਜੀ ਅੱਗੇ ਨਾਲੋਂ ਕਿਵੇਂ ਭੈਣੇ ਹੁਣ ਪੜ੍ਹਦੀ ਆ ਅਖਬਾਰ ਅਖਬੂਰ ਕਿਤਾਬ ਤੂੰ ਦਿਮਾਗ ਲਾਉਣੀ ਹੁੰਦੀ ਕਿਸੇ ਪਾਸੇ ਘਰ ਦੇ ਕੰਮ ਕਰਾਉਂਦੀ ਆ ਪਰਮਿੰਦਰ ਹੁਣ ਤੈਨੂੰ ਕਿਵੇਂ ਲੱਗਦਾ ਪਹਿਲਾਂ ਵਾਂਗੂ ਤਾਂ ਨਹੀਂ ਲੱਗ ਰਿਹਾ ਜੋ ਤੂੰ ਪਹਿਲੀ ਵਾਰੀ ਆਈ ਸੀ ਕੀ ਹਾਲ ਸੀ ਤੇਰੀ ਬਹੁਤ ਬਿਮਾਰ ਸੀ ਕਿਵੇਂ ਲੈ ਕੇ ਆਈ ਤੁਸੀਂ ਇਹਨੂੰ ਬਸ ਮਸਾਂ ਲਿਆਂਦੀ ਸੀ ਵਈ ਉਹ ਤਾਂ ਨਹੀਂ ਸੀ ਸਾਡੇ ਕੋਲ ਇੱਥੇ ਰੁਕੇ ਸੀ ਤੁਸੀਂ सिस्टम बना लो नाल दी नाल उतरी जान इधर दी सत्या हां बापू कि गुड्डी हां बुलाओ एक मिनट बारी बारी खड़ के आ पहले आ रहे पिछे देखो आ भी मरीज आज भीरे आज सत्या रोके रखो पिछे हांजी बेटा दिहाड़ी करदा वा इन ज्यादा हो गए कुछ जेडे माहौल माड़ा दिता इन्होंने आंढ गुआंढ ने जेठ जठानिया ने बहुत माड़ा माहौल दिता इन्हों फोन आ जांदा वी अपने मां नूं संभाल आण के काम ते नहीं जाना घर दे हाल ते कदी कपड़े ला के तुरी फिरदी पिंड दे विच कपड़े पा दिंदी सारे नूं गालां कढ़दी जो ये गालां कढ़दी फिर वह भी गालां कढ़दे अगो मारदे कुटदे भी आ बच्चा ठीक है अपना मेहनत करनी चाहुंदा पर हालात करके कर नहीं सकदे ਕੀ ਨਾਮ ਤੇਰਾ ਗੁਰਸੇਵਕ ਸਿੰਘ ਕਿਹੜੀ ਕਲਾਸ ਤੱਕ ਪੜ੍ਹਿਆ ਤੂੰ ਪਲੱਸ 2 ਕੀਤੀ ਹੋਈ ਹੈ ਠੀਕ ਹੈ ਪੁੱਤ ਅੱਗੇ ਹੁਣ ਕੀ ਕਰਦਾ ਹੈਲਪਰ ਦੀ ਜੌਬ ਕਰਦਾ ਪਿਆ ਹੈਲਪਰ ਦੀ ਕਾਹਦਾ ਹੈਲਪਰ ਹਸਪੀਟਲ 'ਚ ਹਰ ਕੋਈ ਮਰੀਜ਼ ਦੀ ਹੈਲਪ ਕਰਨੀ ਮਰੀਜ਼ ਦੀ ਹੈਲਪ ਕਰਨਾ ਪਲੱਸ 2 ਕੀਤੀ ਹੋਈ ਤੇਰੀ ਪਲੱਸ 2 ਕਾਹਦੇ ਕੀਤੀ ਆਰਟਸ ਠੀਕ ਆ ਤੇ ਹੋਰ ਤੇਰੇ ਪਾਪਾ ਕਿੱਥੇ ਨੇ ਹੋਰ 2 ਸਾਲ ਦਾ ਜਿਹੜਾ ਗੰਨ ਹੋ ਇਹ ਨਹੀਂ ਪਾਲਿਆ नुकसान ही कर दवाई दवी खांदी सी ठीक ही हुण बच्चा जो कि शामी आण के दवाई दिंदा भी उंगल मार के कढ दिंदी दवाई दवाई भी नहीं अंदर दिखाउंदी जिने फिर कदी कदी गुरद्वारे पैसे चुकाए ਤੇਰੇ ਪੈਪ ਸੀ ਤੇ ਉਹ ਕਹਿੰਦੇ ਸੀ ਤੂੰ ਨਾ ਏਦਾਂ ਕਰ ਪੀ ਨਾ ਡਾਠਾ ਲੈ
हाले कुड़िया हाले ना फाड़ उ वाहवा जाने गुरुद्वारे अच्छा। मुड़ के ना राज में जिद लस्सी लैके तुरी आ गई है ना पानी भरती हुई हां पैप ना मैं पता किन्ने का जो चलो 5000 का शामिल तू हम फिक्र नहीं करना पैप 5000 वाला मैं रख लूंगा मैं ले लूंगा तेन पैसे दे देंगे 5000 रुपया ठीक है ठीक है दे देंगे पैप सानू तू फिक्र नहीं करनी पैप मेनू दे दी 5000 रुपया मेरे तो ले ली फिर मैं बूटिया नू पानी पा दिया करूंगा पैप नाल ठीक है वादा पक्की गल ठीक है की नाम है तेरा बावी पूरा ना की है बलजीत गुरमीत कौर बलजीत कौर बाबी ठीक है पेके कितने तेरे पेके मेरे है कुहाड़ के कुहाड़ के सोरे कितने चक कमाल खां ब्याही है तू आहो तेरे घर आला की नाम सी पप्पू कितने रहो ओनू 10 साल हो गए मर गया अच्छा ते तेरे सोरे का की नाम बरियाम सिंह बरियाम सिंह की नूह तू हां जी अच्छा मैं जान हैं माहौल चंगा मिल जाए तो बहुत बढ़िया हो सके तू जमा ठीक हो जाना फिक्र नहीं करनी अच्छा हां तेरे पिता जी का की नाम तेरे नाने का की नाम करम सिंह कितने आ ओनू 5 साल 2 साल 3 साल हो गए मर गया ते इदे नानी दे की ना नानी दा मनजीत कौर ओ किथे आ मर गई आ तू भी मर गई हां इदा मामे दा की ना मामे दा मामे दा नाम आ एक दा नाम मामे दा प्यारा सिंह हां एक दा नाम मामे दा मलकीत सिंह अच्छा एक मामे दा नाम आ तलविंदर सिंह अच्छा एक मामे दा नाम जोरावर सिंह ओके चार मामे हां आहो अच्छा चार मामियां दा भाण जाए आहो ठीक है फिर तां गल बन गई बावी फिक्र नहीं करना तू बलजीत कोरे असि भी इहदे मामे आ एक मामे दा नाम इहदे दा गुरप्रीत सिंह आ अच्छा ओ मैं आ ठीक आ मैं की लगदा इहदा इस टाइम मामा ही कह दो फिर मामा ही कहना तेरा की लग्या फिर मैं मामा ते फिर मेरा लगा फिर मामे तो हो गया फिर मामा ते फिर मेनू सोचा च पै गया मामा एदा मामा तेरा की लगदा एदा मामा लगा ते मेरा दिमाग ने सोचा लिया मैं बन गया तेरा भरा बन गए चलो तुम कह दिता फिक्र नहीं करना मैं तेरा भरा वा ठीक है देखो जी अरदास करो बच्चा गुरसेवक सिंह अपने मम्मी नू लेके आया इत्थे कल्ले ही ने दोने मां पुत प्यो दी मौत हो गई रिश्तेदार भैन भरा चाचे ताए अजकल तुसी समझते ही हो किन्ने मजबूर ने किहड़ा मदद कर सकदा समय ही नहीं किसे कोले जिहदे कोले हैगा ओह उदां नहीं करना चाहुंदा पर बच्चा काम ते जांदा जॉब ते जांदा पर घरे कल्ली मां नू छड्ड के जांदा अंबरधारी परिवार है माता दा भी अमर छकिया होया वा पर दुख तकलीफ है जिहड़ी ओह एड्डी वड्डी है वी घर च जंगल बणिया पिया घा एड्डा एड्डा उग्गिया होया वा ते जिंदगी च नरक बणिया पिया वा ते दुख एड्डे एड्डे भरे पए आ ते फिर बंदा जावे ते जावे किधर नू ते अज गुरसेवक अपनी मम्मी नू लैके आया वीरे दा धन्नवाद आ जिहने इक रिश्तेदारी दा अपना फर्ज निभाया हिम्मत बख्शन अरदास करो ए बच्चा अपनी मां नू जदों इत्थों लैके जावे बिलकुल तंदुरुस्त होवे साडी बलजीत भैण दूर सारे अरदास करो ते अपने आस पास ख्याल भी करो तुहाडे आस पास ही इदां दे लोग क्यों नहीं चक कमालू खां ने उन्हां लोकां ने मदद कीती जिहड़े देखदे सी इहनूं रोज ए ठीक नहीं हैगी इस गल नूं क्यों नहीं समझ पाए उह ए तकलीफ दे विच आ
इस गल क्यों नहीं देख पाए कि सोचन की गल आ विचारन की गल आ साडिया धीआं साडिया ही भैणा साडे ही बच्चे ने यह असि दुश्मनी पाल लैने जी गालां कढ़दी आ ये जी इट्टां मारदी आ तां बहुत माड़ा बोलदी आ भरावो जी उह सही होवे इदां क्यों करे उह तां तकलीफ च आ तुसीं तां सही हो तुसीं तां नहीं इट्टां मारदे किसे दे तुसीं तां नहीं रोड़े मारदे तुसीं तां नहीं गालां कढ़दे किसे नूं फिर तुहानूं की हो गए आ तुसीं इहदे च गलती कढ़ी जांदे आपदे गिरेबान च देखो तुसीं की कीता तुसीं कहिड़ा फर्ज नभाया अपना फर्ज नभाया करो इस तरह दियां बहुत सारियां होर भी बहुत भैणा ने जिहड़ियां सफर कर रहियां उन्हां नूं हजे इदां दे वीर नहीं मिले जिहड़े इत्थे ते कल्ले आउण कोशिश करो कैंप लगदे हर महीने दो इत्थे लै के आओ अगला कैंप 21 तरीक दा हुण उहदे च लियाओ साडे नाल संपर्क करो साडा 01615500 नंबर आ 0000 71 ਉਸ ਦੇ ਸੰਪਰਕ ਕਰਕੇ ਪੁੱਛੋ ਵੀ ਕਿੰਨੇ ਤਰੀਕ ਨੂੰ ਲੈ ਕੇ ਆਈਏ ਅਸੀਂ ਤੁਹਾਨੂੰ ਟੋਕਨ ਦਈਏ ਤੇ ਉਹਨਾਂ ਨੂੰ ਲਿਆ ਕੇ ਇੱਥੇ ਆਪਾਂ ਦਵਾਈ ਸ਼ੁਰੂ ਕਰਾਈਏ ਹੁਣ ਇਸ ਭੈਣ ਨੂੰ ਅਸੀਂ ਇੱਥੇ ਰੱਖਾਂਗੇ ਥੋੜੇ ਦਿਨ ਦਾਖਲ ਕਰਾਂਗੇ ਇਹਦੇ ਨਾਲ ਬੇਟਾ ਨਾਲ ਰਹੂਗਾ ਤੁਸੀਂ ਦੇਖੋਗੇ 10-15 ਦਿਨਾਂ ਦੇ ਵਿੱਚ ਕਿੰਨਾ ਫਰਕ ਪੈ ਜਾਣਾ ਬਸ ਆਪਣੀ ਜ਼ਿੰਮੇਵਾਰੀ ਨਿਭਾਓ ਕੋਸ਼ਿਸ਼ ਤਾਂ ਕਰੋ ਇੱਕ ਕਦਮ ਅੱਗੇ ਤਾਂ ਵਧਾਓ ਬਸ ਇਹ ਜ਼ਰੂਰ ਕਰੋ ਬਹੁਤ ਧੰਨਵਾਦ ਵੀਰੇ ਲੈ ਕੇ ਚੱਲੋ ਅੰਦਰ ਆਇਆ ਨਿਕਲ ਲਓ ਹਾਂ ਲੈ ਕੇ ਚੱਲਦੇ ਹਾਂ ਚੱਲਦੇ ਨਿਗਾਹ ਦਿਓ ਬਾਕੀ ਬੰਦੇ ਰੁਕੋ ਵੀਰੇ ਪਿੱਛੇ ਰੁਕੋ ਠੀਕ ਹੈ ਚੱਲੇ ਤੂੰ ਹੁਣੇ ਚਲੇ ਜਾਣਾ ਅੱਛਾ ਜਾਣਾ ਵਾ ਠੀਕ ਹੈ ਪੁੱਤ ਜਾਓਗੀ ਬਸ ਠੀਕ ਹੈ ਬਾਬਾ ਜੀ ਮੇਰੀ ਭੈਣ ਨੂੰ ਲੰਬੀ ਜਲੀ ਕੱਲ ਨੂੰ ਮਿਲ ਕੇ ਜਾਏਗੀ ਹਾਂਜੀ ਮੈਂ ਪਾਸੋਂ ਆਉਂਦਾ ਹਾਂ ਮਿਲ ਕੇ ਜਾਣਾ ਜਾਣ ਲੱਗੇ ਅਰਦਾਸ ਕਰਕੇ ਫਿਰ ਠੀਕ ਹੈ ਪੁੱਤ ਜਾਓਗੀ ਬਸ ਹਾਂਜੀ ਸਤਿ ਸ਼੍ਰੀ ਅਕਾਲ ਹਾਂ ਹਾਂ ਲੈ ਇੱਥੇ ਕਿ ਲੈ ਆਓ ਇੱਥੇ ਕਿ ਲੈ ਆਓ ਹਾਂਜੀ ਹਾਂਜੀ ਬਾਈ ਥੋੜਾ ਪਿੱਛੇ ਨੂੰ ਆ ਜਾਓ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਬਾਈ ਬਣ ਕੇ ਆ ਜਾਓ ਆ ਜਾਓ ਮੈਂ ਥੱਲੇ ਆ ਰਿਹਾ ਥੱਲੇ ਚੱਲਿਆ ਮੈਂ ਥੱਲੇ ਉਤਰਿਓ ਭੈਣੇ ਥੱਲੇ ਉਤਰਿਓ ਪੌੜੀਆਂ ਨੂੰ ਥੱਲੇ ਆ ਜਾਓ ਚਲੋ ਵੀਰੇ ਮੈਨੂੰ ਥੱਲੇ ਲੈ ਚੱਲੋ ਹਾਂ ਚਲੋ ਥੱਲੇ ਚਲੋ ਥੱਲੇ ਥੱਲੇ ਆ ਗਿਆ ਮੈਂ ਥੱਲੇ ਆ ਗਿਆ ਆ ਗਿਆ ਆ ਗਿਆ ਮੈਂ ਰੋਕ ਜਾ ਭੈਣੇ ਤੂੰ ਰੁਕ ਜਾ ਤੂੰ ਰੁਕ ਜਾ ਚਲੋ ਮੇਰਾ ਵੀਰ ਬਣ ਕੇ ਆ ਜਾਓ ਮਿਲੂੰਗਾ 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 ਪੱਕਾ ਮਿਲੂੰਗਾ ਹਾਂ ਦੱਸੋ ਤੁਸੀਂ ਦੱਸੋ ਅਸੀਂ ਆਏ ਪ੍ਰਾਪਤ ਹਾਂਜੀ ਧੰਨਵਾਦ ਭੈਣੇ ਤੁਹਾਡਾ ਸ਼ੁਕਰੀਆ ਤੁਸੀਂ ਇੱਥੇ ਆਏ ਹੋ ਕਿਵੇਂ ਪੁੱਤਰਾ ਠੀਕ ਹੈ ਤੇਰਾ ਕੀ ਨਾਮ ਪ੍ਰਿਤਪਾਲ ਨੂੰ ਕਾਕਾ ਜੀ ਪ੍ਰਿਤਪਾਲ ਨੂੰ ਮਿਲਾਇਓ ਬਾਈ ਨੂੰ ਪਹਿਲੀ ਵਾਰੀ ਆਏ ਸਾਡੇ ਕੋਲ ਠੀਕ ਹੈ ਜੀ ਮੈਂ ਉੱਪਰਲੇ ਪਾਸੇ ਕਰ ਇੱਧਰ ਦੀ ਫੜ ਲਓ ਅੱਛਾ ਕਿੰਨੇ ਕੁ ਟਾਈਮ ਤੋਂ ਇੱਦਾਂ ਕਰਦੀ ਹੈ ਪਹਿਲਾਂ ਜਮਾਂ ਠੀਕ ਸੀਗੀ ਜਨਮ ਸਮੇਂ ਪ੍ਰੋਬਲਮ ਸੀਗੀ ਕੋਈ ਇਹਨੂੰ ਜਨਮ ਸਮੇਂ ਹਾਂਜੀ ਜਨਮ ਸਮੇਂ ਇਹਨੂੰ ਪ੍ਰੋਬਲਮ ਸੀਗੀ ਕੋਈ ਪੜ੍ਹੀ ਕਿੰਨਾ ਜਦੋਂ ਦੌਰਾ ਪੈਂਦਾ ਮਿਰਗੀ ਦੇ ਦੌਰੇ ਨੂੰ ਪੈਂਦਾ ਮੂੰਹ ਚੋਂ ਝੱਗ ਨਿਕਲਦੀ ਹੈ ਠੀਕ ਆ ਜਦੋਂ ਦੌਰਾ ਪੈ ਕੇ ਹਟਦਾ ਉਦੋਂ ਬਾਅਦ ਇਹਨੂੰ ਸੁਰਤ ਰਹਿੰਦੀ ਹੈ ਕਿ ਸੌ ਜਾਂਦੀ ਕੋਈ ਦੌਰੇ ਦੀ ਵੀਡੀਓ ਹੈਗੀ ਤੁਹਾਡੀ ਬਣਾਈ ਜੇ ਹੁਣ ਤੁਹਾਨੂੰ ਦੌਰਾ ਪਵੇ ਨਾ ਕੋਈ ਨਾ ਜਦੋਂ ਦੌਰਾ ਪਵੇ ਨਾ ਹੁਣ ਦੁਬਾਰਾ ਉਹਦੀ ਵੀਡੀਓ ਬਣਾ ਲਿਓ ਜਦੀ ਸਾਨੂੰ ਭੇਜਿਓ ਹਾਂ ਫਿਰ ਮੈਂ ਦੇਖ ਲੈਂਦਾ ਹੁਣ ਤੁਹਾਨੂੰ ਟੋਕਨ ਮਿਲ ਗਿਆ ਟੋਕਨ ਮਿਲ ਗਿਆ ਨਹੀਂ ਜੇ ਇਹਨੂੰ ਰੱਖਣ ਦੀ ਲੋੜ ਪਊਗੀ ਅਸੀਂ ਰੱਖਾਂਗੇ ਵੀ ਕੋਈ ਗੱਲ ਨੀ ਪਰ ਇਹਨੂੰ ਟੋਕਨ ਮਿਲ ਗਿਆ ਇਹਨੂੰ ਟੋਕਨ ਮਿਲ ਗਿਆ ਬਾਪੂ ਇੱਕ ਗੱਲ ਦੱਸਦੇ ਮਿਲ ਗਿਆ ਕੋਈ ਨਾ ਤੁਸੀਂ ਡਾਕਟਰ ਨੂੰ ਮਿਲੋ ਜਾ ਕੇ ਚੈੱਕਅਪ ਕਰਾ ਲਓ ਜਿਹਨੂੰ ਰੱਖਣ ਕੋਲ ਵੀ ਰੱਖ ਲਾਂਗੇ ਰੱਖਾਂਗੇ ਤੁਸੀਂ ਇੱਕ ਵਾਰੀ ਡਾਕਟਰ ਨੂੰ ਮਿਲੋ ਡਾਕਟਰ ਨੂੰ ਮਿਲ ਕੇ ਉਦੋਂ ਬਾਅਦ ਮੈਨੂੰ ਮਿਲਣਾ ਹਾਂ ਹੁਣੇ ਹੁਣ ਡਾਕਟਰ ਤੋਂ ਮਿਲਿਆ ਜਾ ਕੇ ਹਾਂ ਨੰਬਰ ਲੈ ਕੇ ਡਾਕਟਰ ਨੂੰ ਮਿਲੋ ਉਦੋਂ ਬਾਅਦ ਡਾਕਟਰ ਤੋਂ ਮਿਲ ਕੇ ਮੈਨੂੰ ਮਿਲ ਲਿਓ ਮੈਂ ਇੱਥੇ ਮਿਲੂ ਕਿਤੇ ਨਾ ਜਾਇਓ ਨਾ ਫਿਰ ਮੈਂ ਡਾਕਟਰ ਨਾਲ ਵੀ ਗੱਲ ਕਰ ਕੋਈ ਨਾ ਤੁਸੀਂ ਫਿਰ ਅੱਜ ਰਾਤ ਰਹਿ ਪਿਓ ਨਾ ਕੱਲ ਨੂੰ ਚਲੇ ਜਾਇਓ ਰੱਖੋਗੇ ਨਾਲ ਤਾਂ ਰਹਿਣਾ ਹੀ ਪਊ ਨਾ ਕਿਰਨ ਹਾਂ ਉਹਨਾਂ ਨੂੰ ਭੇਜ ਦਿਓ
ਠੀਕ ਆ ਕੀ ਨਾਂ ਇਹਦਾ ਅਦਰ ਉਹ ਇੱਕ ਭੈਣ ਰਹਿ ਗਈ ਬਲਜੀਤ ਕੌਰ ਇਹ ਉਹਦਾ ਜਿਹੜੀ ਉਹ ਗਈ ਆ ਬਲਜੀਤ ਕੌਰ ਰੰਗ ਨੀ ਹੈਗਾ ਓਦਾਂ ਹੀ ਦੌਰੇ ਆ ਇਹਨੂੰ ਵੀ ਦੌਰੇ ਪੈਂਦੇ ਪਤਾ ਨਾ ਕਰਾਉਣਾ ਹਜੇ ਪੁੱਤ ਕਰਾਉਣਾ ਹਲੇ ਇਹਨਾਂ ਦੀ ਵੀ ਪਰਚੀ ਆ ਚਲੋ ਬਾਪੂ ਚੈੱਕਅਪ ਕਰਾਓ ਚੱਲ ਹਾਂਜੀ ਕਰਦੇ ਹਾਂ ਹੋ ਗਿਆ ਜੀ ਪਰਚੀ ਤੁਸੀਂ ਗੇਟ ਤੇ ਆ ਜਾਓ ਉੱਥੇ 4 ਵਜੇ ਹਾਂਜੀ ਮਿਲਦੇ ਜੀ ਕੋਈ ਨਾ ਆਪਾਂ ਦੇਖਦੇ ਆ ਆ ਮਰੀਜ਼ ਦੇਖ ਲਈਏ ਫਿਰ ਕਰਦੇ ਕਿੱਥੇ ਡੈਡੀ ਕਰਾਓ ਚੈੱਕਅਪ ਨਹੀਂ ਚੈੱਕਅਪ ਨੀ ਕਰਾਇਆ ਤੁਸੀਂ ਨਹੀਂ ਦਵਾਈ ਇੱਕ ਵਾਰੀ ਸਲੋ ਕਰਦੀ ਹੈ ਪੇਸ਼ੈਂਟ ਨੂੰ ਹੁਣ ਤੁਸੀਂ ਆਪਦੇ ਡਾਕਟਰ ਨੂੰ ਮਿਲ ਲੈ ਨਵਦੀਪ ਇਹਨਾਂ ਦੀ ਗੱਲ ਸੁਣਿਓ ਬੁਲਾਓ ਪੇਸ਼ੈਂਟ ਦਿਖਾਇਓ ਇਹਨੂੰ ਕੁੜੀ ਨੂੰ ਬੁਲਾਓ ਹਾਂਜੀ ਵਾਹਿ ਖਾਲਸਾ ਭਾਜੀ ਫਤਿਹ ਜੀ ਹਾਂਜੀ ਤੁਸੀਂ ਕਿੱਥੋਂ ਆਏ ਜੀ ਸਤਿ ਸ੍ਰੀ ਅਕਾਲ ਭੈਣੇ ਤੈਨੂੰ ਕੀ ਗੱਲ ਹੋ ਗਈ ਇਹਨੂੰ ਬੰਨਿਆ ਜਿੱਦਣ ਦੀ ਮੇਰੇ ਕੋਲ ਜੰਮੀ ਪੜੀ ਆਪਣੇ ਕੋਲ ਬੇਟੀ ਹੋਈ ਮੇਰੇ ਕੋਲ ਜਦੋਂ ਇਹਨੂੰ ਕੁਛ ਨੀ ਤਾਂ ਹੋਇਆ ਇਹ ਸਹੁਰੇ ਨੇ ਗੜਬੜ ਕਰਤੀ ਕਿੰਨਾ ਟਾਈਮ ਹੋ ਗਿਆ ਇਹਨੂੰ ਵਿਆਹੀ ਨੂੰ ਇਹਨੂੰ 3 ਸਾਲ ਹੋ ਗਏ ਜੀ ਵਿਆਹੀ ਨੂੰ ਬੱਚੇ ਇੱਕ ਆ ਜੀ ਗੁੱਡੀ ਆ ਇਹਦੇ ਕੋਲ ਉਹ ਕਿੱਥੇ ਆ ਉਹ ਇਹਦੇ ਸਹੁਰੇ ਪ੍ਰਾਹੁਣਾ ਲੈ ਕੇ ਚਲੇ ਗਿਆ ਇਹਦੇ ਕੋਲ ਭੱਜ ਕੇ ਲੈ ਕੇ ਲੰਘ ਗਿਆ ਬੱਚੀ ਉਹ ਲੈ ਗਿਆ ਬੱਚੀ ਉਹ ਲੈ ਗਿਆ ਜੀ ਇਹਦਾ ਇਲਾਜ ਨੀ ਬਣਵਾਇਆ ਉਹਨੇ ਮੁੰਡੇ ਪਿਓਰੇ ਵਿਆਹੀ ਤੀ ਜੀ ਪਿਓਰੇ ਰੋਪੜ ਦੇ ਨਾਲੇ ਆ ਜੀ ਤੁਸੀਂ ਕਿੱਥੋਂ ਆਏ ਹੋ ਅਸੀਂ ਭੱਦੜ ਦੇ ਜੀ ਮੇਰੇ ਪਿਓ ਲੈ ਕੇ ਬੈਠੀ ਇਹਦੇ ਮੰਮੀ ਡੈਡੀ ਆ ਜੀ ਅਸੀਂ ਭੱਦੜ ਤੋਂ ਆਏ ਜਿਹੜਾ ਤੁਹਾਨੂੰ ਰੋਪੜ ਪੈਂਦਾ ਹਾਂਜੀ ਹਾਂਜੀ ਠੀਕ ਆ ਤੁਸੀਂ ਕੌਣ ਬਾਈ ਜੀ ਕਹਿੰਦੇ ਸਾਬਕਾ ਸਰਪੰਚ ਪਹਿਲਾਂ ਵੀ ਆਏ ਸੀਗੇ ਇੱਕ ਮਰੀਜ਼ ਲੈ ਸਾਬਕਾ ਹਾਂ ਮੈਂ ਜਾਣਦਾ ਹਾਂਜੀ ਹਾਂਜੀ ਸਾਬਕਾ ਸਰਪੰਚ ਹਾਂਜੀ ਇਹਨਾਂ ਨੂੰ ਲੈ ਕੇ ਆਏ ਹਾਂਜੀ ਲੈ ਕੇ ਆਏ ਠੀਕ ਆ ਹੁਣ ਬੱਚੀ ਤੇਰਾ ਨਾਂ ਕੀ ਆ ਪੁੱਤ ਗਗਨਦੀਪ ਕਿੰਨਾ ਪੜ੍ਹੀ ਆ 10th ਪੜ੍ਹੀ ਹੋਈ ਸੀ ਜੀ 10th ਪੜ੍ਹੀ ਆ ਠੀਕ ਆ ਬੇਟਾ ਤੈਨੂੰ ਆ ਸਿੰਗਲ ਕਾਹਤੋਂ ਲਾਇਆ ਮੰਮੀ ਨੇ ਤੂੰ ਭੱਜ ਜਾਂਦੀ ਆ ਭੱਜ ਜਾਂਦੀ ਆ ਜੀ ਨੱਠਦੀ ਭੱਜਦੀ ਆ ਜੀ ਕਾਹਤੋਂ ਲਾਇਆ ਸਿੰਗਲ ਸ਼ੱਕ ਕਰਦੀ ਆ ਪ੍ਰਾਹੁਣੇ ਪਰ ਸ਼ੱਕ ਦਾ ਵਹਿਮ ਦਾ ਕੋਈ ਇਲਾਜ ਤਾਂ ਹੁਣ ਗੜਨਾ ਨਹੀਂ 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 ਹੈਗਾ ਇਲਾਜ ਹੋ ਜਾਊਗਾ ਇਹ ਬਿਮਾਰੀ ਆ ਸਕਿਜ਼ੋਫਰੇਨੀਆ ਸ਼ੱਕ ਤੇ ਵਹਿਮ ਦੀ ਜਿਹਦੇ ਚ ਬੰਦਾ ਰੋਟੀ ਖਾਣ ਲੱਗੇ ਉਹ ਚ ਪੈਣ ਲੱਗਦਾ ਜ਼ਹਿਰ ਪਾਤੀ ਮੈਨੂੰ ਮਾਰ ਦੂ ਕੋਈ ਮੈਨੂੰ ਕੋਈ ਦਵਾਈ ਦੇ ਜਠਾਣੀ ਇਹਨੂੰ ਧਮਕੀਆਂ ਦਿੰਦੀ ਆ ਕੁੜੀ ਉਹਨਾਂ ਨੇ ਡਰਾਤੀ ਕੋਈ ਨਾ ਫਿਕਰ ਨਾ ਕਰ ਤੂੰ ਜਮਾ ਇਹਨੇ ਠੀਕ ਹੋ ਜਾਣਾ ਇਹਦੀ ਆਪਾਂ ਦਵਾਈ ਸ਼ੁਰੂ ਕਰਾਉਂਦੇ ਆ ਤੁਹਾਨੂੰ 10 ਦਿਨ ਇੱਥੇ ਰਹਿਣਾ ਪੈਣਾ ਇਹਦੇ ਕੋਲੇ ਨਾਲ ਰੋਣਾ ਨੀਗਾ ਨਾ ਮੰਮੀ ਰੋਈ ਜਾਂਦੀ ਉਹਨੂੰ ਚੁੱਪ ਕਰ ਮੰਮੀ ਮੈਂ ਠੀਕ ਹੋ ਜਾਣਾ ਕਹਿ ਦੇ ਕਿ ਮੈਂ ਠੀਕ ਹੋ ਜਾਊਂਗੀ ਮੰਮੀ ਜੀ ਚੁੱਪ ਹੋ ਜਾਓ ਕੋਈ ਨਾ ਭੈਣੇ ਫਿਕਰ ਨਾ ਕਰ ਆਪਾਂ ਇਹਨੂੰ ਐਡਮਿਟ ਕਰਦੇ ਆ ਇੱਥੇ ਕਿੰਨੇ ਕੁ ਟਾਈਮ ਤੋਂ ਇੱਦਾਂ ਹੋ ਰਿਹਾ ਇਹਨੂੰ ਮੈਂ ਜੀ ਜੱਦੀ ਸਹੁਰਿਆਂ ਚ ਭੇਜੀ ਆ ਉੱਥੇ ਠੀਕ ਠਾਕ ਰਹੀ ਆ ਇਹਨੂੰ ਹੁਣੇ ਕੰਮ ਹੋਇਆ ਇਹ ਕੋਈ ਨਾ ਫਿਕਰ ਨਾ ਕਰੋ ਇਹਨੇ ਠੀਕ ਹੋ ਜਾਣਾ ਜਮਾ ਵਾਹਿਗੁਰੂ ਮਿਹਰ ਕਰਨਗੇ ਠੀਕ ਹੈ ਗਗਨ ਇਧਰ ਸੁਣ ਮੇਰੀ ਗੱਲ ਧਿਆਨ ਨਾਲ ਤੈਨੂੰ ਕੋਈ ਡਰ ਲੱਗਦਾ ਡਰ ਲੱਗਦਾ ਤੈਨੂੰ ਤੈਨੂੂੰ ਕੋਈ ਆਵਾਜ਼ਾਂ ਸੁਣਦੀਆਂ ਆਵਾਜ਼ਾਂ ਸੁਣਦੀਆਂ ਤੈਨੂੰ ਹੋਰ ਪੁੱਤ ਜਵਾਬ ਦੇ ਭੱਜ ਜਾਂਦੀ ਆ
डर लग रहा तेनू आवाजा सुन दिया कोई कली भी गल्ला करदी कली बोली जांदी है जी कली बोली रोटी नहीं खांदी जी वीर मेरे मेरे को इको ही कुड़ी है इको बेटी है मेरे कोई ना तुसीं फिकर ना करो जमा ठीक होना वाहेगुरु जी वाहेगुरु जी का खालसा वाहेगुरु जी फतेह जी अरदास करो गगन वास्ते गगन ठीक हो जाए गगनजीत भद्दड़ पिंड तो लेके आई है ओदी मां ते पेके इहदे भद्दड़ पिंड आ ब्याही हुई आ बच्ची है एक निक्की जी बेटी आ पर डिप्रेशन दी शिकार हो गई शक करदी आ वहम करदी आ अपने पति ते भी अपने परिवार ते भी अरदास करो दस पड़ी है धी जिन्हू अज ओदी मां संगली ना बन के लेके आई आ हुण सानू ए नहीं समझ आउंदी वी इन्हां ने संगली काहतो ला ली इहनू किन्ने टाइम तो बन्नी हुई है जी सरादा दी अलजी भी है जेड़े महीना डेढ़ महीना हो गया जी उदों तो संगली लाई है संगली लाई है जी डेढ़ महीने तो अपनी जवान धी नू संगली ना बन के बैठी है मां थोड़ा की नाम जी गुरप्रीत कौर है जी गुरप्रीत कौर भैन अरदास करियो इस भैन नू जिंदगी च कदे इदां दा दुख इस तरह की तकलीफ ना देखनी पवे साडियां भैणां नू पंजाब दियां धीआं नू ऐदा दे हालातां दा सामना ना करना करियो अरदास दिहाड़ी कमाउणी आ उही खाणी आ साडे कोल लाज जोगे पैसे नहीं हैगे असीं लाज किथे ते कराईए कोई गल नहीं वाहेगुरू कराउणगे लाज भैणे गुरप्रीत फिकर ना कर वाहेगुरू ने कृपा करनी आ इनू आप इतने रख के ट्रीटमेंट करावे उस बार दवाई चलूगी दवाई चाहे साल चले छे महीने चले दवाई नहीं बंद करनी ठीक है सरपंच साहब लेके आए ने बहुत शुक्रिया इन्हों का शुक्रिया जी मुखी है करो तुम वाहेगुरु मेहर करे बहुत धन्यवाद सरपंच पूरा ना की बलविंदर सिंह बलविंदर सिंह बहुत बहुत शुक्रिया सरपंच साहब करियो जी अरदास इस बच्ची वास्ते वाहेगुरु जी खालसा वाहेगुरु जी अंदर लै चलो जी अंदर भी लै चलो अगे लै चलो ਹਾਂਜੀ ਵੀਰੇ ਕੀ ਹਾਲ ਨੇ ਇਹਨੂੰ ਕਿਵੇਂ ਬੰਨੀ ਫਿਰਦੇ ਹੋ ਕੀ ਹੋ ਗਿਆ ਤੈਨੂੰ ਚਮਟਿਆਂ ਨਾਲ ਕੁੱਟੇ ਬਾਬੇ ਦੇ ਲੈ ਗਏ ਬਾਬੇ ਨੇ ਵੀ ਕੁੱਟਿਆ ਬਾਬੇ ਨੇ ਬਾਬਾ ਕੁੱਟੂ ਬਾਬੇ ਨੇ ਮੈਂ ਕੁੱਟਿਆ ਦੇਖੋ ਬਾਬੇ ਨੇ ਚਮਟੇ ਮਾਰੇ ਭੰਗ ਪੀਂਦਾ ਸੀਗਾ ਭੰਗ ਵਾਲੀਆਂ ਸੈਕਟਾਂ ਜਾਂ ਭੰਗ ਦੇ ਗਲਾਸ ਤੁਸੀਂ ਨਾ ਰਹੇ ਚੌਵੀ ਘੰਟੇ ਦੇ ਗਲਾਸ ਪੀਂਦੇ ਗਲਾਸ ਨਸ਼ਾ ਕਰਦਾ ਗੋਲੇ ਆ ਗੋਲੇ ਹੁੰਦੇ ਆ ਉਹੀ ਭੈਣੇ ਭੰਗ ਦੀ ਆ ਉਹਨਾਂ ਨੇ ਇਹਦਾ ਦਿਮਾਗ ਚੱਕਿਆ ਕੀ ਨਾਂ ਇਹਦਾ ਅਮਰਤਪਾਲ ਅਮਰਤਪਾਲ ਕਿੰਨਾ ਪੜਿਆ ਇਹ ਦਸਵੀਂ ਚ ਰਿਹਾ ਹੋਇਆ ਦਸਵੀਂ ਦੇ ਪੇਪਰ ਨੀ ਦਿੱਤੇ ਨੇ ਅਮਰਤਪਾਲ ਕੀ ਗੱਲ ਆ ਯਾਰ ਤੂੰ ਚੰਗਾ ਭਲਾ ਗੋਲੇ ਖਾਂਦਾ ਸੀ ਕਾਹਦੇ ਖਾਂਦਾ ਸੀ ਭੰਗ ਦੇ ਸੀਗੇ ਵਿੱਚ ਓਹਦੇ ਹਨਾ ਬੀ ਹੁੰਦੀ ਭੰਗ ਦੇ ਛੋਟੇ ਮੈਨੂੰ ਪਤਾ ਕਾਹਦੇ ਹੁੰਦੀ ਕਾਹਦੇ ਨਹੀਂ ਕਿਥੋਂ ਲੈਂਦਾ ਸੀ ਦੁਕਾਨ ਦਵਾਈ ਪਿੱਛਾ ਖੋਖੇ ਤੋਂ ਕਿਹੜੀ ਦੁਕਾਨ ਤੋਂ ਖੋਖੇ ਤੋਂ ਮਿਲਦੇ ਆ ਕੀ ਕਹਿਣਾ ਪੈਂਦਾ ਦੁਕਾਨ ਵਾਲੇ ਨੂੰ ਜਾ ਕੇ ਖੋਖੇ ਵਾਲੇ ਨੂੰ ਟਾਈਗਰ ਦੇ ਦੋ ਜੀ ਟਾਈਗਰ ਦੇ ਦੋ ਠੀਕ ਉਹ ਟਾਈਗਰ ਦੇ ਦਿੰਦਾ ਉਹ ਮਿੱਠਾ ਹੁੰਦਾ ਟਾਈਗਰ ਨਹੀਂ ਹਾਂ ਬਸ ਉਹਨੂੰ ਆਉਣੇ ਪੈਂਦੇ ਜੀ ਜਿਵੇਂ ਉਹ ਗੋਲੀ ਚੱਬਣੀ ਆ ਹਾਂਜੀ ਚੱਬ ਕੇ ਨੰਗਾ ਜਾਣੀ ਮੰਨ ਲਓ ਜਿਵੇਂ ਪਾਨ ਦੀ ਗੋਲੀ ਹੁੰਦੀ ਪਾਨ ਦੀ ਉਵੇਂ ਹੁੰਦੀ ਆ ਨਹੀਂ ਹਾਂ ਕੌੜੀ ਹੁੰਦੀ ਆ ਨਹੀਂ ਹਾਂ ਮਿੱਠੀ ਹੁੰਦੀ ਆ ਇਮਲੀ ਵਰਗਾ ਸਵਾਦ ਇਮਲੀ ਵਰਗਾ ਸਵਾਦ ਆ ਭੰਗ ਦੇ ਗੋਲੇ ਆ ਜਿਹੜੇ ਉਹ ਹਾਂਜੀ ਭੋਲੇ ਗੋਲੇ ਭੋਲੇ ਹਾਂਜੀ ਭੋਲਾ ਕਹਿੰਦੇ ਜੀ ਉਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਇੱਕ ਮੈਸੇਜ ਆ ਸਾਡਾ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਕਈ ਚੀਜ਼ਾਂ ਸਰਕਾਰ ਨੂੰ ਨਹੀਂ ਵੀ ਪਤਾ ਲੱਗਦੀਆਂ ਕਿਉਂਕਿ ਹਰ ਚੀਜ਼ ਤੇ ਧਿਆਨ ਦੇਣਾ ਔਖਾ ਹੋ ਜਾਂਦਾ ਅਸੀਂ ਅੱਜ ਇੱਕ ਧਿਆਨ ਦਵਾਉਣਾ ਚਾਹੁੰਦੇ ਹਾਂ ਤੁਹਾਡਾ ਇਹ ਬੱਚਾ ਕੀ ਨਾਂ ਪੁੱਤਰ ਅਮ੍ਰਿਤਪਾਲ ਸਿੰਘ ਅੰਮ੍ਰਿਤਪਾਲ ਸਿੰਘ ਦੇਖੋ ਕਿੰਨਾ ਸੋਹਣਾ ਨਾਂ ਮਾਂ ਨੇ ਰੱਖਿਆ ਜਦੋਂ ਜੰਮਿਆ ਸੀ ਲੋਹੜੀ ਮਨਾਈ ਗੁਰੂ ਘਰ ਤੋਂ ਅੱਖਰ ਕਢਾਇਆ ਆੜਾ ਨਿਕਲਿਆ ਉਹ ਤੇ ਅੰਮ੍ਰਿਤਪਾਲ ਰੱਖ ਲਿਆ
ਤੇ ਅੱਜ ਅੰਮ੍ਰਿਤਪਾਲ ਪੰਜਾਬ ਦੀ ਇਸ ਧਰਤੀ ਤੇ ਰਹਿ ਕੇ ਭੋਲੇ ਖਾਂਦਾ, ਭੋਲੇ ਗੋਲੇ ਹੁੰਦੇ ਜਿਹੜੇ ਭੰਗ ਦੇ, ਇਮਲੀ ਆ ਕੇ ਜਿਵੇਂ ਮਿੱਠੀ ਇਮਲੀ ਦਿੰਦਾ, ਇੱਕ ਗੋਲੇ ਮਿਲਦੇ ਛੋਟੇ ਹੁੰਦੇ ਹੀ ਖਾਂਦੇ ਹੁੰਦੇ ਸੀ, ਉਹ ਇਮਲੀ ਹੁੰਦੀ ਸੀ ਮਿੱਠੀ ਇਮਲੀ। ਹੁਣ ਇਹ ਬੱਚਾ ਇਹਦੇ ਲਈ ਵੀ ਇਮਲੀ ਮਿੱਠੀ ਵਰਗੇ ਗੋਲੇ ਆ ਉਹ ਖਾਂਦਾ, ਉਹ ਭੰਗ ਦੇ ਆ, ਉਹ ਆਮ ਹੱਟੀਆਂ ਦੁਕਾਨਾਂ ਤੋਂ, ਖੋਖਿਆਂ ਤੋਂ, ਸੈਕਟਾਂ ਪੀੜੀਆਂ ਵਾਲਿਆਂ ਤੋਂ ਮਿਲਦੇ ਆ। ਸਾਡੇ ਕੋਲ ਇੱਥੇ ਕੈਂਪ ਦੇ ਵਿੱਚ ਸੁਪਨਿਆਂ ਦੇ ਘਰ ਜਿਹੜਾ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਲੰਗਰ ਹਰ 15 ਦਿਨਾਂ ਬਾਅਦ ਲੱਗਦਾ, ਕਰੀਬ 10,000 ਬੰਦਾ ਇੱਥੇ ਪਹੁੰਚਦਾ ਤੇ ਜਿਹਦੇ ਵਿੱਚ 2,000 ਮਰੀਜ਼ ਹੁੰਦੇ ਆ। ਏਦਾਂ ਬੰਨ ਬੰਨ ਕੇ ਲੈ ਕੇ ਆਉਂਦੀਆਂ ਮਾਵਾਂ ਆਪਣੇ ਪੁੱਤਾਂ ਨੂੰ, ਆ ਮਾਂ ਦੀ ਚੁੰਨੀ ਜਿਹਦੀ ਇਹਨੇ ਲਾਜ ਰੱਖਣੀ ਸੀ, ਅੱਜ ਉਹ ਮਾਂ ਉਹਦੇ ਨਾਲ ਬੰਨੀ ਫਿਰਦੀ ਆਪਦੇ ਪੁੱਤ ਨੂੰ, ਅੰਮ੍ਰਿਤਪਾਲ ਨੂੰ ਬੰਨ ਕੇ ਲੈ ਕੇ ਆਈ ਹੈ ਗਰੀਬਣੀ ਮਾਂ ਆਪਦੇ ਪੁੱਤ ਨੂੰ। ਕਿਉਂ? ਕਿਉਂਕਿ ਪੁੱਤ ਘੋਲੇ ਖਾਂਦਾ, ਉਹ ਖੋਖੇ ਤੋਂ ਮਿਲਦੇ ਆ, 10,000 ਰੁਪਈਆਂ ਦੇ ਘੋਲੇ ਲੈ ਲਓ ਖਾ ਲਓ, ਦਿਮਾਗ ਖੁਸ਼ਕ ਹੋ ਜਾਂਦਾ, ਖੁਸ਼ਕ ਦਿਮਾਗ ਚੱਕਿਆ ਜਾਂਦਾ, ਸੁੱਧ ਬੁੱਧ ਨਹੀਂ ਰਹਿੰਦੀ ਮਾਂ ਦੀ। ਇਧਰ ਲਿਆਰੇਗਾ ਮਾਂ ਦੀ, ਪੁੱਤ ਨੂੰ ਸੋਝੀ ਨੀ, ਪੁੱਤ ਨੂੰ ਮਾਂ ਦੀ ਸੋਝੀ ਨੀ ਰਹਿੰਦੀ, ਭੈਣ ਨੂੰ ਭਰਾ ਦੀ, ਭਰਾ ਨੂੰ ਭੈਣ ਦੀ ਸੋਝੀ ਨੀ ਰਹਿੰਦੀ। ਇਹੋ ਜਿਹਾ ਇਹ ਨਸ਼ਾ ਭੰਗ ਤੇ ਇਹ ਆਮ ਗਲੀਆਂ ਚ, ਆਮ ਦੁਕਾਨਾਂ ਤੇ, ਖੋਖਿਆਂ ਤੇ ਮਿਲ ਰਿਹਾ ਤੇ ਸਰਕਾਰ ਨੂੰ ਬੇਨਤੀ ਆ, ਮੁੱਖ ਮੰਤਰੀ ਸਾਹਿਬ ਨੂੰ ਵੀ ਏਦਾਂ ਦੀਆਂ ਚੀਜ਼ਾਂ ਬੰਦ ਕਰਾਓ। ਇਹ ਨਸ਼ਾ ਸਿੱਧੋ ਸਿੱਧੀ ਵਿਕੀ ਜਾਂਦਾ ਹੱਡੀਆਂ ਤੇ, ਨਿੱਕੀਆਂ ਨਿੱਕੀਆਂ ਤੇ, ਖੋਖਿਆਂ ਤੇ ਉਹ ਬੈਠੇ ਭੋਲੇ ਵੇਚੀ ਜਾਂਦੇ ਤੇ ਭੋਲੇ ਭਾਲੇ ਬੰਦੇ ਏਦਾਂ ਸ਼ਿਕਾਰ ਹੋ ਰਹੇ ਨੇ ਉਹਨਾਂ ਦੇ। ਕਿੰਨੇ ਬੱਚੇ ਨੇ ਮਾਂ ਤੇਰੇ? ਤਿੰਨ ਨੇ ਜੀ, ਦੋ ਗੁੱਡੀਆਂ ਇੱਕ ਦਾ, ਇਕੱਲਾ ਹੀ ਮੁੰਡਾ ਇੱਕ, ਦੋ ਬੇਟੀਆਂ ਮਾਂ। ਇਹ ਕੰਮ ਕੀ ਕਰਦਾ ਪਹਿਲਾਂ? ਇਹ ਕੰਮ ਜੀ ਏਸੀਆਂ ਦਾ ਸਰਵਿਸ, ਏਸੀ ਸਰਵਿਸ ਦਾ ਕੰਮ ਸਿੱਖਿਆ ਹੋਇਆ ਏਸੀਆਂ ਦਾ। ਵਾਹ, ਦੇਖੋ ਮਾਂ ਦਾ ਪੁੱਤ ਏਸੀਆਂ ਦਾ ਕੰਮ ਸਿੱਖਿਆ, ਰੁਜ਼ਗਾਰ ਆਪਦੇ ਰੁਜ਼ਗਾਰ ਵਾਸਤੇ ਹੁਨਰਮੰਦ ਆ, ਪਰ ਭੋਲੇ ਨੇ, ਉਹ ਭੰਗ ਦੇ ਗੋਲੇ ਨੇ, ਜਿਹੜਾ ਹੱਤੀਆਂ ਤੇ ਗਲੀਆਂ ਚ ਵਿਕੀ ਜਾਂਦਾ ਖੋਖਿਆਂ ਤੇ, ਉਹਨੇ ਕਮਲਾ ਕਰਤਾ। ਇਹ ਇੱਕ ਨੀ, ਇਸ ਕੈਂਪ ਦੇ ਵਿੱਚ ਹਰ 15 ਦਿਨਾਂ ਬਾਅਦ ਜਿਹੜਾ ਕੈਂਪ ਲੱਗਦਾ, ਇਸ ਕੈਂਪ ਦੇ ਵਿੱਚ ਹਰ ਬਾਰ 10-20-25-50 ਮੈਂਬਰ ਆਉਂਦੇ ਹੀ ਆਉਂਦੇ ਆ, ਜਿਹੜੇ ਆ ਭੰਗ ਦੇ ਗੋਲੇ ਖਾ ਕੇ, ਭੋਲੇ ਖਾ ਕੇ ਕਮਲੇ ਹੋ ਗਏ, ਭੋਲੇ ਭਾਲੇ ਮਾਂ ਪਿਓ ਦੇ ਪੁੱਤ, ਧੀਆਂ ਕੁੜੀਆਂ ਵੀ ਕਈ ਖਾਂਦੀਆਂ ਵਿਚਾਰੀਆਂ, ਸਵਾਦ ਇੰਨਾ ਹੁੰਦਾ ਉਹ, ਤੇ ਉਸ ਤੋਂ ਬਾਅਦ ਉਹ ਦਿਮਾਗ ਨੂੰ ਇਸ ਤਰ੍ਹਾਂ ਕਬਜ਼ੇ ਚ ਲੈਂਦਾ ਤੇ ਬੰਨਣਾ ਪੈਂਦਾ ਫਿਰ ਮਾਂ ਨੂੰ ਪੁੱਤਾ। ਤੇ ਬੇਨਤੀ ਹੈ ਜੀ, ਇਹੋ ਜਿਹੀਆਂ ਚੀਜ਼ਾਂ ਬੰਦ ਕਰਾਓ, ਇਹਨਾਂ ਨਸ਼ੇ ਦੀਆਂ ਦੁਕਾਨਾਂ ਤੇ ਜਿਹੜਾ ਕੁਛ ਵਿਕ ਰਿਹਾ ਉਹਦੇ ਤੇ ਧਿਆਨ ਦਿਓ ਜੀ, ਤੇ ਅਰਦਾਸ ਕਰਿਓ ਕਿ ਮਾਂ ਆਪਣੇ ਪੁੱਤ ਨੂੰ ਲੈ ਕੇ ਆਈਏ। ਕਿੱਥੋਂ ਆਏ ਤੁਸੀਂ? ਪਾਸੀ ਨਗਰ, ਲੁਧਿਆਣੇ ਤੋਂ, ਫੁੱਲਾਂ ਨਗਰ? ਠੀਕ ਆ, ਜਿਹੜੇ ਉੱਥੇ ਪਾਸੀ ਸਾਹਿਬ ਦੀ ਦੁਕਾਨ ਆ ਉਰੇ ਚੌਂਕ ਚ ਫੁੱਲਾਂ ਵਾਲੇ ਚ ਸੂਏ ਤੇ, ਉਹ ਸਾਡੇ ਮਿੱਤਰ ਨੇ, ਦੋਸਤ ਨੇ, ਉਹ ਸਾਡਾ ਸਮਾਨ ਉੱਥੇ ਹੀ ਆਉਂਦਾ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ, ਤੁਹਾਡੀ ਉੱਥੇ ਵੀ ਜੇ ਕੋਈ ਮਦਦ ਦੀ ਲੋੜ ਪਊ ਘਰੇ ਉਹ ਵੀ ਕਰਾਂਗੇ। ਇਹਨੂੰ ਹੁਣ ਦਾਖਲ ਕਰਨਾ ਪਊ ਇੱਥੇ ਤੇ ਤੁਹਾਨੂੰ ਰਹਿਣਾ ਪੈਣਾ ਨਾਲ, ਮਾਂ ਨੂੰ ਜਾਂ ਪਿਓ ਨੂੰ ਜਾਂ ਭਰਾ ਨੂੰ, ਇੱਕ ਜਾਣਾ ਰਹੋ ਕੋਲੇ, ਕੋਈ ਇਹਨਾਂ ਦਾ ਇਲਾਜ ਕਰਾਂਗੇ। ਪਤਾ ਕੀ ਵੀਰੇ, ਸਾਨੂੰ ਮਾਰਦਾ ਵਾ ਘਰ, ਪਰਸੋਂ ਮੇਰਾ ਗਲ ਘੁੱਟਦਾ, ਮੇਰੀ ਬੇਟੀ ਦਾ, ਸੋਟੀ ਦਾ ਗਲ ਘੁੱਟਦਾ, ਰਾਤ ਨੂੰ ਸਾਨੂੰ ਸਾਰੀ ਸਾਰੀ ਰਾਤ ਨੀ ਸੌਣ ਦਿੰਦਾ, ਨਾ ਦਿਨੇ ਸੌਣ ਦਿੰਦਾ। ਕਿੰਨਾ ਕੁ ਦਿਨ ਹੋ ਗਏ ਇਹਨੂੰ ਏਦਾਂ ਹੋਏ ਨੂੰ? ਇਹਨੂੰ ਦੁਸਹਿਰੇ ਵਾਲੇ ਦਿਨ ਤਾਂ ਹੋਇਆ ਆ, ਦੁਸਹਿਰੇ ਵਾਲੇ ਦਿਨ ਦਾ ਹੋਇਆ। ਦੇਈ ਕੰਮ ਕਰਨ ਵਾਲਾ ਵੀ ਘਰੇ ਬੈਠ ਗਿਆ, ਫਿਰ ਉਦੋਂ ਹੀ ਲੜਾਈ ਹੈ, ਤਾਰ ਹੋ ਗਈ ਗਈ ਭਰਾ ਨਾਲ ਵੱਡੇ ਨਾਲ, ਇਹ ਗੱਲਾਂ ਨੀ ਨਾ ਵਿੱਚੋਂ ਵਾਹਿਗੁਰੂ ਕਿਰਪਾ ਕਰੇ ਜੀ, ਸੱਚੇ ਪਾਤਸ਼ਾਹ ਮਿਹਰ ਕਰੇ ਹੋਏ ਬੱਚਾ ਠੀਕ ਹੋ ਕੇ ਘਰੇ ਜਾਵੇ ਆਪਣੇ। ਪਰ ਇਸ ਤਰ੍ਹਾਂ ਦੇ ਬੱਚਿਆਂ ਨੂੰ ਅੱਜ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਆਪਣੀ ਜ਼ਿੰਮੇਵਾਰੀ ਨਿਭਾਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ ਭੈਣੇ। ਹਾਂ ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ ਬੇਟਾ, ਬਹੁਤ ਸ਼ੁਕਰੀਆ, ਥੈਂਕ ਯੂ ਬੇਟਾ, ਥੈਂਕ ਯੂ, ਥੈਂਕ ਯੂ, ਸ਼ੁਕਰੀਆ, ਬਹੁਤ ਬਹੁਤ ਥੈਂਕ ਯੂ ਬੇਟਾ, ਥੈਂਕ ਯੂ, ਤੁਹਾਡੀਆਂ ਸਾਰਿਆਂ ਦੀਆਂ ਬਲੈਸਿੰਗਾਂ ਭੈਣੇ। ਤੁਹਾਡਾ ਬੇਟਾ ਤੁਹਾਡਾ ਨਾਮ ਰੋਸ਼ਨ ਕਰ ਸਕੇ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ। ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੱਥੇ ਆਏ ਹੋ, ਥੈਂਕ ਯੂ।
ਆਪਾਂ ਤਾਂ ਜੈਕਟ ਕੀ ਕੱਪੜੇ ਫੜੇ ਮਾੜੇ ਜਲਦੀ ਕਰਕੇ ਕਿ ਥੈਂਕ ਯੂ ਸਤਿ ਸ਼੍ਰੀ ਅਕਾਲ ਭੈਣੇ ਸਤਿ ਸ਼੍ਰੀ ਅਕਾਲ ਕੋਈ ਨਾ ਆਪਾਂ ਚੈੱਕਅਪ ਕਰਾਉਣੇ ਡਾਕਟਰ ਨੂੰ ਮਿਲ ਲੈ ਨਹੀਂ ਇੱਥੇ ਸਾਡੇ ਕੋਲੇ ਤੇ ਹੁਣ ਵੀ ਨੀ ਠੀਕ ਹੋਇਆ ਨਹੀਂ ਜਮੇ ਨੀ ਠੀਕ ਹੋ ਰਿਹਾ ਕੋਈ ਨਾ ਤੁਸੀਂ ਬਿਠਾਓ ਦੋ ਮਿੰਟ ਮੈਂ ਮਿਲਦਾ ਕੋਈ ਨਾ ਆਪਾਂ ਗੱਲ ਕਰਦੇ ਹਾਂ ਡਾਕਟਰ ਨਾਲ ਬੈਠੋ ਪੁੱਤ ਬਿਠਾਓ ਕਿੱਥੇ ਆ ਹਾਂ ਲਿਆਉਣ ਮਿਲਦੇ ਮਿਲਦੇ ਠੀਕ ਹੈ ਬਾਈ ਜੀ ਸਤਿ ਸ਼੍ਰੀ ਅਕਾਲ ਹਾਂ ਇੱਧਰ ਆ ਜੀ ਉਹ ਮੁੰਡੇ ਜਾਂਦੇ ਕਿ ਯਾਰ ਕਾਹਤੋਂ ਆ ਰਹੇ ਇੱਥੇ ਕਾਹਤੋਂ ਆ ਰਹੇ ਬਿਸਤਰੇ ਇੱਥੇ ਕਿਉਂ ਆ ਰਹੇ ਨੇ ਕਿਹਨੂੰ ਨੀ ਪਤਾ ਲੱਗਿਆ ਬਿਸਤਰੇ ਨੂੰ ਨਾ ਭੇਜੋ ਹਜੇ ਉੱਪਰ ਯਾਰ ਮਰੀਜ਼ਾਂ ਨੂੰ ਦੇਖ ਰਹੇ ਹਾਂ ਆਪਾਂ ਹਾਂ ਮੈਂ ਤਾਂ ਵੀਰੇ ਇੱਕ ਮਿੰਟ ਗੱਲ ਕਰ ਲੈਂਦੇ ਹਾਂਜੀ ਪਿਛਲੀ ਵਾਰ ਥੋੜਾ ਜਿਹਾ ਵੀਰੇ ਨੂੰ ਥੱਲੇ ਲੈ ਕੇ ਆਓ ਇੱਧਰਲੇ ਪਾਸੇ ਲਿਆਓ ਡਾਕਟਰ ਨੂੰ ਮਿਲਣੇ ਦਵਾਈ ਚੈੱਕ ਕਰਾ ਲਈ ਚੇਂਜ ਕਰਾ ਲਈ ਦਵਾਈ ਅਸੀਂ ਚੇਂਜ ਕਰਕੇ ਦਿੰਨੇ ਆ ਕੋਈ ਗੱਲ ਨੀ ਇਹਨੇ ਠੀਕ ਹੋ ਜਾਣਾ ਜੇ ਤੁਹਾਨੂੰ ਲੱਗਦਾ ਇਹਨੂੰ ਪ੍ਰੋਬਲਮ ਜਿਆਦਾ ਵਾ ਫਿਰ ਆਪਾਂ ਇੱਥੇ ਰੱਖ ਲਾਂਗੇ ਇੱਕ ਅੱਧਾ ਦਿਨ ਹੁਣ ਤੁਸੀਂ ਪਹਿਲਾਂ ਦਵਾਈ ਪੈਕ ਕਰਾਓ ਹਾਂ ਬੈਠੋ ਚੱਲ ਕੇ ਮੈਨੂੰ ਮਿਲਿਓ ਸ਼ਾਮ ਨੂੰ ਡਾਕਟਰ ਨੂੰ ਮਿਲ ਕੇ ਨਾ ਫਿਰ ਮੈਨੂੰ ਮਿਲਿਓ ਇੱਥੇ ਹੀ ਆ ਮੈਂ ਹਾਂਜੀ ਇੱਕ ਪਾਸੇ ਦੀ ਰਾਹ ਬਣਾਓ ਨਿਕਲ ਨੂੰ ਇੱਧਰ ਹੀ ਨਿਕਲ ਜਾਣਗੇ ਆਹ ਖਾਲੀ ਕਰ ਲਓ ਏਰੀਆ ਇੱਧਰੋਂ ਹਾਂਜੀ ਸਤਿ ਸ਼੍ਰੀ ਅਕਾਲ ਪੁੱਤ ਹਾਂ ਆ ਜਾ ਦੱਸ ਕੱਲਾ ਕੱਲਾ ਇੱਕ ਇੱਕ ਬੰਦਾ ਆਇਆ ਉੱਪਰ ਇੱਕ ਇੱਕ ਆਇਆ ਉੱਪਰ ਹਾਂ ਕਰਦੇ ਆ ਮੈਂ ਕਰਦੇ ਆ ਹਾਂਜੀ ਕਿੱਥੇ ਚਲੇ ਜਾਂਦੀ ਆ ਤੂੰ ਕੀ ਨਾਂ ਤੇਰਾ ਮੈਨੂੰ ਕਹਿੰਦੀ ਘਰ ਨੀ ਰਹਿਣਾ ਜਿੱਥੇ ਮਰਜ਼ੀ ਛੱਡ ਚਾਹੇ ਜੰਗਲ ਠੀਕ ਆ ਕਿੱਥੋਂ ਆਏ ਹੁੰਦੇ ਲੁਧਿਆਣੇ ਲੁਧਿਆਣੇ ਕਿੱਥੋਂ ਲੁਧਿਆਣੇ ਟਿੱਬਾ ਰੋਡ ਟਿੱਬਾ ਰੋਡ ਤੋਂ ਕਿੰਨੇ ਬੱਚੇ ਤੁਹਾਡੇ ਮੇਰੀ ਚਾਰ ਬੇਟੀਆਂ ਸੀ ਕੋਈ ਨਾ ਬਾਪੂ ਜੀ ਮਾਰੇ ਉਹਨਾਂ ਨੂੰ ਮੋਨਾ ਮਾਰੇ ਉਹ ਟੇਬਲ ਚੱਕ ਕੇ ਲਿਆਇਓ ਜਿਹੜਾ ਇੱਥੇ ਪਿਆ ਮੈਂ ਬੈਠਾ ਜੀ ਇੱਥੇ ਅੱਛਾ ਜੀ ਕੋਈ ਨਾ ਬੇਟੀ ਇੱਥੋਂ ਕੀ ਉਹ ਕਿ ਮੈਂ ਇੱਥੋਂ ਇੱਕ ਨੂੰ ਚਿਕਨ ਗੁਨੀਆ ਹੋਏ ਸੀ ਇੱਕ ਨੂੰ ਚਿਕਨ ਗੁਨੀਆ 5 ਸਾਲ ਪਹਿਲਾਂ ਨਸ਼ੇ ਨਹੀਂ ਚਿਕਨ ਗੁਨੀਆ ਜਿਹੜਾ ਚਿਕਨ ਗੁਨੀਆ ਹੋ ਗਿਆ ਸੀ 2016 ਚ ਉਹਦੀ ਡੈਥ ਹੋ ਗਈ ਸੀ ਇੱਕ ਦੀ ਪਿਛਲੇ ਸਾਲ ਹੋਈ ਉਹਦੀ ਪਹਿਲੀ ਪ੍ਰੈਗਨੈਂਸੀ ਸੀਗੀ ਨਸ ਫਟ ਮਸੂਮ ਇੱਕੋ ਆਹੀ ਬੱਚੀ ਮੇਰੇ ਇੰਨਾ ਪੜ੍ਹੀ ਹੈ ਇਹ ਪੜ੍ਹੀ ਨਹੀਂ ਇਹਦਾ ਦਿਮਾਗ ਨਹੀਂ ਪੜ੍ਹਦੀ ਵੀ ਨਹੀਂ ਦੇਖਦੀ ਹੈ ਬਸ ਹੁਣ ਜੇ ਇਹਨੂੰ ਇੱਥੇ ਰੱਖ ਕੇ ਦਵਾਈ ਦਈਏ ਤੁਸੀਂ ਨਾਲ ਰਹਿ ਸਕਦੇ ਹੋ ਇੱਥੇ ਥੋੜੇ ਦਿਨ ਮੈਂ ਕੱਲੀ ਜਿਹੜੀ ਆ ਮੈਂ ਕੰਮ ਨਹੀਂ ਕਰਦੀ ਮੇਰਾ ਤਾਂ ਨਹੀਂ ਸਕਦਾ ਮੈਂ ਕਿਰਾਏ ਤੇ ਰਹਿੰਦੀ ਆ ਜੀ ਭੈਣੇ ਕੋਈ ਗੱਲ ਨਹੀਂ ਜਿੰਨੇ ਦਿਨ ਤੁਸੀਂ ਇੱਥੇ ਰਹੋਗੇ ਨਾ ਕੋਈ ਨਾ ਵੀ ਰਾਸ਼ਨ ਪਾਣੀ ਦੀ ਮਦਦ ਜੋ ਵੀ ਹੋ ਸਕੂ ਅਸੀਂ ਕਰਾਂਗੇ ਪਰ 5 ਸਾਬਦਿਆਂ ਨੇ ਇੱਥੇ ਰੱਖ ਕੇ ਇਹਨੂੰ ਆਪਾਂ ਅਸੀਂ ਚੈੱਕ ਕਰਨਾ ਦਵਾਈਆਂ ਚੇਂਜ ਕਰਕੇ ਇਹਨੂੰ ਫਿਰ ਜਿਹੜੀ ਦਵਾਈ ਸੈੱਟ ਬੈਠ ਜੂ ਫਿਰ ਇਹਨੂੰ ਘਰੇ ਭੇਜ ਦਾਂਗੇ ਫਿਰ ਘਰੇ ਦਵਾਈ ਖਾਈ ਜਾਓ ਪਰ ਥੋੜੇ ਦਿਨ ਰੱਖਣਾ ਪੈਣਾ ਮੈਨੂੰ ਕਮਰੇ ਚ ਕੱਲੀ ਨੂੰ ਤਾਲਾ ਲਾ ਕੇ ਜਾਂਦੀ ਕੋਈ ਗੱਲ ਨਹੀਂ ਮੇਰਾ ਨਾਮ ਕੀ ਆ ਚਾਂਦਨੀ ਪਿੱਛੇ ਦੇ ਖੰਨੇ ਲੱਭੀ ਸੀ ਸਾਨੂੰ ਕੋਈ ਦੌਰਾ ਤਾਂ ਨੀ ਪੈਂਦਾ ਇਹਨੂੰ ਦੋ ਦਿਨ ਬਾਅਦ
ਪੰਜ ਦਿਨ ਦੀ ਐਂਟਰੀ ਹੈ ਇੱਧਰ ਮਿਲੋ ਭੈਣ ਨੂੰ ਹਾਂ ਦਿੰਦੇ ਆ ਇੱਧਰ ਮਿਲੋ ਨੰਗਲੈਂਡ ਦੇ ਕਾਕਾ ਜੀ ਵੀਰ ਇੱਧਰ ਦੀ ਆਓ ਹਾਂਜੀ ਪੁੱਤ ਆਓ ਪੇਸ਼ੈਂਟ ਨੂੰ ਲਿਆਓ ਸਤਿ ਸ਼੍ਰੀ ਅਕਾਲ ਵੀਰ ਜੀ ज्योति भैन ज्योति किन्ना पढ़ी है तू किन्ना पढ़ी है बारह पढ़ी है ये कौन है ये कौन है मम्मी कितने मम्मी कौन है फिर कौन कौन मम्मी है कौन इधर देख इधर वाल देख आ रहे कौन है डैडी है डैडी है ये कौन है एक एक कितने साल तो इतना जी एक मेरा 20 साल हां इसकी तो 20 साल तो कर चुका है अंदर ही बंद है अंदर ही बंद है किते जाना नहीं कहे ना गल नहीं अंदर ही बस चीका चुका एक मिनट का सानू सुख का सा नहीं तुम्हारी सिस्टर नरक बनाया यार मेरी सिस्टर अज हार के सानू पता सी इथे अज किवें लेके आए हैं उम्मीद लेके आए हैं ताडे कोल उम्मीद एक समान ना सारा कठा करी जांदी है मंगाई जांदी खाई जांदी खाने खाना कुछ नहीं लीड़े कपड़ा कठा करी चलूगी खाना नहीं पहनना नहीं समान कठा करी रूम चा सारा समान कठा किया है रूम दी हालत हुण जे इनू आपां इत्थे रखीए मां थोड़े दिन नाल रहूगा कोई कौन रहूगा हां जी मैं अंकल मैं झूठी बोलती मेरे पापा जी ना मेरे पापा जी दुकान दे सके ओ माता दे भी लेके जांदे सके माता दे लेके जांदे सके अंकल अंकल हुन अंकल हुन लेके आंदी है एक आंदी है लेबी सूट इकट्ठे करी आंदी है अंकल मैं झूठी बोलती एक नहीं सूट दवाया एक नहीं सूट लेके दित्ता ओदे नवा सूट नहीं लेके दित्ता नहीं कभी नहीं लेके दित्ता एक नहीं लेके दित्ता तुसी लेके देजो हुन मैं ले देवा भरा ले दूंगा तेरा मैं भरा आवां तेरा मैं तेनु सूट नवा ले दूं दिवाली ते हुन दिवाली आ रही है ना दिवाली ते सूट लेके दऊं मैं मेरी मम्मी कहंदी सी ले दूंगी मम्मी कहंदी सी अच्छा कोई ना मम्मी नु तेनु इत्थे बुला लेने अंकल एक मेरा दूजा भरा हैगा ओदा की नाम है अनु है अनु ओ वधिया बंदा हां जी अनु मेनु मारदा तां नहीं अनु हां जी नहीं मारदा मारदा नहींगा मेरी मम्मी ए बीड़ा नहीं तेरा अनु अनु ए बीड़ा नहीं तेरा अनु मंदिर जांदा हुंदा ए मंदिर जांदा नहीं मंदिर जांदा हुंदा ए नहीं आंदा मेरी मम्मी अनु मेनु मची लियांदा हुंदा मेरी मम्मी मखा के दिंदी हुंदी है ते डैडी भी लियांदे हुंदे है अच्छा मेरी मम्मी दिंदी है अनु डैडी ਤੁਹਾਡੇ ਡੈਡੀ ਕੀ ਕਰਦੇ ਨੇ ਬਿਜ਼ਨਸ ਤੁਸੀਂ ਕੀ ਕਰਦੇ ਹੋ ਬਿਜ਼ਨਸ ਏ ਪਲੱਸ 2 ਕਰਕੇ ਉਸ ਤੋਂ ਬਾਅਦ ਫਿਰ ਅੱਗੇ ਉਹਦੀ ਪ੍ਰੋਬਲਮ ਆ ਗਈ ਜੀ ਹਾਂ ਤੁਹਾਡੇ ਬਲੱਡ 'ਚ ਪਹਿਲਾਂ ਕਿਹਨੂੰ ਸੀਗੀ ਸਮੱਸਿਆ ਕਿਸੇ ਨੂੰ ਦਾਦੇ ਨਾਨੇ ਕਿਸੇ ਨੂੰ ਕਿਸੇ ਨੂੰ ਨਾਨਕਿਆਂ ਕਿਸੇ ਨੂੰ मेरा कोई है ही नहीं गा मेरा जरा करता बंदा चला गया बस ओतू बाद तो एक घर च बंद हो गई 20 साल हो गए ज्योति अज ते को गुरप्रीत जी एक उम्मीद लेके आए है की ए जिंदगी बदल जाए ज्योति दे नाल होर की नाम बंसर फिकर ना करो भीर जी वाहेगुरु करनगे कृपा सच्चे पातशाह असीं तां कौण आ भरावा अमीद आले इत्थे महाराज ने तुसीं रब हो जी रब जी इहनूं दौरा पैंदा कोई नहीं हाइपर हुंदी है नहीं नहीं हुण जिवें रिलैक्स है इक्को दा मैंने हाइपर हो जाणा मैं चीकां चूकां गालां गूलां ये वो सब कुछ कटण लग जाणा हाइपर हो जाना मोची एन मैं कहना सिर दूजे बंदे दा सिर फटन वाला हो जांदा ठीक है ज्योति तू मेरी भैन जी मैं तेरा भरा हां जी
देखो मां जो हम आप इथे रखांगे ना अभी दवाई देवांगे जे दवाई नहीं लोगी फिर टीका मिला कोशिश करांगे आप दवाई तो घरे जाके टीका तो लगना नहीं आप इतने दस पंद्रह दिन की एंट्री पाई है पंद्रह दिन दवाई खान लग जू नहा लग जू सारा कुछ ठीक हो जाएगा दवाई खादी सी इंजेक्शन लगवाया करूगी मम्मी कहती बड़ी मम्मी कहती फिर चल घरे लादा करांगे घरे लादा करांगे ठीक है घरे ला लिया घरे लादा करोगे ठीक है अंकल मैं नहीं इतने लाना घरे जाना घरे जाना चंगा चंगा घरे जाना वाहेगुरु जी का खालसा वाहेगुरु जी की फतेह जी अरदास करो ज्योति बंसल वास प्लस टू पास है भैन पढ़ी लिखी है दादा जी की डेथ हो गई दादा जी ने इन्नी कटायत सी अपने उन्होंने डेथ तो बाद इन्हू ए लगे भी मैं मेरा कोई हो रहा ही नहीं अचानक डेथ होने करके हार्ट अटैक नाल भैन दिमागी तौर पर अपसैट हो गई ते हुण किन्ने साल हो गए किन्ने साल हो गए जी 20 साल भरा बराबर दे ने बड़े हो चुके ने परिवार दे विच बहुत सारिया समस्या भी आ रही 20 साल तो अंदर ही बैठी है कमरे च ही कूड़ा करकट इकट्ठा करी जाती है इलाज भी बथेरे करा ले बहुत कुछ किया पर अज सुपन के घर आए ने गुरु के लंगर अरदास करो दवाइया नहीं दवावां ने ठीक कर दवा दो कोई आशीष दो कि साडी ज्योति भैन ठीक हो जाए तंदुरुस्त हो जाए वाहेगुरु जी का खालसा कोई ना भी लेके चलो अंदर मेरा गोडा बहुत सत श्रीकाल सत श्रीकाल जी ठीक है भेने हम सा दवाई चलती नु कि टाइम हो गया इतो देखो जी आ दौरा ही है जरा इन पै रहा ना इन बचपन से पै रहा है दो तीन साल जो मतलब के तुरन लगी है फिर इन चक्कर आके टिकन लग गई उस तो बाद फिर इन पूरा दौरा पैन लग गया दौरे दवाई खवाई ठीक हो गई हूं बस ये इना एक घंटा कर दी है उदो फिर मगर टीका लगाने फिर सौंदी है जे टीका ना लगाओ फिर की हुंदा फिर बस उल्टियां लग जांदी ज्यादा फिर हटती नहीं उल्टी नहीं हटती काम कुर कुछ नहीं कर दी सारा नाप नु साफ सफाई करनी पैंदी है नहाता नहीं आंदा जी बस कुछ नहीं हुंदा जी बड़ी किन्ना है नहीं जी कुछ नहीं जी बोलती इन्ना बड़ा साम बोलती नहीं जी किन्ने बच्चे तुहाडे दो भाई बेटा बेटी हां जी ये छोटी है कि बड़ी है ये छोटी है वो आर्मी च है की नाम तेरा हैं परमजीत मनप्रीत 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 ओए मनप्रीत तू ठीक हो जाना मेरी भैन ने देखो जी आपां इहदा ट्रीटमेंट शुरू कराउने आ वाहेगुरु तुहाडे कहे दवाई ते खा लैंदी हां जी अभी अज दवाई शुरू करावांगे गुरु के लंगर च तुसीं फिकर नहीं करना दवाई लंबी चलूगी ये अपने सामने जो कि अपने आप नु होजू पर तुहानू लाउणा पैणा इहनू हौली हौली कम ते नाल लाया करो कोई भी आलू फड़ा दे अद्धा किलो या छल दे बैठी बैठी कोई भी ऐसे छोटे छोटे काम ये तो कराया करो जिन्ना दिमाग जिन्ना दिमाग यूज करूगी ना उन्नी से तू ठीक होगी दवाई लवो फिर आप दवाई ट्रेनिंग ठीक हो जाए कोई गल नहीं दवाई शुरू कराओ पहले आप टोपी फिर ठीक है भेने वाहेगुरु जी का खालसा वाहेगुरु जी की फतेह वाहेगुरु जी हां हां जी भेने ना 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 भेने आ काम ना करा बिजली नुकसान हो गया ए ओए
ਦਿਮਾਗੀ ਪ੍ਰੋਬਲਮ ਸਾਡੇ ਕੋਲੇ ਅੱਜ ਪਹਿਲੀ ਵਾਰ ਆਏ ਨਹਾਉਂਦੇ ਨਹਾਉਂਦੇ ਵੀ ਨਹੀਂ ਖਾਣ ਪੀਣ ਦਾ ਕੁਛ ਨੀ ਪਤਾ ਚੱਲਦਾ ਜੀ ਛੇ ਪਿੰਡ ਹਾਂਜੀ ਨਾ ਖਾਣ ਪੀਣ ਦਾ ਲੈਟਰਿਨ ਟੋਇਲਟ ਕੁਛ ਨੀ ਪਤਾ ਲੱਗਦਾ ਉਹ ਵੀ ਆਪ ਕਰਾ ਰਹੇ ਕੁਛ ਨੀ ਪਤਾ ਲੱਗਦਾ ਦੋਸਤ ਸਰ ਵੀ ਉਹਦੀ ਭੈਣ ਵਿਆਹੀ ਹੋਈ ਕਰੋਨਾ ਹੋ ਗਿਆ ਸੀ ਫਿਰ ਇੱਕ ਮਹੀਨਾ ਐਡਮਿਟ ਰੱਖਿਆ ਸਰ ਮੈਂ 5-6 ਲੱਖ ਲਾ ਚੁੱਕੀ ਆ ਮੇਰੇ ਕੋਲ ਕੀ ਨਾਂ ਜੀ ਇਹਨਾਂ ਦਾ ਗੁਰਮੀਤ ਸਿੰਘ ਗੁਰਮੀਤ ਸਿੰਘ ਠੀਕ ਆ ਤੇ ਪਹਿਲਾਂ ਕੀ ਕੰਮ ਕਰਦੇ ਸੀ ਪਹਿਲਾਂ ਡਰਾਈਵਰੀ ਕਰਦੇ ਸੀ ਨਸ਼ਾ ਵੀ ਜ਼ਿਆਦਾ ਕਰਦੇ ਸੀ ਨਸ਼ੇ ਦਾ ਚੱਲਦੇ ਨਹੀਂ ਨਸ਼ੇ ਦੀ ਜ਼ਿੰਦਗੀ ਹੋਰ ਕੋਈ ਹੋਰ ਬਸ ਕੋਈ ਵਗੈਰਾ ਲਾ ਕੇ ਸੀ ਇਹ ਵਿਗਾ ਰਿਹਾ ਕਿੰਨੇ ਟਾਈਮ ਤੋਂ ਇਦਾਂ ਹੋਏ ਸਰ ਇਹਨਾਂ ਨੂੰ ਹੁਣ 2 ਸਾਲ ਹੋ ਗਏ ਇਦਾਂ ਹੋਏ ਪਿਛਲੇ ਸਾਲ ਵਿੱਚ ਠੀਕ ਵੀ ਹੋ ਗਏ ਸੀ ਜੀ ਹੁਣ ਫੇਰ ਹੋ ਗਏ ਜੀ ਉਦੋਂ ਪਹਿਲਾਂ ਨਾਰਮਲ ਸੀ ਪਹਿਲਾਂ ਨਾਰਮਲ ਸੀ ਜੀ ਪਰਿਵਾਰ ਚ ਕੋਈ ਸੀਗਾ ਇਦਾਂ ਫਿਰ ਜਰਾ ਇਹਨਾਂ ਦੀ ਪਰਿਵਾਰ ਚ ਥੋੜੀ ਲੈ ਲੈ ਲਾ ਮਜਬੂਰੀ ਸਰ ਇੱਕ ਮਹੀਨਾ ਹੋਇਆ ਮੇਰਾ ਜੀ ਇਹਦਾ ਪਿੱਤੇ ਦਾ ਆਪਰੇਸ਼ਨ ਹੋਇਆ ਹੋਇਆ ਜੀ ਮੇਰੀ ਕੰਡੀਸ਼ਨ ਦੇ ਕਰਕੇ ਮੇਰੀ ਬਹੁਤ ਸਿਹਤ ਖਰਾਬ ਹੋ ਗਈ ਸਾਨੂੰ ਮਗਰ ਕੋਈ ਸਹਾਰਾ ਨਹੀਂ ਜੀ ਹੈਗਾ ਦੋ ਜੀ ਅਸੀਂ ਰਹਿ ਰਹੇ ਹਾਂ ਜੀ ਸਿੰਗਲ ਨਾਲ ਬੰਨਿਆ ਹੋਇਆ ਘਰੇ ਹਾਂ ਜੀ ਹਾਂਜੀ ਅਸੀਂ ਕੱਪੜੇ ਨਾਲ ਬੰਨ ਕੇ ਰੱਖਦੇ ਹਾਂ ਜੀ ਜੇ ਕੁਛ ਖਾਣਾ ਪੀਣਾ ਤਾਂ ਇਹਨੂੰ ਬੰਨ ਕੇ ਤਾਂ ਮੈਂ ਕੰਮ ਕਰ ਰਹੀ ਹਾਂ ਜੀ ਖੰਨੇ ਵਾਲੀ ਸਾਈਡ ਪੈ ਜਾਂਦਾ ਠੀਕ ਆ ਲੈ ਕੇ ਚਲੋ ਅੱਗੇ ਵੀ ਡਾਕਟਰ ਕੋਲ ਗਏ ਕਿ ਨਹੀਂ ਅਜੇ ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਗੁਰਮੀਤ ਸਿੰਘ ਜੀ ਠੀਕ ਹੋ ਜਾਣ ਅਰਦਾਸ ਕਰੇ ਸਾਰੇ ਇੱਕ ਵਾਈਫ ਆਪਣੇ ਪਤੀ ਨੂੰ ਬੰਨ ਕੇ ਰੱਖਣ ਲਈ ਮਜਬੂਰ ਆ ਕਰੇ ਕੋਈ ਨਾ ਭੰਨੇ ਲੈ ਕੇ ਚੱਲੋ ਡਾਕਟਰ ਸਾਹਿਬ ਇੱਕ ਮਿੰਟ ਸਤਿ ਸ਼੍ਰੀ ਅਕਾਲ ਸਰ ਕੀ ਹਾਲ ਚਾਲ ਹੈ ਠੀਕ ਠਾਕ ਹੋ ਸਰ ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਸਾਡੇ ਨਾਲ ਸੇਵਾਵਾਂ ਨਿਭਾ ਰਹੇ ਹੋ ਬਹੁਤ ਬਹੁਤ ਧੰਨਵਾਦ ਮੈਂ ਅੱਜ ਹੀ ਗੁਰਵਿੰਦਰ ਨਾਲ ਗੱਲ ਕਰਦੇ ਮੈਂ ਡਾਕਟਰ ਸਾਹਿਬ ਨੂੰ ਬੁਲਾਇਆ ਕਰੀਏ ਆਪਾਂ ਜਦੋਂ ਆਉਂਦੇ ਸਾਰਿਆਂ ਡਾਕਟਰ ਸਾਹਿਬ ਨੂੰ ਲੋਕਾਂ ਤੱਕ ਵੀ ਪਤਾ ਲੱਗੇ ਆਵਾਜ਼ ਪਹੁੰਚੇ ਤੁਹਾਡੀ ਤੇ ਹੋਰ ਲੋਕਾਂ ਦੇ ਭਲਾ ਹੋ ਸਕੇ ਮਦਦ ਹੋ ਸਕੇ ਹੈ ਨਾ ਬਹੁਤ ਸ਼ੁਕਰੀਆ ਤੁਹਾਡਾ ਨਾਲ ਮਿਲ ਕੇ ਬਹੁਤ ਸੇਵਾ ਕਰਨ ਦਾ ਮੌਕਾ ਮਿਲਦਾ ਬਹੁਤ ਖੁਸ਼ ਹਾਂ ਧੰਨਵਾਦ ਠੀਕ ਹੈ ਜਸਪ੍ਰੀਤ ਵੀਰੇ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਇਹ ਹਨ ਸਾਡੇ ਡਾਕਟਰ ਜਸਪ੍ਰੀਤ ਸਿੰਘ ਜੀ ਇਹ ਰਘੂਨਾਥ ਹਸਪੀਟਲ ਚ ਸਾਈਕੈਟ੍ਰਿਕ ਡਾਕਟਰ ਨੇ ਪਰ ਸਾਡੇ ਸੁਪਨਿਆਂ ਦੇ ਘਰ ਦੇ ਵੀ ਡਾਕਟਰ ਨੇ ਬਹੁਤ ਸਾਰੇ ਪੇਸ਼ੈਂਟ ਠੀਕ ਹੋ ਰਹੇ ਨੇ ਇਹਨਾਂ ਦੀ ਇੱਕ ਡਾਕਟਰ ਦਾ ਇੱਕ ਕਿਰਦਾਰ ਹੁੰਦਾ ਸੀ ਰੱਬ ਡਾਕਟਰ ਦਾ ਰੂਪ ਰੱਬ ਦਾ ਰੂਪ ਸੀ ਪਰ ਅੱਜ ਦੇ ਸਮੇਂ ਚ ਬਹੁਤ ਸਾਰੇ ਡਾਕਟਰ ਨੇ ਜਿਹੜੇ ਇਸ ਕਿਰਦਾਰ ਤੋਂ ਭੁੱਲਦੇ ਜਾ ਰਹੇ ਨੇ ਪਰ ਜਸਪ੍ਰੀਤ ਜੀ ਵਰਗੇ ਉਹ ਡਾਕਟਰ ਯੰਗ ਡਾਕਟਰ ਜਿਹੜੇ ਆਪਣੀ ਜ਼ਿੰਮੇਵਾਰੀ ਨੂੰ ਆਪਣੇ ਫਰਜ਼ ਨੂੰ ਨਿਭਾ ਰਹੇ ਨੇ ਉਹਨਾਂ ਲੋੜਵੰਦ ਮਰੀਜ਼ਾਂ ਦਾ ਫ੍ਰੀ ਆਫ ਕਾਸਟ ਚੈੱਕਅਪ ਕਰਦੇ ਨੇ ਜਿਹੜੇ ਘਰਾਂ 'ਚ ਸੰਗਲਾਂ ਨਾਲ ਬੰਨੇ ਹੋਏ ਨੇ ਮੈਂਟਲੀ ਅਪਸੈਟ ਜਿਹੜੇ ਨਰਕ ਵਰਗਾ ਜੀਵਨ ਕੱਟ ਰਹੇ ਨੇ ਬਹੁਤ ਸ਼ੁਕਰੀਆ ਹਰ ਮਹੀਨੇ ਦੇ ਵਿੱਚ 2 ਕੈਂਪ ਹੁੰਦੇ ਸਾਡੇ 15 ਦਿਨਾਂ ਬਾਅਦ ਤੇ 2 ਦਿਨ ਇਹਨਾਂ ਨੇ ਸਾਡੇ ਨਾਲ ਆਪਣੇ ਜੀਵਨ ਨੂੰ ਸੇਵਾ ਦੇ ਲੇਖੇ ਲਾਇਆ ਹੋਇਆ ਮਹਾਰਾਜ ਇਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ ਅਦਰਵਾਈਜ਼ ਸਿੱਧਾ ਵੀ ਤੁਸੀਂ ਚੈੱਕਅਪ ਕਰਾਉਣਾ ਤਾਂ ਰਘੂਨਾਥ ਹਸਪੀਟਲ ਦੇ ਵਿੱਚ ਇਹ ਉੱਥੇ ਡਾਕਟਰ ਨੇ ਤੁਸੀਂ ਉੱਥੇ 10 ਤੋਂ ਲੈ ਕੇ 2 ਵਜੇ ਤੱਕ ਹੁੰਦੇ ਸਰ 2 ਵਜੇ ਤੱਕ ਹੁੰਦੇ ਨੇ ਸਰ ਉੱਥੇ ਤੁਸੀਂ ਸਿੱਧਾ ਵੀ ਉੱਥੇ ਅਪਰੋਚ ਕਰ ਸਕਦੇ ਕਈ ਹੁੰਦੇ ਲੋਕ ਇੱਥੇ ਵੀਡੀਓ ਰਾਹੀਂ ਜਾਂ ਨਹੀਂ ਆਉਣਾ ਚਾਹੁੰਦੇ ਸੰਗਤ ਜਾਂ ਕਿਵੇਂ ਆ ਉਹ ਡਾਇਰੈਕਟ ਵੀ ਤੁਸੀਂ ਜਾ ਕੇ ਡਾਕਟਰ ਜਸਪ੍ਰੀਤ ਤੋਂ ਮਿਲ ਸਕਦੇ ਬਹੁਤ ਸ਼ੁਕਰੀਆ ਸਰ ਸਤਿ ਸ਼੍ਰੀ ਅਕਾਲ ਵੈ ਖਾਲਸਾ ਵੈ ਹਾਂ ਮਾਂ ਸਤਿ ਸ਼੍ਰੀ ਅਕਾਲ ਠੀਕ ਹੋ ਪਛਾਣ ਲੈ ਹਾਂ ਹਾਂ ਪਛਾਣ ਲੈ ਮਾਂ ਆ ਬੇਟਾ ਹੈ ਨਾ ਮੁੱਠ ਠੀਕ ਹੈ ਸਤਿ ਸ਼੍ਰੀ ਅਕਾਲ ਵੀਰ ਜੀ ਹੋਰ ਠੀਕ ਠਾਕ ਹੋ ਬਸ ਵਧੀਆ ਸ਼ੁਕਰੀਆ ਤੁਹਾਡਾ ਮਾਂ ਬਹੁਤ ਬਹੁਤ ਧੰਨਵਾਦ ਰੂਟਾਂ ਦੀ ਸੇਵਾ ਲੈ ਕੇ ਆਏ ਹੋ ਤੁਸੀਂ ਤੇ ਹੁਣ ਤਿਆਰ ਦੇ ਦੇਣਾ ਕੱਪੜੇ ਸੀਗੇ ਸੂਟ ਸੀਨੇ ਵਾਲੇ ਇੱਕ ਪੈਕ ਜਾਏ ਅੰਦਰ ਜੇ ਆਪਾਂ ਬਣਾ ਕੇ ਲੰਗਰ ਨਹੀਂ ਲੰਗਰ ਇੱਥੇ ਤਿਆਰ ਕਰ ਲਾਂਗੇ ਜਿਵੇਂ ਸਮਾਨ ਲੈ ਆਏ ਤੁਸੀਂ ਪਹਿਲੀ ਵਾਰੀ ਕੀਤਾ ਹਾਂ ਠੀਕ ਹੈ ਉਹ ਸਮਾਨ ਇੱਥੇ ਲੈ ਆਵਾਂਗੇ ਆਪਾਂ ਇੰਨਾ ਹੁਣ 600 ਬੰਦੇ ਦਾ ਪ੍ਰਸ਼ਾਦਾ ਤਿਆਰ ਕਰਨਾ ਫਿਰ ਲੈ ਕੇ ਆਉਣਾ ਔਖਾ ਬਹੁਤ ਆ
ਇੱਥੇ ਫਿਰ ਤਿਆਰ ਹੁੰਦਾ ਸਾਡਾ। ਠੀਕ ਹੈ, ਧੰਨਵਾਦ। ਹਾਂਜੀ ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਨੇ, ਕਿਵੇਂ? ਅੱਛਾ ਜੀ, ਕਿੱਥੋਂ ਆਏ ਤੁਸੀਂ? ਮੱਲਣ ਪਿੰਡ ਮੁਕਤਸਰ ਜ਼ਿਲ੍ਹੇ ਜੀ। ਮੁਕਤਸਰ ਜ਼ਿਲ੍ਹੇ ਦਾ ਮੱਲਣ ਪਿੰਡ? ਹਾਂਜੀ। ਕਿਵੇਂ ਪੁੱਤ, ਕੀ ਨਾਂ ਤੇਰਾ? ਅਰਸ਼ੂ। ਹੈਂ? ਅਰਸ਼ੂ। ਅਰਜਨ? ਅਰਸ਼ੂ। ਅਰਸ਼ੂ, ਅੱਛਾ ਅਰਸ਼ੂ, ਕੀ ਹੋਇਆ ਤੈਨੂੰ? ਬੰਨੀ ਫਿਰਦੇ ਮੰਜੇ ਨਾਲ, ਤਾਂ ਅਸੀਂ ਬੰਨ ਕੇ ਰੱਖਣਾ ਪੈਂਦਾ। ਅਰਸ਼ੂ ਨੂੰ ਦੇਖੋ ਕਿਵੇਂ ਲੱਤਾਂ ਤੋਂ ਬੰਨਿਆ ਹੋਇਆ ਮੰਜੇ ਦੇ ਨਾਲ, ਲੱਤਾਂ ਬਾਹਾਂ ਨੂੜਿਆ ਹੋਇਆ ਮੰਜੇ ਦੇ ਨਾਲ, ਗਰੀਬ ਦਾ ਇੱਕ ਦਿਹਾੜੀਦਾਰ ਦਾ ਪੁੱਤ ਜਿਹਨੇ ਕਮਾਊ ਪੁੱਤ ਬਣਨਾ ਸੀ, ਉਹਨੂੰ ਚੁੰਨੀਆਂ ਦੁਪੱਟਿਆਂ ਨਾਲ ਬੰਨਣਾ ਪੈ ਰਿਹਾ ਅੱਜ। ਅਰਸ਼ੂ, ਕਿੰਨੇ ਬੱਚੇ ਨੇ ਬਾਈ ਤੁਹਾਡੇ? ਤਿੰਨ ਆ ਜੀ। ਤਿੰਨ? ਅਰਸ਼ੂ ਕਿੰਨਾ ਪੜਿਆ? ਅਨਪੜ੍ਹ ਆ। ਅਨਪੜ੍ਹ ਆ। ਕਿਹੜਾ ਪਿੰਡ ਦੱਸਿਆ? ਮੱਲਣ ਪਿੰਡ, ਜ਼ਿਲ੍ਹਾ? ਮੁਕਤਸਰ। ਮੁਕਤਸਰ ਸਾਹਿਬ ਤੋਂ। ਅਰਸ਼ੂ ਕਿਵੇਂ ਫਿਰ? ਠੀਕ ਆ। ਬੰਨਣਾ ਕਾਹਦੋਂ ਪੈਂਦਾ? ਮਾਰਦਾ ਹੈ ਇੱਟਾਂ ਰੋੜੇ ਚਲਾਉਂਦਾ ਇੱਕ, ਪਰਸੋਂ ਲਿਆਂਦਾ ਰਾਤ ਨੂੰ ਕੋਟਕਪੁਰੇ ਉੱਠ ਗਿਆ ਤੁਰ ਕੇ ਕਿਤੇ 20 ਕਿਲੋਮੀਟਰ, ਮੈਂ ਕੰਮ ਤੇ ਲੱਗਾ ਕੌਣੀ ਪਿੰਡ ਆਪਣੇ ਨਾਲ ਹੀ, ਉੱਥੋਂ ਭੱਜੇ ਮੋਟਰਸਾਈਕਲ ਲੈ ਕੇ, ਫਿਰ ਬੰਦੇ ਭਾਲ ਕੇ ਲਿਆਂਦਾ ਜੇ ਸ਼ਹਿਰ ਚ ਵੜ ਜਾਂਦਾ ਬੱਸ, ਫਿਰ ਪੈਰ ਉੱਧਰ ਭਲਾਉਣਾ ਇੱਕ ਸਾਰੀ ਤੁਰ ਕੇ ਗਿਆ 25 ਕਿਲੋਮੀਟਰ ਹੱਟ ਪੈ ਜਾਂਦਾ ਮੱਲਣ ਤੋਂ ਕੋਟ, ਮੋਢੇ ਦੇ ਦਾਣੀਆਂ ਦੇ ਲੀੜੇ ਪਾਟੇ ਰੱਖੀ। ਜੇ ਅਸੀਂ ਇਹਨੂੰ ਦਵਾਈ ਦਵਾਈਏ ਇੱਥੋਂ ਡਾਕਟਰ ਤੋਂ, ਖਾਲੂ ਦਵਾਈ ਘਰੇ ਅਗਲੀ ਵਾਰੀ ਆਏ ਨੂੰ ਫਿਰ ਅਸੀਂ ਰੱਖ ਲਾਂਗੇ, ਤੁਸੀਂ ਇਹਨੂੰ ਦਵਾਈ ਖਵਾਉਣੀ ਹੈ, ਠੀਕ ਹੋਇਆ ਫਿਕਰ ਨਾ ਕਰੋ, ਅਰਸ਼ੂ ਨੇ ਜਮਾ ਠੀਕ ਹੋਇਆ ਨਾ ਜੀ, ਇਹ ਆਪਦੀ ਕਿਰਿਆ ਸੁੱਟਣ ਯੋਗਾ ਹੋਇਆ। ਬਹੁਤ ਧੰਨਵਾਦ ਵੀਰ, ਤੁਸੀਂ ਨਾਲ ਲੈ ਕੇ ਆਏ ਹੋ, ਜੇ ਤੁਹਾਨੂੰ ਲੱਗੂਗਾ ਜ਼ਿਆਦਾ ਦਿੱਕਤ ਕਰਦਾ ਸਾਡੇ ਨਾਲ ਸੰਪਰਕ ਕਰ ਲਿਓ, ਠੀਕ ਆ? ਠੀਕ ਆ ਬਾਈ, ਨਾ ਨਾ ਬਾਈ, ਸੈਨੇਟਾਈਜ਼ਰ ਦਿਓ ਹੱਥ ਸਾਫ਼ ਕਰਨ ਨੂੰ, ਤੂੰ ਖੜਾ ਰਹਿ, ਤੂੰ ਖੜਾ ਰਹਿ। ਹਾਂਜੀ ਹੋਰ ਕੋਈ ਪਿਛ? ਹਾਂ ਦੇ ਦੇ, ਆ ਜਾਓ ਆ ਜਾਓ, ਅੱਗੇ ਲਿਆਓ। ਹਾਂ ਦੱਸ, ਰੁਕ ਜਾ ਵੀਰੇ, ਤੂੰ ਰੁਕ ਜਾ ਰੁਕ ਜਾ ਰੁਕ ਜਾ, ਜਨਮ ਤੋਂ ਹੀ ਆਇਆ? ਠੀਕ ਆ। ਨਹੀਂ, ਜਨਮ ਸਮੇਂ ਰੋਇਆ ਨੀ ਸੀ ਇਹ? ਅੱਛਾ, ਸਾਡੇ ਕੋਲ ਦਵਾਈ ਚੱਲਦੀ ਇੱਥੋਂ ਕਦੋਂ ਦੀ? ਕੋਈ ਨਾ ਭੈਣੇ, ਥੋੜਾ ਕੁ ਟਾਈਮ ਦਵਾਈ ਖਵਾ ਇਹਨੂੰ, ਫਿਕਰ ਨਾ ਕਰ, ਠੀਕ ਹੋ ਜਾਊਗਾ, ਠੀਕ ਆ? ਪਰ ਇੱਕ ਮੇਰੀ ਬੇਨਤੀ ਆ, ਦਵਾਈ ਚ ਨਾਂਗਾ ਨੀ ਪੈਣਾ ਚਾਹੀਦਾ, ਐਨ ਬਿਨ ਨਾਂਗਾ ਦਵਾਈ ਖਵਾ, 2 ਮਹੀਨਿਆਂ ਚ ਜੇ ਦੌਰਾ ਪੈਣਾ ਹਟ ਗਿਆ ਗਾਂ, 2 ਮਹੀਨਿਆਂ ਚ ਹੋਰ ਬਹੁਤ ਫਰਕ ਪਊਗਾ, ਠੀਕ ਆ? ਬਸ ਧਿਆਨ ਰੱਖ ਇਹਦਾ, ਇਹਨੂੰ ਦਵਾਈ ਖਵਾਈ ਚੱਲੀ, ਐ ਮਾਰਦਾ ਆਪਦੇ। ਹੈਂ? ਕੋਈ ਨਾ ਭੈਣੇ, ਘਬਰਾ ਨਾ, ਕਰਦੇ ਆ ਵੀਰ ਜੀ। ਆਏ ਫੇਰ ਕੀ ਹੋ ਗਿਆ ਇਹਨੂੰ? ਤਾਂ ਚੰਗਾ ਭਲਾ ਹੋ ਗਿਆ ਸੀ, ਨਾ ਨਾ ਬਾਈ, ਨਾ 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 ਨਾ, ਜੱਫੀ ਪਾ ਲੈਣੇ, ਜੱਫੀ ਪਾ। ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਧੰਨਵਾਦ। ਰੋਣਾ ਨੀ ਰੋਣਾ ਨੀ, ਹੌਸਲਾ ਰੱਖੋ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਕਿੱਥੋਂ ਆਏ ਤੁਸੀਂ? ਇੰਗਲੈਂਡ ਤੋਂ, ਫਗਵਾੜੇ ਤੋਂ। ਬਹੁਤ ਸ਼ੁਕਰੀਆ ਸਰਦਾਰ ਸਾਹਿਬ, ਤੁਹਾਡੀਆਂ ਨਾ ਸਾਰਿਆਂ ਦੀਆਂ ਦੁਆਵਾਂ ਵਾ ਜਿਹੜੀਆਂ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਮਤਲਬ ਜਿਹੜਾ ਤੁਸੀਂ ਐਪਰੀਸ਼ੀਏਟ ਕਰਦੇ ਹੋ, ਇੰਨਾ ਹੌਸਲਾ ਦਿੰਦੇ ਹੋ, ਤਾਂ ਸਾਨੂੰ ਆਪਣੇ ਆਪ ਨੂੰ ਜੋ ਫੀਲ ਹੁੰਦਾ ਅਸੀਂ ਬਿਆਨ ਨਹੀਂ ਕਰ ਸਕਦੇ। ਅਸੀਂ ਬਹੁਤ ਭਾਗਾਂ ਵਾਲੇ ਹਾਂ, ਜਿਹੜੀ ਡਿਊਟੀ ਸਾਨੂੰ ਬਾਬਾ ਜੀ ਨੇ ਬਖਸ਼ੀ, ਇੰਨੇ ਲੋਕ। ਧੰਨਵਾਦ, ਬਹੁਤ ਸ਼ੁਕਰੀਆ ਭੈਣ, ਬਹੁਤ ਸ਼ੁਕਰੀਆ ਵੀਰ ਜੀ, ਤੁਸੀਂ ਇੱਥੇ ਆਏ, ਬਹੁਤ ਬਹੁਤ ਧੰਨਵਾਦ। ਜਿਉਂਦੇ ਵਾਸਤੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀਆਂ ਗੱਲਾਂ ਬਖਸ਼ੇ। ਤੁਸੀਂ ਆਪਣੇ ਆਸ ਪਾਸ ਵੀ ਜ਼ਰੂਰ ਲੋਕਾਂ ਦੀ ਮਦਦ ਕਰਿਆ ਕਰੋ, ਪਿੰਡ ਚ ਮਹੱਲੇ ਚ ਜ਼ਰੂਰ। ਹਾਂ, ਬਹੁਤ ਆਪਣਾ ਫਰਜ਼, ਸਾਡੇ ਵਰਗੀ ਇਹਨਾਂ ਸੰਸਥਾਵਾਂ ਦੀ ਸਾਡੇ ਸਮਾਜ ਨੂੰ ਲੋੜ ਹੀ ਨਾ ਪਵੇ, ਇਸ ਤਰ੍ਹਾਂ ਅਰਦਾਸ ਕਰਦੇ ਹਾਂ। ਪਰ ਤੁਹਾਡੇ ਵਰਗੇ ਭੈਣਾਂ ਭਰਾਵਾਂ ਦਾ ਬਹੁਤ ਸਾਥ ਆ, ਜਿਹਦੇ ਕਰਕੇ ਏਡਾ ਪਰਿਵਾਰ ਚੱਲਦਾ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਮੈਂ ਖਾਲਸਾ ਭਾਜੀ, ਧੰਨਵਾਦ, ਧੰਨਵਾਦ। ਹਾਂਜੀ ਭੈਣ, ਨਾ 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 ਭੈਣ, ਆਹ ਕੰਮ ਨਾ ਕਰਿਆ ਕਰੋ, ਮੈਂ ਪਾਪੀ ਕਰ ਜੋਗੀ ਬੰਦਾ, ਆਹ ਕੰਮ ਨੀ ਕਰਨਾ। ਚਲੋ, ਹਾਂ ਮੈਂ ਪਛਾਣ ਲਿਆ, ਠੀਕ ਹੋ ਭੈਣੇ ਹੁਣ? ਚਲੋ ਮਹਾਰਾਜ ਚੜ੍ਹਦੀ ਕਰ, ਜਰੂਰ ਆਵਾਂਗੇ ਭੈਣੇ, ਸਤਿ ਸ਼੍ਰੀ ਅਕਾਲ ਭਾਈ, ਜਰੂਰ ਆਵਾਂਗੇ ਜੀ। ਕਿੰਨੀ ਤਰੀਕ ਦਾ? 26 ਤਰੀਕ ਦਾ, ਅਗਲੀ 8 ਨਵੰਬਰ ਦਾ।
ਕੋਈ ਨਾ ਭੈਣੇ ਅਸੀਂ ਆਵਾਂਗੇ ਮੈਨੂੰ ਹਮੇਸ਼ਾ ਇੱਥੇ ਆ ਕੇ ਫੀਲ ਹੁੰਦਾ ਕਿ ਮੈਂ ਆਪਣੇ ਪੇਕੀ ਆਈ ਹਾਂ ਜਿਉਂਦੇ ਵਾਸਤੇ ਦਾ ਮੇਰੀ ਭੈਣ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਇਸੇ ਤਰ੍ਹਾਂ ਹੀ ਪੇਕੇ ਅਸੀਂ ਬਣ ਸਕੀਏ ਤੁਹਾਡੇ ਭਰਾ ਬਣ ਸਕੀਏ ਪਾਲ ਐਂਟਰੀ ਪਾ ਕੇ ਨਾ ਐਡਰੈਸ ਵਗੈਰਾ ਲਿਖ ਲੈ ਨਾਲ ਨੰਬਰ ਲਿਖ ਲੈ ਨੋਟ ਕਰ ਹਾਂ ਇੱਕ ਮਿੰਟ ਕਰਦੇ ਦੋ ਮਿੰਟ ਬਾਅਦ ਠੀਕ ਬਹੁਤ ਸ਼ੁਕਰੀਆ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਪਹਿਲਾਂ ਹੀ ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਜੀ ਗੁਰਭੇਜ ਸਿੰਘ ਨੂੰ ਤੇ ਮਨਦੀਪ ਕੌਰ ਨੂੰ ਭਾਈ ਜਿਉਂਦੇ ਵਾਸਤੇ ਰਹੋ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਵਾਹਿ ਖਾਲਸਾ ਹਾਂ ਲੈ ਵੀਰੇ ਜਸਪ੍ਰੀਤ ਦੇ ਭਤੀਜਾ ਹੋਇਆ ਭਾਈ ਜਸਪ੍ਰੀਤ ਦੇ ਲੱਡੂ ਆ ਗਿਆ ਦੇਸੀ ਘਿਓ ਵਾਲੇ ਬਹੁਤ ਬਹੁਤ ਸ਼ੁਕਰੀਆ ਤੇਰਾ ਭਰਾਵਾ ਤੈਨੂੰ ਮੁਬਾਰਕਾਂ ਬਹੁਤ ਬਹੁਤ ਤੇਰੇ ਭਤੀਜਾ ਹੋਇਆ ਸੱਚੇ ਪਾਤਸ਼ਾਹ ਤੇਰੇ ਪਰਿਵਾਰ ਨੂੰ ਖੁਸ਼ੀਆਂ ਬਖਸ਼ਣ ਤੇਰਾ ਭਤੀਜਾ ਚੜ੍ਹਦੀ ਕਲਾ ਤੰਦਰੁਸਤੀ ਵਿਚ ਬਤੀਤ ਕਰੇ ਜੀਵਨ ਚੰਗਾ ਇੱਕ ਇਨਸਾਨ ਬਣੇ ਉਹ ਚੰਗਾ ਨੇਕ ਦਿਲ ਇਨਸਾਨ ਬਣੇ ਬਹੁਤ ਬਹੁਤ ਮੁਬਾਰਕ ਬਹੁਤ ਬਿਰਮੀ ਨੇ ਕਿੱਥੋਂ ਨਾ ਬਾਪੂ ਆ ਗਿਆ ਬਿੱਕੂ ਨੂੰ ਚੰਗਾ ਭਲਾ ਕਰਕੇ ਭੇਜਿਆ ਸੀ ਘਰੇ ਹੱਥ ਤੇ ਹੱਥ ਹੈ ਬਣਦਾ ਮੇਰੇ ਮਾਲਕ ਦੇ ਆਪੇ ਦੱਸੀ ਮਾਲਕ ਮੇਰੇ ਆਪੇ ਦੇ ਹੀ ਇਹ ਬਾਪੂ ਜੀ ਕਿਹੜੇ ਕਿਹੜੇ ਸਵਾਲ ਦੇਣਗੇ ਵੀ ਜਿਹੜੇ ਮੈਟ ਲੱਡੂ ਖਾਣੇ ਨੇ ਬੂੰਦੀਆਂ ਦੇ ਇਹਦੇ ਦੇਖਣਾ ਕੀ ਰਸ ਵੀ ਕਿੰਨੇ ਮੈਟ ਬਣਦੇ ਆ ਕਿੰਨੀ ਖੇਤੀ ਬਣਦੇ ਆ ਬਿੱਟੂ ਤੂੰ ਯਾਰ ਚੰਗਾ ਭਲਾ ਬੰਦਾ ਯਾਰ ਚੰਗਾ ਭਲਾ ਯਾਰ ਭੰਗ ਫੇਰ ਪੀਣ ਲੱਗ ਗਿਆ ਦਿਮਾਗ ਖਾ ਗਿਆ ਪੜਾਈ ਭੰਗ ਪੀਂਦਾ ਹੈ ਬਾਪੂ ਤੂੰ ਦੀਵਾਲੀ ਲੈਣੀ ਕਾ ਤੂੰ ਬੰਦ ਕਰਾਤੀ ਸੀ ਇਹਦੀ ਹੱਥ ਵੱਜਦਾ ਉਹਦਾ ਵਿੱਚ ਬਾਪੂ ਦੱਸਣਾ ਚਾਹੀਦਾ ਆਪਾਂ ਡਰਿੰਕ ਕਰਦੇ ਹਾਂ ਪੀਣੀ ਨੀ ਬਾਬੇ ਜਾਣਾ ਦੋ ਦਿਨ ਛੱਡ ਦੋ ਤਿੰਨ ਦਿਨ ਛੱਡ ਦੋ ਚੌਵੀ ਸੱਤਰ ਛੱਤੀ ਘੰਟੇ ਦਾ ਅਸਰ ਹੁੰਦਾ ਫਿਰ ਪੂਰਾ ਨਾ ਕੀ ਜਿਹੜਾ ਬੰਦਾ ਆਉਂਦਾ ਪੱਕੇ ਦਾ ਲੈਣਾ ਇਹਨਾਂ ਦਾ ਲਾਇਸੈਂਸ ਵੀ ਜਿਹੜਾ ਕਿਹੜਾ ਮਰਿਆ ਕਿਹੜਾ ਨਹੀਂ ਮਰਿਆ ਉਹ ਲਿਖਣਾ ਜ਼ਰੂਰੀ ਹੈ ਕੋਈ ਨਾ ਬਾਪੂ ਤਰਨ ਤੁਰਨ ਦੀ ਲੋੜ ਨੀ ਬਹਿਣਾ ਹੀ ਆ ਤੂੰ ਬਸ ਇਹਦਾ ਕੋਲੇ ਰਹਿਣਾ ਪਊ ਨਾਲ ਤੈਨੂੰ ਇਹਦੇ ਠੀਕ ਆ ਪੰਜ ਜਣੇ ਤੇ ਰੱਖਾਂਗੇ ਇਹਨੂੰ ਠੀਕ ਆ ਮੁੱਲਾਪੁਰ ਤੋਂ ਹੀ ਪੁੱਤ ਉਹਦੇ ਨੂੰ ਕਰ ਲਓ ਸਿਰ ਤੈਨੂੰ ਹੋ ਜਾਵੇ ਆਜਾ ਪੁੱਤ ਤੂੰ ਆਜਾ ਆਜਾ ਵੀ ਕਿਵੇਂ ਆ ਰੱਬਾ ਪ੍ਰਿੰਸਪ੍ਰੀਤ ਸਿੰਘ ਸਾਲ ਹੋ ਗਿਆ ਤਾਂ ਸਾਨੂੰ ਇੱਥੇ ਲਿਆਉਂਦੇ ਨੂੰ ਅਜੇ ਮਤਲਬ ਅੱਜ ਹੀ ਤੁਹਾਡੇ ਕੋਲ ਆਸ਼ੀਰਵਾਦ ਦਵਾਇਆ ਅਸੀਂ ਤੁਸੀਂ ਫਿਕਰ ਨਾ ਕਰੋ ਮਾਂ ਬਿਲਕੁਲ ਠੀਕ ਹੋ ਜਾਊਗਾ ਵੀਰਾ ਵਾਹਿਗੁਰੂ ਮਿਹਰ ਕਰ ਲਾਂਗੇ ਬਸ ਦਵਾਈ ਨਾ ਮੰਗ ਚਲੋ ਚੱਲ ਵੀ ਪ੍ਰਿੰਸਪ੍ਰੀਤ ਸਿੰਘ ਸਤਿ ਸ੍ਰੀ ਅਕਾਲ ਪੁੱਤ ਕਿਵੇਂ ਆ ਪਹਿਲਾਂ ਠੀਕ ਨੀ ਸੀ ਹੋਗੀ ਹੁਣ ਮੌਸਮ ਬਦਲ ਰਿਹਾ ਨਾ ਗਰਮੀ ਤੋਂ ਸਰਦੀ ਤੋਂ ਗਰਮੀ
गर्मी तो सर्दी जदों भी मौसम बदलदा जेडे इस तरह के पेशेंट है इन्हां नूं समस्या आउंदी आ घबराउणा नहीं कोई ना डॉक्टर ना गल करके कोई गल नहीं तू फिकर ना कर हजे तो अपने को दवाई लेंदे नूं बड़ा टाइम तो नहीं होया तू रह पेगी नाल फिर इत्थे जे तो नाल रह सकदी फिर तो आप चार दिन इत्थे रख लांगे कल्ली जवान कुड़ी नूं नहीं रखना तेन नाल रहना पैना पर जे तू रह सकती रख लेने पंचर कोई ना दवाई दवाने इन्हें ठीक हो जाना दवाई ना बंद करिए ठीक है हर जान के कोई ना दवाई करके माड़े मोटे आने डरना नहीं ठीक है कपड़े कद लाने तू कुे है कमलिया तू सियाणी धी है मेरी तू तेन मार कुटना थोड़ी है मारना थोड़ी है फिर कुटना ठीक हो जू फिर उन्हें ठीक नहीं हैगी पर जेड़ा कुटना गलत गल इन बिठा लो समझा लो बड़िया लो पर कुटो ना घर आला मारदेरा चाचा भी मार दिया मैं करू लोड चाचे गल सुन लो भेने अगली बार तो असि घरे आके देखांगे इनू जे इनू कोई मारूगा चाचा या डैडी या कोई होर असि ये बिलकुल नहीं बर्दाश्त करनी गल मेरी ये भैन है छोटी इनू कोई मार नहीं सकता घरद्या भी समझा दो तेन भी आखे लगना पैना फिर आखे लगेगी कोई वाहेगुरु वाहेगुरु कह कह दे वाहेगुरु किन्ना पढ़ी है तू दस पढ़ी है लै तू तो इन्नी पढ़ी लिखी कुड़ी है साडी है धी राणी इन्नी पढ़ी है आ मेहंदी का रंग लै भी गया तेरा मेहंदी लवाई सी तू फिर तू रह पा थोड़े दिन मुंडे नूं लै नाल इत्थे इहनूं भी रख लांगे नाल इत्थे कड़ी क्लास पढ़ता कोई ना एक दो दिन छुट्टी कर लूगा कौन नहीं आंदा आपां कड़ा महीना रखना करो गल करो गल ठीक है कोई ना रोना नहीं पुत रोना तेन कोई नहीं मारूगा असि तेरे नाल अच्छा तेन कोई नहीं मारूगा तेन मारूगा ना आ मेरा नंबर ले जा मेनू फोन करना तू अच्छा देखी फिर असि आंदे उत्थे पुलिस लैके आ नंबर देगा क्या मेरा ओए कार्ड दे दो कहने जो ठीक नहीं होंगी ओदो मारना नहीं ओदो प्यार ना समझाना है एक ना जान के कर दी है आ मेरा नंबर आ तू इत दसना वा तेरा ना की आ मनप्री का नंबर दे थले आले ते फोन करना व्हाट्सएप ते किसी तो भी करानी फोन डर दी क्या मेनू मैं मनप्रीत बोल दी मेनू कुटते मैं आऊंगा फिर उसे पुलिस लैके ठीक है देखी फिर मैं करदा लोट पुलिस लैके आवांगे असि ठीक है पर तू भी आके लगना ठीक है ओए किवें पुत्रा ओए ओए ना रब्बा ना ठीक है मेरा पुत मेरा सोना पुत नहीं तू पैरियां तरह लाया कर मेरे ओ मैं तेरे ला दूंगा रब को तू बहना तू बह जा तू बह जा हां ठीक पुछ इन्हों ने हूं क्या भी इलाज करा के पुछ लो डॉक्टर साहब आए मैडम सत्या ना सर और सर ठीक ठाक बहुत शुक्रिया ये साडे डॉक्टर साहब ने जी डॉक्टर राघव अरोड़ा जी एक संगत नु बेनती है साडी रुक जा एक मिनट संगत नु बेनती है डॉक्टर राघव अरोड़ा जी ने जी जेड़े पिछले लंबे समय तो साडे नाल गुरु के लंगरां दी ड्यूटी है जेड़ी कैंप दे विच निभा रहे ने
ਇੱਥੇ ਹਜ਼ਾਰਾਂ ਹੀ ਭੈਣ ਭਰਾ ਨੇ ਜਿਹੜੇ ਡਾਕਟਰ ਰਾਘਵ ਅਰੋੜਾ ਜੀ ਤੋਂ ਦਵਾਈ ਲੈ ਕੇ ਠੀਕ ਹੋਏ ਨੇ। ਲੰਗਰ ਦੇ ਰੂਪ ਦੇ ਵਿੱਚ ਵਰਤਾਈ ਜਾਂਦੀ ਪ੍ਰਸ਼ਾਦ ਦੇ ਰੂਪ 'ਚ ਦਵਾਈ ਇਹਨਾਂ ਰੱਬ ਵਰਗੇ ਡਾਕਟਰਾਂ ਵੱਲੋਂ ਉਹ ਦੱਸੀ ਜਾਂਦੀ ਆ। ਮੈਂ ਅੱਗੇ ਅਕਸਰ ਗੱਲ ਕਰਦਾ, ਇਕੱਲੀ ਦਵਾਈ ਨਹੀਂ ਦਵਾਵਾਂ ਵੀ ਕੰਮ ਕਰਦੀਆਂ, ਤੇ ਇਹਨਾਂ ਰੱਬ ਵਰਗੇ ਡਾਕਟਰਾਂ ਦੇ ਦਿਲ ਤੋਂ ਆਪਣੀ ਸਮਰੱਥਾ ਮੁਤਾਬਕ ਜਿਹੜੀ ਇਹ ਡਿਊਟੀ ਨਿਭਾਈ ਜਾਂਦੀ ਆ, ਉਹ ਵੀ ਇੱਕ ਬਹੁਤ ਵੱਡਾ ਕੰਮ ਕਰਦੀ ਆ ਤੁਹਾਡੀਆਂ ਜ਼ਿੰਦਗੀਆਂ 'ਚ। ਤੇ ਜੇ ਕੋਈ ਭੈਣ ਭਰਾ ਸਾਡਾ ਅੱਜ ਇੱਥੇ ਠੀਕ ਹੋ ਰਿਹਾ ਤਾਂ ਇਹਨਾਂ ਡਾਕਟਰ ਸਾਹਿਬਾਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ। ਪਹਿਲਾਂ ਸਭ ਤੋਂ ਸਾਨੂੰ ਡਾਕਟਰ ਮਮਤਾ ਸਿੰਗਲਾ ਮਿਲੇ ਸੀ ਜਦੋਂ ਸ਼ੁਰੂਆਤ ਹੋਈ ਸੀ ਕੈਂਪ ਦੀ 2017 'ਚ। ਜਦੋਂ ਮਰੀਜ਼ 250-300-400 ਮਰੀਜ਼ ਹੋ ਗਏ ਤਾਂ ਅਸੀਂ ਮਰੀਜ਼ ਵੰਡ ਲਏ, ਦੋ ਕੈਂਪ ਕਰਤੇ ਅੱਡੋ ਅੱਡ, ਫਿਰ 500 ਤੋਂ ਹੋਰ ਵੱਧ ਗਏ ਤਾਂ ਫਿਰ ਡਾਕਟਰ ਰਾਘਵ ਅਰੋੜਾ ਜੀ ਨਾਲ ਅਸੀਂ ਗੱਲ ਕੀਤੀ। ਇਹਨਾਂ ਨੇ ਬਿਨਾਂ ਕਿਸੇ ਝਿਜਕ ਤੋਂ ਸਾਨੂੰ ਹਾਂ ਕੀਤੀ ਵੀ ਮੈਂ ਇੱਕ ਦਿਨ ਮਹੀਨੇ ਦੇ ਵਿੱਚ ਆਇਆ ਕਰਾਂਗਾ। ਫਿਰ ਮਹੀਨੇ 'ਚ ਇੱਕ ਦੀ ਥਾਂ ਤੇ ਦੋ ਹੋ ਗਏ, ਹੁਣ ਮਹੀਨੇ 'ਚ ਦੋ ਕੈਂਪ ਲਾਉਣ ਆਉਂਦੇ ਨੇ। ਸਾਰਾ ਦਿਨ ਕਰੀਬ 300-400 ਮਰੀਜ਼ ਚੈੱਕਅਪ ਕਰਕੇ ਉਹਨਾਂ ਨੂੰ ਇਕੱਲੇ ਇਕੱਲੇ ਦੀ ਦੁੱਖ ਤਕਲੀਫ ਨੂੰ ਸੁਣ ਕੇ ਦਵਾਈਆਂ ਲਿਖ ਕੇ ਦੇ ਕੇ ਜਾਣੀਆਂ, ਉਹ ਦਵਾਈਆਂ ਲੰਗਰ ਦੇ ਰੂਪ 'ਚ ਅਸੀਂ ਅੱਗੇ ਤੁਹਾਡੇ ਤੱਕ ਪਹੁੰਚਾਉਂਦੇ। ਅਰਦਾਸ ਕਰਿਓ ਡਾਕਟਰ ਰਾਘਵ ਅਰੋੜਾ ਜੀ ਦੇ ਪਰਿਵਾਰ ਵਾਸਤੇ, ਇਹਨਾਂ ਦੇ ਮਾਤਾ ਜੀ ਬਿਮਾਰ ਚੱਲ ਰਹੇ ਨੇ, ਉਹਨਾਂ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ, ਕਿਉਂਕਿ ਪੁੱਤ ਲਈ ਇੱਕ ਮਾਂ ਰੱਬ ਦਾ ਰੂਪ ਆ। ਤੇ ਉਹ ਮਾਂ ਜਿਸ ਦਿਨ ਡਾਕਟਰ ਸਾਹਿਬ ਨੇ ਸਾਨੂੰ ਕਾਲ ਕੀਤੀ ਸੀ, ਮੇਰੇ ਮਾਤਾ ਜੀ ਬਿਮਾਰ ਨੇ, ਉਹਨਾਂ ਨੂੰ ਕੈਂਸਰ ਵਰਗੀ ਇੱਕ ਭਿਆਨਕ ਬਿਮਾਰੀ ਡਿਟੈਕਟ ਹੋਈ ਆ, ਇਹਨਾਂ ਤੋਂ ਬੋਲਿਆ ਨਹੀਂ ਸੀ ਜਾ ਰਿਹਾ, ਪਰ ਉਸ ਵਾਹਿਗੁਰੂ ਦੀ ਕਿਰਪਾ, ਉਸ ਭਗਵਾਨ ਦੀ ਮਿਹਰ ਸਦਕਾ, ਤੁਹਾਡੀਆਂ ਦੁਆਵਾਂ ਅਰਦਾਸਾਂ ਸਦਕਾ ਹੁਣ ਜੀਰੇ ਇਲਾਜ ਨੇ। ਅੱਗੋਂ ਵੀ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੀ ਲੋੜ ਆ ਅਸੀਸਾਂ ਦੀ। ਮਾਤਾ ਜੀ ਲਈ ਅਰਦਾਸ ਕਰਿਓ, ਠੀਕ ਹੋ ਕੇ ਤੰਦਰੁਸਤ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰਨ। ਸਾਡੇ ਡਾਕਟਰ ਸਾਹਿਬ ਸਾਡੇ ਨਾਲ ਜੁੜ ਕੇ ਇੱਦਾਂ ਹੀ ਸੇਵਾ ਕਰਦੇ ਰਹਿਣ। ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਥੈਂਕ ਯੂ ਵੈਰੀ ਮਚ। ਇੱਕ ਤੁਹਾਡਾ ਉਸ ਦਿਨ ਸਨਮਾਨ ਰਹਿ ਗਿਆ, ਤੁਸੀਂ ਚਲੇ ਗਏ ਸਰ, ਤੇ ਆ ਜਾਓ ਅੱਗੇ ਨਾਲ ਨੂੰ ਆ ਜਾਓ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਤੇ ਜੇ ਕਿਸੇ ਭੈਣ ਭਰਾ ਨੇ ਡਾਕਟਰ ਰਾਘਵ ਅਰੋੜਾ ਜੀ ਨੂੰ ਸਿੱਧਾ ਵੀ ਮਿਲਣਾ ਚਾਹੁੰਦੇ ਨੇ, ਕਈ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਸਾਨੂੰ ਲਾਈਵ ਦੇਖਦੇ ਨੇ, ਉਹ ਇੱਥੇ ਕੈਂਪ 'ਚ ਨਹੀਂ ਆਉਣਾ ਚਾਹੁੰਦੇ, ਕਿਸੇ ਦੀ ਮਜਬੂਰੀ ਆ, ਕੋਈ ਆਪਣੇ ਆਪ ਨੂੰ ਇਹ ਸਮਝਦਾ ਵੀ ਨਹੀਂ ਮੈਂ ਆਪਦੀ ਦਵਾਈ ਆਪ ਲੈ ਸਕਦਾ ਸਿੱਧੀ, ਤਾਂ ਡਾਕਟਰ ਰਾਘਵ ਅਰੋੜਾ ਜੀ ਦੀਪਕ ਹਸਪਤਾਲ ਦੇ ਵਿੱਚ ਹੁੰਦੇ ਨੇ, ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਉੱਥੇ ਚੈੱਕਅਪ ਕਰਦੇ ਨੇ ਮਰੀਜ਼ਾਂ ਦਾ, ਤੇ ਤੁਸੀਂ ਉੱਥੇ ਜਾ ਕੇ ਸਿੱਧਾ ਵੀ ਇਹਨਾਂ ਨੂੰ ਮਿਲ ਸਕਦੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਹਾਂ ਵੀ ਅਜੇ ਕੁਮਾਰ ਦੱਸ ਕਿਵੇਂ ਆ, ਠੀਕ ਆ ਡੈਡੀ, ਠੀਕ ਆ ਤੇਰੇ? ਹਾਂਜੀ। ਇਹ ਅਜੇ ਕੁਮਾਰ ਆ ਜੀ, ਇਹ ਦਾਦੀ ਆ ਅਜੇ ਦੀ ਨਾਲ, ਅਜੇ ਇਹਨੂੰ ਬੰਨ ਕੇ ਲੈ ਕੇ ਆਏ ਸੀ, ਲੱਤਾਂ ਵੀ ਬੰਨੀਆਂ ਹੋਈਆਂ ਸੀ ਮੰਜੇ ਨਾਲ, ਬਾਹਾਂ ਵੀ ਬੰਨੀਆਂ ਹੋਈਆਂ ਸੀ, ਤੇ ਅੱਜ ਉਹ ਅਜੇ ਦਵਾਈ ਲੈਣ ਆਉਂਦਾ, ਬਿਲਕੁਲ ਠੀਕ ਆ, ਤੰਦਰੁਸਤ ਆ, ਨਾਲ ਦਾਦੀ ਆ। ਹੁਣ ਇਹਦਾ ਡੈਡੀ ਬਿਮਾਰ ਆ ਬਹੁਤ, ਉਹਦੀਆਂ ਦੋਨੇ ਲੱਤਾਂ ਵੀ ਹੈ ਨੀ ਵਿਚਾਰੇ ਦੀਆਂ। ਹਾਂ ਉਹਨੂੰ ਲਿਆਏ ਹੋ ਕਿ ਨਹੀਂ ਹੁਣ ਇਹਦੇ ਡੈਡੀ ਨੂੰ? ਕੀ ਹੋ ਗਿਆ? ਹਾਂ ਠੀਕ ਆ ਸੰਜੇ, ਤੂੰ ਸਲਮਾਨ ਖਾਨ ਬਣ ਜਾ, ਕੋਈ ਗੱਲ ਨੀ, ਪਰ ਆਹ ਲਾ ਦੇ ਪੁੱਤ, ਗਰਾਰੀ ਜੀ ਤਿੱਖੀ ਬਹੁਤ ਆ, ਜਦੋਂ ਮੈਂ ਫੜੀ ਮੇਰੇ ਵੀ ਚੁਭਗੀ ਕਿ ਕਿਸੇ ਬੱਜ ਗਈ ਪੁੱਤ, ਵੱਢ ਦੂ ਕਿਸੇ, ਹਾਂ ਮੈਨੂੰ ਦੇ ਦੇ ਯਾਰ, ਮੈਂ ਪਾ ਲਿਆ ਕਰੂੰਗਾ, ਠੀਕ ਆ। ਚੱਲ ਇਹ ਤਾਂ ਸਲਮਾਨ ਖਾਨ ਬਣਦਾ ਹੈ ਬਾਬਾ ਜੀ, ਸਾਡੀ ਅਰਜੋ ਬਾਈ ਜੀ ਹੋਰ ਸੁਣੋ ਮੇਰੇ ਬੇਟੇ, ਸਾਡੀ ਕੱਲ ਪੈਸੇ ਨਿਕਲ ਗਏ ਆ ਕਿੱਥੋਂ, ਆਧਾਰ ਕਾਰਡ ਤੇ ਮੁਕਤਸਰ ਦੇ ਅੱਗੇ ਤੋਂ, ਅੱਜ ਕੱਲ ਰਾਤ ਆਉਂਦੇ ਹੋਏ ਆਂਦੇ, ਹਾਂ ਆਇਆ ਸੀ, ਕੋਈ ਨਾ ਤੈਨੂੰ ਕਿਰਾਇਆ ਦੇ ਕੇ ਭੇਜਾਂਗੇ ਮੈਂ, ਆਧਾਰ ਕਾਰਡ ਸੀ ਕੱਪ ਦੇ, ਕੱਪ ਦੀ ਦਵਾਈ ਵਾਲਾ ਕਾਰਡ ਸੀ, ਹੱਥ ਨਾਲ ਲੱਗਿਆ 2-2.5 ਹਜ਼ਾਰ ਸੀ, ਤੇ 25 ਨਹੀਂ ਛੱਡੀ ਕਿਸੇ ਨੂੰ, ਨਾ ਸੀ ਤੇ ਨਾ ਜਾਵਾਂ, ਮੇਰਾ ਆਧਾਰ ਕਾਰਡ ਵੀ ਗੰਮ ਹੋ ਗਿਆ, ਹੋਰ ਗੰਮ ਹੋ ਗਿਆ। ਚਲੋ ਬੜੀ ਮਾੜੀ ਗੱਲ ਆ, ਕਿੱਥੇ ਚੋਰੀ ਹੋਇਆ? ਮੁਕਤਸਰ ਦੇ ਅੱਡੇ। ਮੁਕਤਸਰ? ਹਾਂ। ਅੱਡੇ ਤੇ? ਹਾਂ। ਉੱਥੇ ਸੌਂ ਗਏ ਤੁਸੀਂ? ਨਹੀਂ ਸੁੱਤੇ ਨਹੀਂ, ਵਿੱਚੋਂ ਹੀ ਕਿਸੇ ਗਾਰਡ ਨੇ, ਬੈਠੇ ਬੈਠੇ ਅੰਦਰ ਹੀ ਕਿੱਟ ਵਿੱਚੇ, ਕੱਲ ਬੱਸ ਚੜਨ ਲੱਗਿਆ ਨਾ, ਉਦੋਂ ਕਿਸੇ ਨੇ ਗਾਰਡ ਲਿਆ, ਭੀੜ ਸੀ ਤੇ ਬੱਸ ਦੇ ਵਿੱਚ ਬੈਗ ਵਿੱਚੋਂ ਹੀ ਗਾਰਡ ਲਿਆ, ਇਹ ਤੇ ਕਿਸੇ ਦੀ ਸਾਰੀ ਉਹਦੇ ਚ ਸਾਰਾ ਸਮਾਨ। ਦੇਖੋ ਵਿਚਾਰੀ ਦਾਦੀ ਆਪਦੇ ਪੋਤੇ ਨੂੰ ਲੈ ਕੇ ਆਉਂਦੀ ਹੈ, ਇੱਥੇ ਸੰਗਲ ਨਾਲ ਬੰਨਿਆ ਹੋਇਆ ਸੀ ਕਿਸੇ ਟਾਈਮ ਪੋਤਾ, ਤੇ ਅੱਜ ਦਵਾਈ ਲੈਣ ਆਉਂਦੀ ਸੀ, ਕੱਲ ਸ਼ਾਮ ਨੂੰ ਮੁਕਤਸਰ ਅੱਡੇ ਦੇ ਉੱਤੇ ਪਿੱਛੇ ਕਿੱਟ ਪਾਈ ਹੋਈ ਸੀਗੀ, ਕਿਸੇ ਨੇ ਬਲੇਡ ਮਾਰ ਕੇ ਕੱਢ ਲਿਆ, ਜੈਪ ਖੋਲ ਕੇ ਕੱਢ ਲਿਆ,
आधार कार्ड सी बेचारी दे भी कढ लिया, कार्ड सीगा पैसे सी थोड़े बहुते वह भी कढ ले। चलो पैसे तो बंदा कमा लूगा, आधार कार्ड वगैरा बनाने बुजुर्गों लई बहुत औखे हुंदे आ, सरकारी दफ्तर च गेड़े कढ़ने। ना मां ऐ ना कह, तू शर्म वाली च केड़ी गल, तू असि तेरे पुत मां मावां जिन्नी की मदद कि लगू कराया तीन जने ले मां 1000 रुपया ले ला उधारा कोई ना मां मोड़ दे कोई ना चंगा बेबे दे जी दे जी सताल भाई सताल ना जी ना हो भीरे ठीक हो से ठीक आ फर्क दवाई नाल गंगानगर किन्ने पेपर दिते वैकेंसी सब कुछ उस तों बाद पढ़ाई दे नाल नाल जॉब की करी जॉब नहीं करी अप्लाई कीती सी दुकानदारी करना ठीक है साडे नाल रह के सेवा करा दे हैं साडे कोल रह के सेवा करा लेगा थानू लोड़ आ तुहाडी घरे कौन आ उन्हां तों पुछना फोन ला के पुछ लेने माता तो पुछ ला फोन ला के पुछ लेने पिता जी तो मां नु नहीं पुछना हैं कोई ना मां इहदे वास दी गल नहीं हैगी ते कोई ना वाहिगुरु मेहर करनगे तुसी हजे एक महीना होया दवाई लई नु तुसी देखोगे तेरे पुत ने जमा ठीक हो जाना जमा ठीक हो जाए तू फिक्र ना कर 25 साल हो गया तू देखी चली आने वाले 25 महीनों च कितना कुछ होना जे तेन ज्यादा दिक्कत लगती है दवाई तो खा लेंगे ठीक ठाक भाई अपना मनजीत कौर अपना इतने लेके आए तो 3 महीने हो गए घरे दवाई खा लेने फिर हजे घरे दवाई खवाओ इन्हां कोई प्रॉब्लम नहीं की नाम वीर जी थोड़ा रविंदर सिंह वीरे थोड़ा जो थोन ठीक लगे तुम साडे को आ जाओ फिर थोड़े दिन सेवा करा जाओ साडे नाल रह के करा जाओगे पिता जी नूं पुछ लियो अगले कैंप ते फिर पुछ के आयो अच्छा फिर आप अगले कैंप ते मिलांगे रविंदर वीरे ठीक है वाहेगुरु मेहर करन मेरे वीरे नूं तंदुरुस्ती बख्शन चढ़दी कला बख्शन सब होगा मां फिक्र क्यों करदी है तू फिक्र ना कर मां रविंदर पुत ने तेरे नूं जमा ठीक हो जाना ठीक है मांग मांग के जावां ना सब वाहेगुरु मेहर करन के एक कर्मां दे कुछ समय है मां कोई ना वीरे घबराओ ना तुसीं वीरे ने ठीक हो जाना जमा ठीक है जी फिकर ना कर दो मिलदे हां जी सत श्री अकाल ठीक है जी चक्के
ਉੱਪਰ ਕਰ ਲਓ ਵੀਲ ਚੇਅਰ ਜਾਂਦਾ ਫਿਰ ਮਾਂ ਇੱਕ ਮਿੰਟ ਪਿੱਛੇ ਕਰਿਓ ਪੈਰ ਪੈਰ ਪਿੱਛੇ ਕਰ ਲਓ ਮਾਂ ਸੱਟ ਨਾ ਲੱਗ ਜੇ ਹਾਂਜੀ ਕਿੱਥੋਂ ਆਏ ਤੂੰ ਲੁਧਿਆਣੇ ਤੋਂ ਇਹਨਾਂ ਨੂੰ ਫਿਰ ਏਦਾਂ ਬੰਨ ਕੇ ਰੱਖਣਾ ਪੈਂਦਾ ਠੀਕ ਹੋ ਗਏ ਸੀਗੇ ਇਹ ਪਿਛਲੇ ਸਾਲ ਤਾਂ ਪੂਰਾ ਗਰਮੀਆਂ ਬੰਨ ਕੇ ਰੱਖਣਾ ਪਿਆ ਪੂਰੀ ਗਰਮੀ ਤੇ ਠੰਡ ਠੀਕ ਹੋ ਗਈ ਭੁੱਲ ਜਾਂਦੇ ਨੇ ਤੁਹਾਨੂੰ ਵੀ ਹਾਂਜੀ ਹਾਂਜੀ ਨਾਮ ਨੂਮ ਵੀ ਭੁੱਲ ਜਾਂਦੇ ਆ ਸਾਰਾ ਦੇਖੋ ਇਹਨਾਂ ਨੂੰ ਡਿਮੈਂਸ਼ੀਆ ਵਾ ਬਿਮਾਰੀ ਇਹ ਜਿਹਦੇ ਵਿੱਚ ਬਜ਼ੁਰਗਾਂ ਨੂੰ ਇਸ ਉਮਰ ਚ ਜਦੋਂ ਕੋਈ ਵੱਡਾ ਸ਼ੌਕ ਲੱਗਦਾ ਟੈਨਸ਼ਨ ਲੈ ਜਾਂਦੇ ਆ ਉਹਦੇ ਨਾਲ ਬਿਮਾਰੀ ਹੋ ਜਾਂਦੀ ਹੈ ਹੁਣ ਸਾਡੇ ਕੋਲ ਪਹਿਲੀ ਵਾਰ ਆਏ ਤੁਸੀਂ ਇੱਥੇ ਹਾਂ ਪਰ ਉਹ ਐਕਸੀਡੈਂਟ ਤੋਂ ਬਾਅਦ ਨਾ ਬੁਲਾਰੇ ਦੇ ਮੈਂ ਗਿਆ ਸੀ ਵਿਜ਼ਿਟ ਕਰ ਲੈਣਾ ਤਾਂ ਅੱਛਾ ਜੀ ਉਦੋਂ ਤੇ ਬੰਨੇ ਸੀ ਬਹੁਤ ਮਾੜੀ ਹਾਲਤ ਜੀ ਭਾਈ ਜੀ ਬਹੁਤ ਧੰਨਵਾਦ ਤੁਹਾਡਾ ਕੁੰਡੀ ਸਾਹਿਬ ਹਨਾ ਤੁਸੀਂ ਘਰੇ ਵੀ ਜਾ ਕੇ ਆਏ ਹੋ ਤੇ ਦੇਖੋ ਵੀਰੇ ਏਦਾਂ ਗੱਲ ਜੇ ਤਾਂ ਤੁਹਾਨੂੰ ਲੱਗਦਾ ਵੀ ਘਰੇ ਦਵਾਈ ਨਹੀਂ ਖਾਣਗੇ ਤੁਹਾਡੇ ਤੋਂ ਫਿਰ ਤਾਂ ਆਪਾਂ ਇੱਥੇ ਥੋੜੇ ਦਿਨ ਰੱਖ ਲੈਣੇ ਇਹਨੂੰ ਨਾਲ ਰਹਿਣਾ ਪਊਗਾ ਪਿਆਣੇ ਨੂੰ ਤੇ ਜੇ ਤੁਹਾਨੂੰ ਲੱਗਦਾ ਵੀ ਘਰੇ ਤੁਸੀਂ ਦਵਾਈ ਖਵਾ ਸਕਦੇ ਹੋ ਤਾਂ ਦਵਾਈ ਦੇ ਦਿੰਦੇ ਕੋਈ ਨਾ ਜੀ ਆਪਾਂ ਇਹਨਾਂ ਨੂੰ ਇੱਥੇ ਰੱਖਦੇ ਹਾਂ ਥੋੜੇ ਦਿਨ ਤੁਹਾਨੂੰ ਨਾਲ ਇੱਕ ਜਾਣੇ ਰਹਿਣਾ ਪਊਗਾ ਆਪਾਂ ਇਹਨਾਂ ਲਈ ਦਵਾਈ ਸ਼ੁਰੂ ਕਰਾਉਣੇ ਇੱਥੇ ਠੀਕ ਹੋ ਜਾਣਗੇ ਕੀ ਨਾਂ ਇਹਨਾਂ ਦਾ ਦਲਜੀਤ ਸਿੰਘ ਜਗਜੀਤ ਸਿੰਘ ਕੀ ਕੰਮ ਕਰਦੇ ਸੀ ਇਹ ਜੌਬ ਕਰਦੇ ਸੀ ਡਰਾਈਵਰੀ ਕਰਦੇ ਸੀਗੇ ਕਾਦੀ ਗੱਡੀ ਚਲਾਉਂਦੇ ਸੀਗੇ ਨੈਰੋ ਗੱਡੀ ਚਲਾਉਂਦੇ ਸੀਗੇ ਆਮ ਨਾਰਮਲ ਗੱਡੀ ਚਲਾਉਂਦੇ ਬਾਪੂ ਜੀ ਜਗਜੀਤ ਸਿੰਘ ਜੀ ਬਾਪੂ ਜਗਜੀਤ ਸਿੰਘ ਜੀ ਸਤਿ ਸ੍ਰੀ ਅਕਾਲ ਕੀ ਨਾਂ ਤੁਹਾਡਾ ਬਾਪੂ ਇੱਧਰ ਦੇਖਿਓ ਮੇਰੇ ਵੱਲ ਬਾਪੂ ਕਿੰਨੇ ਬੱਚੇ ਆ ਤੁਹਾਡੇ ਬੱਚੇ ਕਿੰਨੇ ਆ ਉਹਦਾ ਤੁਸੀਂ ਅਡਾਪਟ ਕੀਤੇ ਤੁਸੀਂ ਹਸਬੈਂਡ ਵਾਈਫ ਤੁਹਾਡੇ ਸਿਸਟਰ ਆ ਤੁਹਾਡੇ ਅੱਛਾ ਤੁਹਾਡੇ ਫੁੱਫੜ ਜੀ ਨੇ ਤੁਸੀਂ ਅਡਾਪਟਡ ਗਰਲ ਨੂੰ ਠੀਕ ਹੈ ਚਲੋ ਪਹਿਲਾਂ ਤਾਂ ਬਹੁਤ ਸ਼ੁਕਰੀਆ ਭੈਣੇ ਤੂੰ ਆਪਣਾ ਪੁੱਤ ਹੋਣ ਦਾ ਫਰਜ਼ ਨਿਭਾ ਰਹੀ ਆ ਨਾ ਬਾਈ ਤੁਹਾਡਾ ਵੀ ਬਹੁਤ ਸ਼ੁਕਰੀਆ ਮੈਂ ਨਾਲ ਹੀ ਰਹਿ ਰਿਹਾ ਜੀ ਬਹੁਤ ਚੰਗੀ ਗੱਲ ਆ ਇਹ ਰੱਬ ਦੀ ਸੇਵਾ ਮਿਲੀ ਹੋਈ ਆ ਤੁਹਾਨੂੰ ਇਹ ਸਮਝ ਲਿਓ ਇਹ ਗੱਲ ਨੂੰ ਵੀ ਇਹਨਾਂ ਦਾ ਸਮਾਂ ਜਿੰਨਾ ਹੈਗਾ ਹੀ ਹੈਗਾ ਤੁਹਾਡਾ ਆਉਣ ਵਾਲਾ ਸਮਾਂ ਬਹੁਤ ਚੰਗਾ ਹੋਊਗਾ ਜਿਹੜੀ ਤੁਸੀਂ ਇਹ ਸੇਵਾ ਕਰ ਤੇ ਕੋਈ ਗੱਲ ਨੀ ਅਸੀਂ ਵੀ ਤੁਹਾਡੇ ਨਾਲ ਆ ਵੀਰੇ ਅਸੀਂ ਜੋ ਵੀ ਮਦਦ ਕਰ ਸਕੀਏ ਠੀਕ ਹੈ ਵੀਰ ਜੀ ਕੋਈ ਨਾ ਮਹਾਰਾਜ ਮਿਹਰ ਕਰਨਗੇ ਲੈ ਕੇ ਚੱਲੋ ਆ ਜਾਓ ਐ ਲੈ ਆਓ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਮਾਤਾ ਜੀ ਠੀਕ ਹੋ ਮਾਤਾ ਜੀ ਸਰਵਿਸ ਕਰਦੇ ਸੀ ਪਹਿਲਾਂ ਜੀ 2020 ਦੇ ਵਿੱਚ ਜਾ ਰਹੇ ਆ 2020 ਤੋਂ ਬਾਅਦ ਇੱਕਦਮ ਹੌਲੀ ਹੌਲੀ ਡਾਊਨ ਹੋਏ ਬਹੁਤ ਜ਼ਿਆਦਾ ਡਿਪਰੈਸ਼ਨ ਚੱਲ ਰਿਹਾ ਉਹਨਾਂ ਦਾ ਜਿਹੜਾ ਲਾਈਫ ਟਾਈਮ ਹੁਣ ਤੱਕ ਟਾਈਮ ਚੱਲਦਾ ਉਹ ਬਿਲਕੁਲ ਭੁੱਲ ਜਾਂਦੇ ਆ ਪਿਛਲਾ ਟਾਈਮ ਯਾਦ ਕਰਦੇ ਡਿਮੈਂਸ਼ੀਆ ਜੀ ਇਹ ਬਿਮਾਰੀ ਇਹਨਾਂ ਦੇ ਵੱਸ ਦੀ ਗੱਲ ਨਹੀਂ ਸ਼ੌਕ ਲੱਗਿਆ ਕਿਸੇ ਚੀਜ਼ ਦੀ ਟੈਨਸ਼ਨ ਲੈ ਗਏ ਇਹ ਪਹਿਲਾਂ ਨਾ ਇਹਨਾਂ ਦੀ ਮੈਰਿਜ ਪਹਿਲਾਂ ਨੋਲੇਜ ਹੋਈ ਸੀ ਉਹ ਡੈਥ ਹੋ ਗਈ ਸੀ ਬੇਟੀ ਦੀ ਵੀ ਉਹਨਾਂ ਦੀ ਉਹਨਾਂ ਦੀ ਜੌਬ ਕਰਦੇ ਸੀਗੇ ਫਿਰ ਮੈਂ ਸੈਕਿੰਡ ਮੈਰਿਜ ਤੋਂ ਹੈ ਵੀ ਇਹਨਾਂ ਦਾ ਬੇਟੀ ਵਿੱਚ ਅੱਗੇ ਆ ਉਹਨਾਂ ਦੀ ਮਾਂ ਉਹਦੇ ਕਰਕੇ ਸ਼ੋਰ ਰੱਖਿਆ ਬਸ ਹੁੰਦੇ ਆ ਕਦੇ ਗੁੱਸੇ ਜਾ ਕੇ ਸਾਰਾ ਕੁਝ ਭੰਨੀ ਜਾਂਦੇ ਆ ਕਦੇ ਕਹਿੰਦੇ ਘਰੋਂ ਨਿਕਲੋ ਸਾਡਾ ਤੁਸੀਂ ਤੁਹਾਡੇ ਸਟੈਪ ਮਦਰ ਨੇ ਇਹਨਾਂ ਦੇ ਆਪਦਾ ਬੱਚਾ ਕੋਈ ਨਹੀਂ ਹੱਸਿਆ ਬੱਚਾ ਇੱਕ ਗੁੜੀਆ ਸੀਗੀ ਛੋਟੇ ਹੁੰਦੇ ਜਾ ਡੈਥ ਹੋ ਗਈ ਤੇ ਤੁਸੀਂ ਕਿੰਨੇ ਭੈਣ ਭਰਾ ਹੋ ਦੋ ਭਾਈ ਦੋ ਭਰਾ ਤੁਹਾਡੇ ਫਾਦਰ ਸਾਹਿਬ ਫਾਦਰ ਸਾਹਿਬ ਉਹ ਕੀ ਕਰਦੇ ਨੇ ਪਾਪਾ ਗ੍ਰੰਥੀ ਦੇ ਸਿੰਘ ਸਾਹਿਬ ਦੁਆਰਾ ਬਠਿੰਡਾ ਚ ਉਹਨਾਂ ਦੇ ਮਾਂ ਸਤਿ ਸ੍ਰੀ ਅਕਾਲ ਕੀ ਨਾਮ ਆ ਤੇਰਾ ਹਰਜੀਤ ਕੌਰ ਹੈ ਹਰਜੀਤ ਕੌਰ ਆ ਬਾਈ ਜੀ ਮੇਰਾ ਹਰਜੀਤ ਕੌਰ ਪੇਕੇ ਕਿੱਥੇ ਤੇਰੇ ਇੱਥੇ ਹੀ ਆ ਬਠਿੰਡੇ ਚ ਬਠਿੰਡੇ ਕਿਹੜਾ ਪਿੰਡ ਹੈ ਮੈਣਾ ਚੌਂਕ ਚੱਲ ਮੈਣਾ ਮੈਣਾ ਚੌਂਕ ਪਹਿਲਾਂ ਘਰ ਸੀਗਾ ਹੁਣ ਧੋਬੀ ਵਾਲੇ ਰਹਿੰਦੇ ਆ ਵੈਸੇ ਤੁਹਾਡੇ ਚੌਣੇ ਤੁਹਾਡੇ ਪਿਤਾ ਜੀ ਦਾ ਕੀ ਨਾਮ ਕੀ ਨਾਮ ਉਹਨਾਂ ਦਾ ਤੁਹਾਡੇ ਪਿਤਾ ਜੀ ਦਾ ਹਰਦੇਵ ਸਿੰਘ ਸੀ ਹਰਦੇਵ ਸਿੰਘ ਇਹ ਕੌਣ ਆ ਇਹਦਾ ਕੀ ਨਾਮ
ਕੁਲਵਿੰਦਰ ਠੀਕ ਦੱਸ ਰਹੇ ਸਾਡੇ ਕੋਲ ਪਹਿਲੀ ਵਾਰ ਆਏ ਤੁਸੀਂ ਤੁਸੀਂ ਦਵਾਈ ਸ਼ੁਰੂ ਕਰਾਓ ਵਾਹਿਗੁਰੂ ਕਿਰਪਾ ਕਰ ਦੀਏ ਫਿਕਰ ਹੀ ਨਾ ਕਰੋ ਠੀਕ ਹੈ ਮਾਂ ਪ੍ਰਸ਼ਾਦਾ ਭਾਈ ਗੁਰੂ ਦਾ ਲੰਗਰ ਤਿਆਰ ਆ ਪ੍ਰਸ਼ਾਦਾ ਛਕਣਾ ਜਿਹੜੇ ਭੈਣ ਭਰਾਵਾਂ ਨੇ ਛਕ ਸਕਦੇ ਹੋ ਤੇ ਜਿਹੜੇ ਪ੍ਰਸ਼ਾਦਾ ਛਕਾਉਣ ਦੀ ਸੇਵਾ ਦੇ ਵਿੱਚ ਮੁੰਡੇ ਵਲੰਟੀਅਰ ਲੱਗੋ ਨਾਲ ਭਾਈ ਉਹ ਵੀ ਸੇਵਾਦਾਰਾਂ ਨੂੰ ਬੇਨਤੀ ਹੈ ਨਾਲ ਪ੍ਰਸ਼ਾਦਾ ਪ੍ਰਤਾਪ ਲਾ ਕੇ ਗੁਰੂ ਦਾ ਲੰਗਰ ਤਿਆਰ ਹੋ ਗਿਆ ਉੱਥੇ ਸਾਡਾ ਟੀਮ ਦਾ ਮੈਂਬਰ ਆ ਮਨਰਾਜ ਸਿੰਘ ਉਹਨੂੰ ਮਿਲੋ ਜਾ ਕੇ ਤੇ ਮਿਲ ਕੇ ਉਹਦੇ ਕੋਲੇ ਉਹਦਾ ਸਾਥ ਦਿਓ ਗੋਲਡੀ ਅਪੀਲ ਛੰਨਾ ਤੋਂ ਉਹ ਲੰਗਰ ਪ੍ਰਸ਼ਾਦੇ ਦੀ ਸੇਵਾ ਕਰਾਉਂਦਾ ਉਹਨੂੰ ਮਿਲ ਲਓ ਉਹਨਾਂ ਦੀ ਟੀਮ ਚ ਸ਼ਾਮਿਲ ਹੋਵੋ ਜੀ ਕੋਈ ਨਾ ਭਈਆ ਸਤਿ ਸ੍ਰੀ ਅਕਾਲ ਠੀਕ ਹੈ ਭਾਈ ਠੀਕ ਹਾਂਜੀ ਹਾਂਜੀ ਮਾਂ ਸਤਿ ਸ੍ਰੀ ਅਕਾਲ ਇੱਥੇ ਸਾਡੇ ਕੋਲੋਂ ਠੀਕ ਹੈ ਫਰਕ ਆ ਠੀਕ ਹੈ ਕੋਈ ਨਾ ਕੰਮ ਕਾਰ ਤੁਹਾਨੂੰ ਲਾਉਣਾ ਪੈਣਾ ਥੋੜਾ ਜਿਹਾ ਕੰਮ ਤੇ ਲਾਓ ਇਹਨੂੰ ਮਾੜਾ ਮੋਟਾ ਕਰਦਾ ਰਹਿਣਾ ਸਾਡੇ ਕੋਲੇ ਰਹਿ ਕੇ ਕੰਮ ਕਰਾਏਗਾ ਸਾਡੇ ਕੋਲੇ ਹੈ ਕੀ ਨਾਂ ਤੇਰਾ ਨਾ ਕੀ ਆ ਕੋਈ ਨਾ ਮਾਂ ਤੁਸੀਂ ਥੋੜੇ ਦਿਨ ਰੱਖੋ ਅਜੇ ਜੇ ਲੋੜ ਲੱਗੂਗੀ ਰੱਖ ਲਾਂਗੇ ਕੋਈ ਜੇ ਲੋੜ ਲੱਗੂਗੀ ਨਾ ਹਜੇ ਥੋੜਾ ਟਾਈਮ ਘਰੇ ਕੰਮ ਕਰਾਉਣ ਤੇ ਲਾਓ ਮਾੜਾ ਮੋਟਾ ਇਹਨੂੰ ਉਹ ਕਰਿਆ ਕਰੋ ਘਰ ਦੇ ਥੋੜੇ ਥੋੜੇ ਕੰਮ ਕਰਾਓ ਉਹ ਦਵਾਈ ਕਰਕੇ ਆ ਕਮਜ਼ੋਰੀ ਨੀ ਹੈਗੀ ਦਵਾਈ ਕਰਕੇ ਆ ਡਾਕਟਰ ਨੂੰ ਦੱਸੋ ਤੁਸੀਂ ਠੀਕ ਹੋ ਜਾਣਾ ਸਭ ਠੀਕ ਹੋ ਜਾਊ ਸਤਿ ਸ੍ਰੀ ਅਕਾਲ ਪੁੱਤ ਠੀਕ ਆ ਹੁਣ ਤੂੰ ਦਵਾਈ ਖਾਂਦੀ ਆ ਕਿੰਨਾ ਟਾਈਮ ਹੋ ਗਿਆ ਦਵਾਈ ਨੂੰ ਫਰਕ ਆ ਕਿੰਨਾ ਕੋਈ ਨਾ ਕੋਈ ਨਾ ਹੋ ਜੂ ਠੀਕ ਡੇਢ ਮਹੀਨੇ ਜੀ ਕਿੰਨਾ ਫਰਕ ਪੈ ਗਿਆ ਬਾਕੀ ਵੀ ਹੋ ਜੂ ਠੀਕ ਲੈ ਹਾਂਜੀ ਦੱਸੋ ਭੈਣੇ ਸਤਿ ਸ੍ਰੀ ਅਕਾਲ ਨਹੀਂ ਭੈਣੇ ਆਪਾਂ ਏਦਾਂ ਦੇ ਟੈਸਟ ਨਹੀਂ ਕਰਾਉਂਦੇ ਸਾਡੇ ਕੋਲੇ ਹੈ ਨੀ ਸਤਿ ਸ੍ਰੀ ਅਕਾਲ ਮਾਂ ਤਕੜੀ ਆ ਪੁੱਤ ਠੀਕ ਹੈ ਤੇਰਾ ਹੁਣ ਤਾਂ ਨੀ ਬਣਨਾ ਪੈਂਦਾ ਸਤਿ ਸ੍ਰੀ ਅਕਾਲ ਭਾਈ ਸਤਿ ਸ੍ਰੀ ਅਕਾਲ ਮਾਂ ਦਾ ਪੁੱਤ ਠੀਕ ਹੋ ਗਿਆ ਸਾਡੀ ਦਾ ਇਹੀ ਵੱਡੀ ਗੱਲ ਆ ਉਹ ਭੈਣ ਮੇਰੀ ਤੂੰ ਵੀ ਮੇਰੇ ਸਿਰ ਤੇ ਹੱਥ ਰੱਖ ਜਾ ਉਹ ਕਿਵੇਂ ਆ ਕੀ ਹਾਲ ਨੇ ਵੀਰੇ ਠੀਕ ਆ ਛੱਡ ਪੁੱਤ ਫਿਰ ਕੰਮ ਕਰਨ ਦੇ ਵੀਰੇ ਨੂੰ ਛੱਡ ਦੇ ਬਸ ਭਾਈ ਕੋਈ ਸਾਰਾ ਨੀ ਗਿਆ ਮੈਂ ਕਿਹਾ ਅਸੀਂ ਤੇਰੇ ਭਰਾ ਆ ਅਸੀਂ ਤੇਰੇ ਭਰਾ ਭਾਈ ਅੰਦਰ ਪੈ ਜਾਂਦਾ ਹੀ ਆ ਕੇ ਪੁੱਟ ਖਾ ਲਾਉਂਦਾ ਸੀ ਘਰਦਿਆਂ ਤੋਂ ਹੁਣ ਕਿਵੇਂ ਆ ਹੁਣ ਠੀਕ ਆ ਜੀ ਹੁਣ ਸਾਲ ਹੋ ਗਿਆ ਦਵਾਈ ਖਾਣਾ ਬਸ ਜਿਉਂਦਾ ਬਾਦ ਤੇਰਾ ਨਾਂ ਕੀ ਆ ਮੇਰਾ ਨਾਮ ਨਿਸ਼ ਮੁਹੰਮਦ ਆ ਮੁਹੰਮਦ ਵੀਰੇ ਤਕੜਾ ਹੋ ਜਾ ਜ਼ਿੰਦਗੀ ਹਜੇ ਬਹੁਤ ਜਿਉਣੀ ਆ ਆਪਾਂ ਤਕੜਾ ਹੋ ਜਾ ਠੀਕ ਆ ਮੇਰੇ ਕਿਸੇ ਨੇ ਸਾਥ ਨਹੀਂ ਦਿੱਤਾ ਮੇਰੇ ਘਰ ਦੇ ਸੀਗੇ ਉਹ ਥੋੜੇ ਜਿਹੇ ਮਤਲਬ ਜੀ ਅਨਪੜ੍ਹ ਸੀਗੇ ਉਹਨਾਂ ਡਿਪਰੈਸ਼ਨ ਮੇਰੀ ਮੰਮੀ ਨੂੰ ਵੀ ਸੀ ਮੈਨੂੰ ਵੀ ਡਿਪਰੈਸ਼ਨ ਹੋ ਗਿਆ ਸੀ ਮੇਰੇ ਪਿਤਾ ਨੂੰ ਇੰਨੀ ਜਾਣਕਾਰੀ ਹੈ ਨਹੀਂ ਸੀ ਸਾਡੇ ਘਰ ਤੋਂ ਵੀ ਮੈਨੂੰ ਇੱਕ ਏਦਾਂ ਹੋ ਜੂਗਾ ਮੈਂ ਤੇ 8ਵੀਂ ਤੱਕ ਪੜਿਆ ਮੈਂ ਡਰਾਈਵਰ ਸੀ ਮੱਝਾਂ ਵਧੀਆ ਰੱਖਦਾ ਸੀ ਸਾਰਾ ਹੀ 3-4 ਸਾਲ ਤੋਂ ਅੰਦਰੇ ਪਿਆ ਸੀ ਕੁੱਟ ਲਾਉਂਦੇ ਸੀ ਕਹਿੰਦੀ ਇਹ ਜਾਣ ਕੇ ਕਰਦਾ ਕੁੱਟ ਕੇ ਛੱਡ ਦਿੰਦੇ ਸੀ ਮੈਨੂੰ 2-3 ਦਿਨ ਅੰਦਰੇ ਪਿਆ ਹੁਣ ਠੀਕ ਆ ਹੁਣ ਠੀਕ ਆ ਮੈਂ ਡਾਕਟਰ ਆ ਗਿਆ ਉਹ ਕੋਲ ਦਵਾਈ ਚੱਲਦੀ ਸੀ ਮੇਰੀ ਨੀਂਦ ਆ ਜਾਂਦੀ ਹੁਣ ਮੈਂ ਗੱਡੀ ਵੀ ਚਲਾਉਂਦਾ ਤੇ ਕੰਮ ਵੀ ਥੋੜਾ ਬਹੁਤਾ ਕਰਦਾ ਜੀ ਅੱਲਾ ਮਿਹਰ ਕਰੇ ਅੱਲਾ ਸਤਿ ਸ੍ਰੀ ਅਕਾਲ ਮੈਂ ਦੇਖੀ ਵੀਡੀਓ ਮਿਲਦੇ ਆਪਾਂ ਕੋਈ ਨਾ ਕਿੱਥੇ ਨੇ ਉਹ ਦਿਮਾਗ ਡੈਡ ਹੋ ਜਾਂਦਾ ਜਮਾ ਬ੍ਰੇਨ ਦੇ ਸੈੱਲ ਟੁੱਟ ਜਾਂਦੇ ਉਹ ਦੁਬਾਰਾ ਨਹੀਂ ਬਣਦੇ ਤੇ ਅਸੀਂ ਦੇਖੀਏ ਵੀਡੀਓ ਤੁਸੀਂ ਮੰਨ ਲਓ ਇੱਥੇ ਤੁਹਾਨੂੰ ਨਾਲ ਰਹਿਣਾ ਪੈਣਾ ਆਪਾਂ ਇੱਥੇ ਰੱਖ ਕੇ ਹਨਾ ਤੁਸੀਂ ਇਹਨਾਂ ਦੀ ਐਂਟਰੀ ਪਾ ਲਓ ਭੈਣ ਇਹਨੂੰ ਮਿਲ ਲਓ ਭੈਣ ਨੂੰ ਮੈਂ ਦੇਖੀਆਂ ਵੀਡੀਓ ਮੈਂ ਦੇਖੀਆਂ ਵੀਡੀਓ ਬਿਲਕੁਲ ਦੇਖੀ ਆਪਾਂ ਕੁਛ ਦਿਨ ਇੱਥੇ ਐਂਟਰੀ ਕਪਾਉਣੇ ਰੱਖਦੇ ਆ ਉਹਨਾਂ ਨੂੰ ਠੀਕ ਆ ਟ੍ਰਾਂਸਪਲਾਂਟ ਦੀ ਪੇਸ਼ੈਂਟ ਹੈ ਇਹਨਾਂ ਨੇ ਕਿਡਨੀ ਕੀਤੀ ਸੀ ਪਲੇਟ ਮੇਰੀ ਤਾਂ ਸਾਡੇ ਵਾਸਤੇ ਬਹੁਤ ਦਾ ਸਾਡੇ ਵਾਸਤੇ ਰੱਬ ਦਾ ਹੋਣਾ ਤੇ ਪਰ ਹੁਣ ਮਜਬੂਰੀ ਹੋ ਗਈ ਆ ਕੀ ਨਾਂ ਇਹਨਾਂ ਦਾ ਇਹਨਾਂ ਦਾ ਨਾਮ ਹੈ ਜੀਤ ਰਾਮ
ਪਿੰਡ ਬਸਰਾਮਪੁਰ ਡਿਸਟ੍ਰਿਕਟ ਜਲੰਧਰ ਦੌਰਾ ਤਾਂ ਨੀ ਪੈਂਦਾ ਕੋਈ ਨਾ ਅਗਰੈਸਿਵ ਗੁੱਸਾ ਕਰਦੇ ਨੀ ਕੋਈ ਚੰਦਾ ਮਾਮਾ ਦੂਰ ਗਿਆ ਦਸ ਦਿਨ ਦੀ ਐਂਟਰੀ ਪਾਈ ਹਾਂ ਵੀਰੇ ਕੀ ਹਾਲ ਠੀਕ ਹੈ ਵੀਰੇ ਬਹੁਤ ਸ਼ੁਕਰੀਆ ਤੁਹਾਡਾ ਆ ਕੀ ਲਿਆ ਤੁਸੀਂ ਨਹੀਂ ਸਾਨੂੰ ਗਿਫਟ ਨੀ ਚਾਹੀਦਾ ਤੁਹਾਡਾ ਪਿਆਰ ਚਾਹੀਦਾ ਕੱਪ ਚਾਹ ਵਾਲੇ ਠੀਕ ਹੈ ਸ਼ੁਕਰੀਆ ਬਾਈ ਬਹੁਤ ਧੰਨਵਾਦ ਰੋਹਿਤ ਦਾ ਫੜਦਾ ਠੀਕ ਹੈ ਵੀਰੇ ਬਹੁਤ ਸ਼ੁਕਰੀਆ ਬਾਈ ਜਲੰਧਰ ਤੋਂ ਥੈਂਕ ਯੂ ਬਹੁਤ ਧੰਨਵਾਦ ਹਾਂ ਭੈਣੇ ਹਾਂ ਭੈਣੇ ਹਾਂ ਸਤਿ ਸ਼੍ਰੀ ਅਕਾਲ ਭੈਣੇ ਘਰ ਦਾ ਸਾਰਾ ਸਮਾਨ ਤੋੜ ਫੋੜ ਕਰਦਾ ਦਵਾਈ ਨੀ ਖਾਂਦਾ ਨੱਠ ਜਾਂਦਾ ਘਰ ਹੀ ਨੀ ਬਣਦਾ ਯਾਨੀ ਬਹੁਤ ਗੰਦਾ ਹਾਲ ਆ ਹੁਣ ਮੈਂ ਆਈ ਔਰ ਭੱਜ ਗਿਆ ਪਿੱਛੇ ਅੱਛਾ ਇਹ ਵੀ ਚੁੱਪ ਹੀ ਰਹਿੰਦਾ ਕੁਛ ਬੋਲਦਾ ਨੀ ਹੈਗਾ ਨਵਾ ਧੁਆਣਾ ਵੀ ਹੁਣ ਦਵਾਈ ਡਾਕਟਰ ਨੂੰ ਮਿਲ ਲੇ ਚੈੱਕਅਪ ਕਰਾ ਲਿਆ ਠੀਕ ਆ ਤੇ ਹੁਣ ਦਵਾਈ ਖਾ ਲੂਗਾ ਘਰੇ ਤੁਹਾਡੇ ਕਹਿਣ ਤੇ ਇਹ ਤਾਂ ਖਾ ਲੂਗਾ ਜੀ ਜਿਹੜੀ ਸਿੱਧੀ ਗੱਲ ਉਹ ਨਹੀਂ ਖਾਂਦਾ ਉਹ ਕਿੱਥੇ ਆ ਕਿਹੜਾ ਵਾ ਉੱਥੇ ਆ ਭੱਜ ਭੱਜ ਗਿਆ ਜਿੰਦ ਆਹੜ ਲਈ ਆਉਂਦੇ ਆ ਫਰਕ ਅੱਗੇ ਨਾਲੋਂ ਵਾਹਿਗੁਰੂ ਮੇਹਰ ਕਰੇ ਮੇਰੀ ਭੈਣ ਦਾ ਪੁੱਤ ਠੀਕ ਹੋ ਜਾਵੇ ਸਾਡਾ ਭਾਣਜਾ ਤਕੜਾ ਹੋ ਜਾਵੇ ਠੀਕ ਆ ਮਹਾਰਾਜ ਜੀ ਕਿਰਪਾ ਕਰਦੇ ਨੇ ਬਹੁਤ ਫਰਕ ਆ ਠੀਕ ਹੋ ਜਾਣਾ ਜੀ ਇਹਨੇ ਫਿਕਰ ਨਾ ਕਰੋ ਦਵਾਈ ਦਵਾਓ ਹੈ ਜੀ ਹੁਣ ਦਵਾਈ ਸ਼ੁਰੂ ਹੋ ਗਈ ਚਲੋ ਮਹਾਰਾਜ ਮੇਹਰ ਕਰਨ ਬਾਈ ਦਵਾਈ ਨੀ ਬੰਦ ਕਰਨੀ ਬਸ ਹਾਂ ਮਾਂ ਹਾਂ ਦੱਸ ਮਾਂ ਇਹ ਦਵਾਈ ਕਰਕੇ ਥੋੜਾ ਸੁਸਤ ਰਹਿੰਦਾ ਵਾ ਗਲੇ ਚ ਪ੍ਰਸ਼ਾਦਾ ਨੀ ਪਸਾਉਣਾ ਇਹਦੇ ਅੱਜ ਡਾਕਟਰ ਨੂੰ ਚੈੱਕਅਪ ਕਰਾਇਆ ਇਹ ਦਵਾਈਆਂ ਕਰਕੇ ਹੋ ਰਿਹਾ ਕੋਈ ਨਾ ਹੋ ਜੂ ਠੀਕ ਡਾਕਟਰ ਨੂੰ ਦੱਸੀ ਸਾਰੀ ਗੱਲ ਦੱਸੀ ਸੀ ਇਹ ਗੱਲ ਵੀ ਰੋਟੀ ਨੀ ਨਿਗਾਉਂਦਾ ਗਾ ਬਿਲ ਦੱਸੀ ਸੀ ਗੱਲ ਕੋਈ ਨਾ ਡਾਕਟਰ ਨਾਲ ਮੈਂ ਗੱਲ ਕਰਨੀ ਕੀ ਨਾਂ ਇਹਦਾ ਕੀ ਨਾਂ ਇਹਦਾ ਮੈਂ ਡਾਕਟਰ ਨਾਲ ਆਪ ਗੱਲ ਕਰਦਾ ਅਸੀਂ ਦਵਾਈ ਬਦਲ ਦਾਂਗੇ ਅੱਜ ਇਹ ਠੀਕ ਹੋ ਜੂਗਾ ਇਹ ਦਵਾਈ ਕਰਕੇ ਕਰ ਰਿਹਾ ਇੱਦਾਂ ਦਵਾਈ ਕਰਕੇ ਹੀ ਆ ਹਾਂ ਹਾਂ ਉਹੀ ਆ ਮੈਂ ਕੋਈ ਨੀ ਠੀਕ ਹੋ ਜਾਣਾ ਮਾਂ ਘਬਰਾ ਨਾ ਤੂੰ ਪ੍ਰਕਾਸ਼ ਸਿੰਘ ਆ ਬਾਪੂ ਨਾਲ ਉਹਨਾਂ ਦਾ ਪੋਤਾ ਵਾ ਚਾਲਾ ਤੋਂ ਬੇਬੇ ਖੜੀ ਆ ਭਾਈ ਇੱਥੇ ਮੈਲ ਆ ਕੇ ਗੱਲ ਸੁਣ ਵੀਰੇ ਗੱਲ ਸੁਣੀ ਉਹ ਵੀਰੇ ਗੱਲ ਸੁਣੀ ਠੀਕ ਆ ਠੀਕ ਆ ਸਤਨਾਮ ਸ੍ਰੀ ਵਾਹਿ ਹੁਣ ਵੀ ਨੀ ਹਟਦਾ ਮੈਨੂੰ ਦੁਕਾਨ ਵਾਲਿਆਂ ਨੂੰ ਕੁੱਟੋ ਫੜ ਕੇ ਜਿਹੜਾ ਵੇਚਦਾ ਕਿੱਥੇ ਦੁਕਾਨ ਸ਼ਹਿਰ ਚ ਰਹਿੰਦੇ ਹੋ ਬਠਿੰਡੇ ਸ਼ਹਿਰ ਚ ਭਾਈ ਗੋਲੇ ਵਿਕਦੇ ਆ ਖੋਖਿਆਂ ਤੇ ਦੁਕਾਨਾਂ ਤੇ ਗੋਲੇ ਭੰਗਦੇ ਤੇ ਮਾਂ ਦੱਸਦੀ ਕਹਿੰਦੀ ਮੇਰਾ ਪੁੱਤ ਜਮਾ ਠੀਕ ਹੋ ਚੱਲਿਆ ਪਰ ਭੰਗ ਦੇ ਗੋਲੇ ਖਾ ਲੈਂਦਾ ਇੱਥੇ ਆਉਂਦਾ ਦਵਾਈ ਲੈਂਦਾ ਕਹਿੰਦਾ ਮੈਂ ਨੀ ਖਾਂਦਾ ਗੋਲੇ ਅੱਜ ਤੋਂ ਬਾਅਦ ਉੱਥੇ ਜਾ ਕੇ ਫੇਰ ਪਤਾ ਨੀ ਲੱਗਦਾ ਮਿੰਟ ਲੱਗਦਾ ਘਰੋਂ ਸ਼ਹਿਰ ਚ ਰਹਿੰਦੇ ਆ ਜਮਾ ਘਰ ਦੇ ਬਾਹਰ ਹੀ ਦੁਕਾਨਾਂ ਲੱਗੀਆਂ ਖੋਖੇ ਲੱਗੇ ਆ ਜਾ ਕੇ ਦੋ ਗੋਲੇ ਭੰਗ ਦੇ ਲੈ ਕੇ ਖਾਇਆ ਆਉਂਦਾ ਦੇਖੋ ਕੀ ਕਰਨੇ ਮਾਵਾਂ ਕਿੱਧਰ ਨੂੰ ਜਾਣ ਇਹ ਤੇ ਜਿਹੜੀ ਚੀਜ਼ 5 ਰੁਪਏ ਦੀ ਆ ਬਾਹਲੀ ਮਹਿੰਗੀ ਵੀ ਨੀ ਜੇ ਚਲੋ ਮਹਿੰਗੀ ਹੋਵੇ ਤਾਂ ਆਪੇ ਨਾ ਲੈ ਹੋਵੇ ਉਹ ਤੋਂ ਸ਼ਰਾਬ ਘੱਟੋ ਘੱਟ ਮਹਿੰਗੀ ਤਾਂ ਹੈ ਵੀ ਸ਼ਰਾਬ ਜਿਹੜਾ ਲਊਗਾ ਦਿਹਾੜੀ ਕਰੂ ਕਮਾਊਗਾ
ਫਿਰ ਪਿੰਡਾਂ ਦਾ ਗੋਲੇ ਤਾਂ ਭੰਗਦੇ ਬੰਦੇ ਦਾ ਦਿਮਾਗ ਉਹ ਚੱਕੀ ਜਾਂਦੇ ਆ ਅਜਿਹਾ ਮੈਂਟਲ ਕੀਤਾ ਪਿਆ ਮਾਂ ਬਾਪ ਦਾ ਪੜ੍ਹਿਆ ਲਿਖਿਆ ਪੁੱਤ ਤੇ ਸਾਡੀ ਬੇਨਤੀ ਹੈ ਸਰਕਾਰ ਨੂੰ ਭਾਈ ਇਹ ਭੰਗ ਵਾਲੇ ਗੋਲੇ ਜਿਹੜੇ ਥਾਂ ਥਾਂ ਤੇ ਹੱਟੀਆਂ ਤੇ ਮਿਲਦੇ ਨੇ ਉਹ ਇਮਲੀ ਦੇ ਗੋਲੇ ਹੁੰਦੇ ਸੀ ਨਿੱਕੇ ਨਿੱਕੇ ਜਿਵੇਂ ਪਹਿਲਾਂ ਓਦਾਂ ਦੇ ਆ ਤੇ ਜਵਾਕ ਸਵਾਰ ਸਵਾਰ ਚ ਖਾਣ ਲੱਗ ਜਾਂਦੇ ਆ ਉਦੋਂ ਪਤਾ ਲੱਗਦਾ ਜਦੋਂ ਦਿਮਾਗ ਚੱਕਿਆ ਜਾਂਦਾ ਜਮਾਂ ਕੋਈ ਨਾ ਮਾਂ ਵਾਹਿਗੁਰੂ ਕਿਰਪਾ ਕਰਨ ਤੇਰਾ ਪੁੱਤ ਠੀਕ ਹੋਵੇ ਜੇ ਨਹੀਂ ਹੈ ਤੂੰ ਅਗਲੀ ਵਾਰ ਨੂੰ ਫਿਰ ਇਹਨੂੰ ਇੱਥੇ ਲੈ ਅਸੀਂ ਰੱਖ ਲਾਂਗੇ ਇੱਥੇ ਇੱਕ ਮਹੀਨਾ ਇਹਨੂੰ ਪਹਿਲੀ ਵਾਰੀ ਦਵਾਈ ਦਿੰਨੇ ਆਪਾਂ ਤਾਂ 15 ਦਿਨ ਦਿੰਨੇ ਹੁੰਦੇ ਆ ਵੀ ਦਵਾਈ ਜੇ ਉਲਟਾ ਅਸਰ ਕਰ ਦੇਵੇ ਨੁਕਸਾਨ ਨਾ ਹੋ ਜਾਵੇ ਉਹਨੂੰ ਮਰਾਓ ਤਾਂ ਸਹੀ ਨਾ ਹੁਣ ਕੋਈ ਨਾ ਸਹੁਰੇ ਵੀ ਆਉਣਗੇ ਅੱਛਾ ਕੋਈ ਨਾ ਫਿਕਰ ਨਾ ਕਰ ਮੇਰੀ ਭੈਣ ਆ ਅਸੀਂ ਦੁਬਾਰਾ ਵਿਆਹ ਕਰ ਦਾਂਗੇ ਸਾਡੀ ਭੈਣ ਹੈ ਨਾ ਕੋਈ ਨਾ ਆਪਾਂ ਦਵਾਈ ਹੁਣ ਸ਼ੁਰੂ ਕਰਾਉਣੀ ਆ ਸਾਰਾ ਠੀਕ ਹੋ ਜਾਣਾ ਫਿਕਰ ਨਾ ਕਰ ਤੂੰ ਸਾਰਾ ਠੀਕ ਹੋ ਜਾਣਾ ਠੀਕ ਆ ਮਾਂ ਦਵਾਈ ਨੀ ਬੰਦ ਕਰਨੀ ਇਹਦੀ ਠੀਕ ਆ ਪੁੱਤ ਦਵਾਈ ਖਾਣੀ ਆ ਰੋਜ਼ ਸਭ ਲੱਗ ਜੂ ਕੰਮ ਕਰਨ ਫਿਕਰ ਨਾ ਕਰੋ ਜੇ ਨਹੀਂ ਕਰੂਗਾ ਫਿਰ ਸਾਡੇ ਕੋਲ ਰੱਖ ਕੇ ਕੰਮ ਸਿਖਾ ਦਾਂਗੇ ਅਸੀਂ ਇਹਨੂੰ ਫਿਕਰ ਨਾ ਕਰੋ ਦਵਾਈ ਸ਼ੁਰੂ ਕਰਾਓ ਸਭ ਠੀਕ ਹੋ ਜਾਊ ਹਾਂਜੀ 82 ਵਾਲਾ ਨੰਬਰ ਆ ਜਿਹੜਾ 82848000071 ਉਹਦੇ ਤੇ ਵਟਸਐਪ ਤੇ ਕਾਲ ਕਰੋਗੇ ਮੈਂ ਚੱਕ ਧੰਨਵਾਦ ਮਾਂ ਧੰਨਵਾਦ ਹਾਂਜੀ ਮਾਂ ਸਾਲ ਹੋ ਗਏ ਦਵਾਈ ਬੇਟੇ ਚੱਲਦੀ ਸੀ ਠੀਕ ਆ ਮਾਂ ਉਹ ਨੀ ਛੱਡਦਾ ਤਮਾਕੂ ਨੀ ਛੱਡਦਾ ਬੜਾ ਜਮਾ ਕਿੱਥੇ ਹੁਣ ਆਇਆ ਨੀਗਾ ਤੇ ਠੀਕ ਅਗਲੀ ਵਾਰੀ ਨਾਲ ਲੈ ਕੇ ਆਈ ਕੋਈ ਨਾ ਅਗਲੀ ਵਾਰੀ ਨਾਲ ਲੈ ਕੋਈ ਨਾ ਰੱਖ ਲੈ ਅਗਲੀ ਵਾਰੀ ਨਾਲ ਲੈ ਕੇ ਨਾਲ ਲੈ ਕੇ ਸਤਿ ਸ੍ਰੀ ਅਕਾਲ ਮਾਂ ਸਤਿ ਸ੍ਰੀ ਅਕਾਲ ਮਾਰੇ ਚੜ੍ਹਦੀ ਕਲਾ ਕੈਂਡੀ ਲੈਣੀ ਕੈਂਡੀ ਟੋਫੀਆਂ ਦੇਈ ਚੱਲੋ ਮਾੜੀ ਨੀਤ ਅਨਮੋਲ ਟੋਫੀਆਂ ਦਿਓ ਹੱਥ ਦਵਾਈ ਲੈਣ ਤੋਂ ਬਾਅਦ ਕੰਬਣ ਲੱਗੇ ਪਹਿਲਾਂ ਹੀ ਤੁਸੀਂ ਜਮਾ ਠੀਕ ਹੋ ਜਾਣਾ ਬਾਪੂ ਨੇ ਫਿਕਰ ਕਰਨੀ ਮਹਾਰਾਜ ਜੀ ਮੇਰ ਠੀਕ ਆ ਬਾਬੂ ਜੀ ਅਸੀਂ ਨਾ 40 ਸਾਲ ਹੋ ਗਏ ਮੈਂ ਬਿਆਸ ਗਈ ਤੇ ਉਹ ਕਹਿੰਦੇ ਕਿਸੇ ਨੇ ਕਿਹਾ ਵੀ ਇੱਥੇ ਵਧੀਆ ਅਸੀਂ ਪਹਿਲੀ ਵਾਰ ਆਏ ਤੇ ਇਹਨਾਂ ਦੇ ਹੱਥ ਕੰਬਣੋਂ ਭੁੱਲ ਗਏ ਕੋਈ ਨਾ ਸਭ ਠੀਕ ਹੋ ਜੀ ਸਭ ਠੀਕ ਹੋ ਜੀ ਵਾਹਿਗੁਰੂ ਕਿੰਨੀ ਛੇਤੀ ਠੀਕ ਹੋਣਾ ਦੁਬਾਰਾ ਜਵਾਨ ਹੋ ਜਾਣਾ ਤੂੰ ਠੀਕ ਆ ਪਹਿਲਾਂ ਬਲੱਡ ਦੀ ਸੀਗੀ ਕਿਹਨੂੰ ਪ੍ਰੋਬਲਮ
दवाई साडे कोल खांदे नूं किन्ना टाइम हो गया कोई फर्क पिया फर्क पै रहा वा आने वाले दो तीन महीने च होर फर्क पाओ जे थोनू लगूगा फिर कोई ना असीं रख लांगे रोना नहीं कोई ना रख लांगे जे लोड़ लगू अच्छा ठीक है पुत तगड़ा हो जा फिर काम करवाना सेवा करवाना आना मेरे कोले करी हथ ला मैं तो पापी बंदा वा तेरे अंदर रब मेरे अंदर तो पापी बंदा बैठा अंदर ठीक है कोई ना लब लेने लै आने कोई ठीक है उदो दौरा पै रहा हम दवाई साडे कोल चलदी इथो फिकर ना करो दवाई शुरू करो दौरा भी हट जाना ने ठीक होया पर दवाई जी लगातार खानी है नागा नहीं पैना चाहिए घरे भी रहूगी डॉक्टर नु मिले तुसी सारी डॉक्टर नु गल दस्यो जे घरे नहीं बहिंदी भजदी आ दौरा पैंदा असि दवाई देवांगे ने ठीक हो जाणा जे नहीं ठीक होगी फिर असि बैठे आ कोई हां जी मां सत श्री अकाल तगड़ी है भाई अच्छा ले मैं भी तेरा ही हाँ और मां तगड़ी है पोतरी है पोतरी है जहाज तू भी चले जाना जहाज जहाज मेरा पोता पोती इंद्रजीत मेरा ही अच्छा अच्छा जी करो कि दो मिनट रुक जा किन्ने टाइम तू ऐ कर रहे हैं किन्ने टाइम 15 साल हो गए दवाई बार बार हूं इदा हो गई ना क्रिटिकल मतलब बार बार नहा बाथरूम च अंदर होड़ डॉक्टर मिल ली ठीक है दवाई देने दवाई तो खा लूगी खा लेंगे दवाई दवाई खवा जे नहीं लोट आऊगा फिर आप इतने रख लांगे थोड़ा टाइम पर तुसी आ दवाई खवाओ तुसी देखोगे किन्नी छेती ठीक होना बिलकुल ठीक हो जाए जो कोई समस्या बदे कैंप नहीं डिगना तुरंत लेके आज साथे बिलकुल ठीक हो जाऊ मां की ना इन्हां दा महिंदर कौर चंगा महिंदर कौर मेरा इंद्रजीत इंद्रजीत मेरा पुत ऐ निकल जाना ऐ जाना इधर दी जाना इधर दी जाना इन्हां मावां दी दवावां सदके सेवा करदे आ हां भाई ओए रब्बा साडा निक्का जिहा रब आया अज निक्का जिहा रब पिछे हो जाओ भीरे तुसी पिछे हो जाओ माड़ा जिहा तुसी ऐन हो जाओ भीरे ऐन हो जाओ हांजी पोता तुहाडा जिहड़ा सिर इदा शुरू तो सीगा की गल हो गई रोना नहीं ना मेरी भैन रोना नहीं भैन की होया की है बस ये करके रोंद
ਕਿੰਨੇ ਬੱਚੇ ਨੇ ਤੁਹਾਡੇ ਪੋਤੇ ਕਿੰਨੇ ਨੇ ਮੰਮੀ ਛੱਡ ਗਏ ਤੁਹਾਡੇ ਕਰਮਾਂ ਚ ਸੇਵਾ ਲਿਖੀ ਹੈ ਰੱਬ ਆ ਤੁਹਾਡੇ ਘਰੇ ਜੰਮਿਆ ਮੈਂ ਆਉਂਦੇ ਸਾਰ ਇਹਨੂੰ ਰੱਬ ਕਿਹਾ ਨਾ ਕਹਿਣ ਦੀ ਗੱਲ ਨੀ ਸੱਚੀ ਰੱਬ ਜੰਮਿਆ ਤੁਹਾਡੇ ਘਰੇ ਸੱਚੀ ਮੁੱਚੀ ਓਏ ਰੱਬਾ ਓਏ ਰੱਬਾ ਕੀ ਨਾਂ ਇਹਦਾ ਅਨਮੋਲ ਸਿੰਘ ਅਨਮੋਲ ਸਿੰਘ ਰੱਬ ਨੇ ਅਨਮੋਲ ਹੀਰਾ ਤੁਹਾਨੂੰ ਦਿੱਤਾ ਭੈਣੇ ਰੋ ਨਾ ਕਹਿੰਦੇ ਸੇਵਾ ਕਰ ਰੱਬ ਸਮਝ ਕੇ ਸੇਵਾ ਕਰ ਠੀਕ ਆ ਕੋਈ ਨਾ ਪਹਿਲੀ ਹੁਣ ਦਵਾਈ ਸ਼ੁਰੂ ਕਰਾਉਣੇ ਨੇ ਆਪਣੀ ਸੋਝੀ ਬੋਝੀ ਚ ਆ ਜੂਗਾ ਅਸੀਂ ਪਰਚੀ ਲੈ ਕੇ ਆ ਗਏ ਉਹ ਦਵਾਈ ਤਾਂ ਕਾਰਡ ਬਣਦੇ ਨੇ ਸੇਵਾ ਕਰੋ ਹੌਸਲੇ ਨਾਲ ਤੂੰ ਮਿੱਤਰਾ ਭੱਜਿਆ ਸੀ ਭੱਜਿਆ ਮੈਂ ਦੱਸ ਕੇ ਗਿਆ ਸੀ ਮੈਡਮ ਨੂੰ ਮੈਨੂੰ ਛੁੱਟੀ ਚਾਹੀਦੀ ਮੈਨੂੰ ਛੁੱਟੀ ਚਾਹੀਦੀ ਮੈਂ ਘਰੇ ਜਾਣਾ ਇਹਨਾਂ ਨੇ ਕਹੇ ਤੈਨੂੰ ਦਿੰਦੇ ਆ ਮੈਨੂੰ ਡੈਡੀ ਨੇ ਸੰਗਲ ਲਾ ਕੇ ਕੁੱਟਿਆ ਕੋਈ ਨਾ ਕਰਦੇ ਲੋੜ ਡੈਡੀ ਨੂੰ ਮਰ ਗਿਆ ਤੂੰ ਉੱਥੇ ਬੈਰ ਚੱਲ ਕੇ ਅੰਦਰ ਆਓ ਗੇਟ ਦੇ ਅੰਦਰ ਜਾਓ ਪੀਨਾ ਇੱਕ ਮਿੰਟ ਪੁੱਤਾਂ ਮੈਂ ਸਤਿ ਸ੍ਰੀ ਅਕਾਲ ਬਾਈ ਕੋਈ ਗੱਲ ਨੀ ਆਪਾਂ ਦੱਸਦੇ ਮੁੰਡੇ ਦੱਸਦੇ ਸਾਨੂੰ ਕੀ ਕਰਨਾ ਬਹਿ ਦਿਓ ਫਿਰ ਬਹਿਣਾ ਪੈਣਾ ਜਿੰਨਾ ਕੋਈ ਕਿਉਂਕਿ ਹੁਣ ਟੋਕਨ ਤਾਂ ਮਿਲਣਾ ਨੀ ਇੱਕ ਵੱਜ ਗਿਆ ਲੇਟ ਆ ਹੁਣ ਗੱਲ ਇਹ ਤੁਸੀਂ ਬਹਿ ਜਾਓ ਸਾਈਡ ਤੇ ਅਸੀਂ ਡਾਕਟਰ ਨਾਲ ਗੱਲ ਕਰਕੇ ਤੁਹਾਨੂੰ ਟਾਈਮ ਲੈ ਕੇ ਦਿੰਦੇ ਕਿੱਥੋਂ ਆਏ ਤੁਸੀਂ ਗਰਾਇਆਂ ਤੋਂ ਆਏ ਟੋਕਨ ਨੀ ਸੀ ਲਿਆ ਲੇਟ ਆਏ ਨੇ ਚਲੋ ਅਸੀਂ ਟਾਈਮ ਲੈ ਦਿੰਦੇ ਹਾਂ ਦੇਖੋ ਜੇ ਤਾਂ ਤੁਸੀਂ ਦੂਰ ਦੁਬਾਰਾ ਨਹੀਂ ਆ ਸਕਦੇ ਤਾਂ ਰਾਤ ਰਹਿ ਪੋ ਅੱਜ ਤੇ ਨਹੀਂ ਤਾਂ ਸਵੇਰੇ ਆ ਜਾਓ ਅਸੀਂ ਦੁਬਾਰਾ ਚੈੱਕਅਪ ਕਰਾ ਦਿੰਦੇ ਹਾਂ ਹੁਣ ਡਾਕਟਰ ਚਲੇ ਗਏ ਆ ਹੁਣ ਤਾਂ ਡਾਕਟਰਾਂ ਦਾ ਨਾ ਲਿਸਟਾਂ ਫਾਈਲਾਂ ਬਣਨੀਆਂ ਟੋਕਨ ਬਣਨੇ ਬੰਦ ਹੋ ਚੁੱਕੇ ਆ ਪਰ ਇੱਕ ਜਣ ਨੂੰ ਨਾਲ ਰਹਿਣਾ ਪਊਗਾ ਰੱਖ ਲਾਂਗੇ ਅਸੀਂ ਕੈਂਪ ਚ ਜਿਹੜੇ ਪੇਸ਼ੈਂਟ ਆਉਂਦੇ ਜਿਹਨਾਂ ਨੂੰ ਅਸੀਂ ਇੱਥੇ ਰੱਖਦੇ ਆ ਨਾ ਉਹਨਾਂ ਦੇ ਨਾਲ ਇੱਕ ਮੈਂਬਰ ਰਹਿੰਦਾ ਕੰਮ ਪਰਿਵਾਰ ਦਾ ਆਪਾਂ ਰੱਖ ਲਾਂਗੇ ਕੋਈ ਗੱਲ ਨੀ ਤੁਸੀਂ ਬੈਠ ਜਾਓ ਕੋਈ ਨਾ ਥੋੜੇ ਦੇ ਵਿੱਚ ਨਾ ਜਦੋਂ ਜਾਂਦਾ ਸਾਰੀ ਕਿਸੇ ਦਾ ਕੱਪੜਾ ਲਾ ਲਿਆਉਂਦਾ ਕਿਸੇ ਦੀ ਜੁੱਤੀਆਂ ਚੱਕ ਲਿਆਉਂਦਾ ਆਪਣੀ ਤੁਸੀਂ ਬੈਠ ਜਾਓ ਤੁਹਾਨੂੰ ਡਿਟੇਲ ਸਾਰੀ ਗੱਲ ਸਮਝਾਉਂਦੇ ਆ ਬੈਠ ਜਾ ਥੋੜਾ ਟਾਈਮ ਬੈਠ ਜਾਓ ਥੈਂਕ ਯੂ ਠੀਕ ਹੈ ਜੀ ਸਤਿ ਸ੍ਰੀ ਅਕਾਲ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ ਅੱਜ ਦੇ ਕੈਂਪ ਦੇ ਵਿੱਚ ਆਏ ਹੋਏ ਸਾਰੇ ਮੈਂਬਰ ਕਿਵੇਂ ਵੀਰੇ ਤੂੰ ਭੱਜ ਕਾਹਤੋਂ ਜਾਂਦਾ ਹੈ ਦੌਰੇ ਪੈਂਦੇ ਆ ਠੀਕ ਆ ਅਮਲੀ ਤੈਨੂੰ ਸਪੈਸ਼ਲਿਟੀ ਉੱਧਰ ਰੱਖਦਾ ਦੇਖਦੇ ਮਿਲਦੇ ਆ ਇਹਨੂੰ ਹਜੇ ਮੈਂ ਪਰਚੀ ਨਹੀਂ ਦਿੰਦਾ ਇਹਨੂੰ ਕੋਈ ਤੇ ਹਾਂ ਕਨਫਰਮ ਕਰ ਲਿਓ ਇਹਨੂੰ ਹਨਾ ਕੀ ਠੀਕ ਆ ਭੈਣ ਇਹਨਾਂ ਨੂੰ ਮਿਲੋ ਤੇ ਅੱਜ ਇੱਕ ਖੂਨਦਾਨ ਕੈਂਪ ਲੱਗਿਆ ਹੋਇਆ ਭਾਈ ਸਾਡੀ ਬੇਨਤੀ ਆ ਮੈਂ ਪੁੱਛ ਲਈ ਆਪਾਂ ਕਿੰਨੇ ਖੂਨ ਦੇ ਦਾਨ ਹੋ ਗਏ ਅੱਜ ਹਾਂਜੀ ਵੀਰੇ ਕਿੰਨੀਆਂ ਬੋਤਲਾਂ ਹੋ ਗਈਆਂ 30 ਬੋਤਲਾਂ ਖੂਨ ਦੀਆਂ ਭਾਈ 7-8 ਹਜ਼ਾਰ ਬੰਦੇ ਦੇ ਵਿੱਚੋਂ 30 ਬੰਦੇ ਨਿਤਰੇ ਆ 6-7 ਹਜ਼ਾਰ ਦੀ ਐਂਟਰੀ ਹੋਈ ਅੱਜ ਸਵੇਰ ਦੀ 30 ਬੰਦਿਆਂ ਨੇ ਖੂਨ ਦਿੱਤਾ ਬਾਈ ਕਮਾਲ ਹੋ ਗਈ ਆ ਧੰਨ ਆ ਬਾਈ ਉਹ ਬੰਦੇ ਜਿਨ੍ਹਾਂ ਨੇ ਖੂਨ ਦਿੱਤਾ 30 ਜਾਣਿਆਂ ਨੇ ਬਾਈਆਂ ਨੇ ਬਹੁਤ ਬਹੁਤ ਧੰਨਵਾਦ ਤੇ ਬਾਈ ਜਦ ਜੇ ਤੁਸੀਂ ਸਾਰੇ ਜਾਣੇ ਇੱਥੇ ਆਏ ਹੋ ਜੇ ਇੱਕ ਬੋਤਲ ਖੂਨ ਦੀ ਤੁਸੀਂ ਦਾਨ ਕਰ ਦੋਗੇ ਸਰੀਰ ਚੋਂ ਮੁੱਕਣਾ ਨੀ ਖੂਨ ਨਵਾਂ ਬਣ ਜਾਣਾ 24 ਘੰਟਿਆਂ ਚ ਦੁਬਾਰਾ ਮੈਨੂੰ ਉਹ ਦਿਨ ਯਾਦ ਆ ਮੇਰੇ ਫਾਦਰ ਸਾਹਿਬ ਬਿਮਾਰ ਸੀ ਉਹਨਾਂ ਨੂੰ ਬਲੱਡ ਦੀ ਲੋੜ ਸੀ ਤਾਂ ਮੈਂ ਹਸਪੀਟਲ ਦੇ ਵਿੱਚ ਇਕੱਲਾ ਸੀ ਮੈਂ ਬਲੱਡ ਦੇਤਾ ਆਪਣਾ ਤੇ ਉਹਨਾਂ ਨੂੰ ਬੋਤਲ ਚੜ ਗਈ ਖੂਨ ਦੀ ਉਹਨਾਂ ਦੇ ਗੁਰਦੇ ਖਰਾਬ ਸੀ ਉਹਨਾਂ ਦੀ ਜ਼ਿੰਦਗੀ ਬਚ ਗਈ ਦੂਏ ਦਿਨ ਸਵੇਰ ਨੂੰ ਦੁਬਾਰਾ ਫਿਰ ਉਹਨਾਂ ਨੇ ਇੱਕ ਬੋਤਲ ਖੂਨ ਦੀ ਮੰਗੀ ਤਾਂ ਮੇਰੇ ਕੋਲੇ ਕੋਈ ਬੰਦਾ ਨਹੀਂ ਸੀ ਡੋਨਰ ਕੋਈ ਦੇਣ ਨੂੰ ਖੂਨ ਮੈਂ ਛੋਟਾ ਸੀ ਉਦੋਂ ਤੇ ਮੇਰੇ ਜਿੰਨੇ ਕੁ ਦੋਸਤ ਮਿੱਤਰ ਸੀ ਉਹ ਸਾਰੇ ਬਲੱਡ ਦੇ ਕੇ ਜਾ ਚੁੱਕੇ ਸੀ ਉੱਥੋਂ ਕਿਉਂਕਿ 6 ਮਹੀਨੇ ਮੇਰੇ ਫਾਦਰ ਸਾਹਿਬ ਬੈੱਡ ਤੇ ਰਹੇ ਸੀ ਤਾਂ ਮੈਨੂੰ ਯਾਦ ਆ ਮੈਂ ਝੂਠ ਬੋਲ ਕੇ ਡਾਕਟਰਾਂ ਨੂੰ ਦੂਸਰੇ ਦਿਨ ਦੁਬਾਰਾ ਬਲੱਡ ਕਢਾਤਾ ਉਹਨਾਂ ਨੂੰ ਮੈਂ ਦੱਸਿਆ ਹੀ ਨਹੀਂ ਵੀ ਕੱਲ ਵੀ ਕਢਾਇਆ ਸੀ ਮੈਂ ਦੂਜੀ ਬਾਹ ਮੂਹਰੇ ਕਰਕੇ ਉਹਦੇ ਚੋਂ ਬਲੱਡ ਦੀ ਇੱਕ ਬੋਤਲ ਕਢਾਤੀ ਵੀ ਖੂਨ ਦੇ ਲੈ ਲਓ ਜੀ ਪਾਪਾ ਨੂੰ ਲੋੜ ਆ ਤੁਸੀਂ ਇੱਕ ਬੋਤਲ ਮੇਰੀ ਖੂਨ ਦੇ ਕੱਢ ਲਓ ਉਹਨਾਂ ਨੂੰ ਪੁੱਛਦੇ ਆ ਪਹਿਲਾਂ ਵੀ ਕਿੰਨੇ ਪਹਿਲਾਂ ਦਿੱਤਾ ਸੀ ਖੂਨ ਦਿੱਤਾ ਸੀ ਕਦੋਂ ਦਿੱਤਾ ਸੀ
ਤੇ ਡਿਊਟੀ ਤੇ ਬੰਦਾ ਹੋਰ ਸੀ ਮੈਂ ਉਹਨੂੰ ਦੱਸਿਆ ਨੀ ਮੈਂ ਕਿਹਾ ਜੀ ਮੈਂ ਤਾਂ ਬਹੁਤ ਟਾਈਮ ਹੋ ਗਿਆ ਦਿੱਤੇ ਨੂੰ ਤੇ ਮੈਂ ਦੋ ਬੋਤਲਾਂ ਖੂਨ ਦੀਆਂ 24 ਘੰਟੇ ਨੇ ਕਢਾਈਆਂ ਮੈਨੂੰ ਕੋਈ ਫਰਕ ਨੀ ਸੀ ਪਿਆ ਪਰ ਇੱਕ ਫਰਕ ਬਹੁਤ ਵੱਡਾ ਪਿਆ ਸੀ ਮੇਰਾ ਬਾਪੂ ਠੀਕ ਹੋ ਗਿਆ ਪਰ ਬਾਈ ਤੁਸੀਂ ਵੀ ਕਿਸੇ ਬਾਪ ਦੀ ਜ਼ਿੰਦਗੀ ਬਚਾ ਸਕਦੇ ਹੋ ਕਿਸੇ ਮਾਂ ਦੀ ਜ਼ਿੰਦਗੀ ਬਚਾ ਸਕਦੇ ਹੋ ਜੇ ਤੁਸੀਂ ਖੂਨਦਾਨ ਕਰੋ ਖੂਨਦਾਨ ਮਹਾਂਦਾਨ ਕਿੱਥੇ ਲਿਖ ਕੇ ਲਾਇਆ ਹੋਇਆ ਸੀ ਪਰ ਇਸ ਖੂਨ ਦੇ ਦਾਨ ਦੇ ਵਿੱਚ ਆਪਣਾ ਫਰਜ਼ ਨਿਭਾਓ ਸਾਰੇ ਜਣੇ ਸਾਡੇ ਕੋਲ ਦੀਪਕ ਹਾਸਪਿਟਲ ਦੀ ਟੀਮ ਆਉਂਦੀ ਆ ਜਿੱਥੇ ਸਾਨੂੰ ਹਾਸਪਿਟਲ ਚ ਖੂਨ ਦੀ ਲੋੜ ਪੈਂਦੀ ਹੈ ਸਾਡੀ ਬਹੁਤ ਮਦਦ ਕਰਦੀ ਹੈ ਟੀਮ ਤੇ ਇਹ ਖੂਨ ਉਹਨਾਂ ਲੋੜਵੰਦ ਮਰੀਜ਼ਾਂ ਦੇ ਲੇਖੇ ਲੱਗਣਾ ਜਿਨ੍ਹਾਂ ਦੇ ਖੂਨ ਦੀ ਕਮੀ ਹੁੰਦੀ ਆ ਤਾਂ ਬੇਨਤੀ ਹੱਥ ਜੋੜ ਕੇ ਖੂਨ ਜ਼ਰੂਰ ਦਾਨ ਕਰਿਓ ਹਾਂਜੀ ਵੀਰੇ ਤੁਸੀਂ ਦੱਸੋ ਕੀ ਹਾਲ ਵਾਹਿਗੁਰੂ ਖਾਲਸਾ ਵੀ ਹਾਂਜੀ ਕੀ ਹਾਲ ਨੇ ਵੀਰੇ ਹਾਂ ਆਪਣੀ ਗੱਲ ਹੋਈ ਤੇਰਾ ਨਾਂ ਕੀ ਆ ਅਜੇ ਕੁਮਾਰ ਅਜੇ ਕੁਮਾਰ ਦੇ ਪਿਤਾ ਜੀ ਤੁਸੀਂ ਸਤਿ ਸ੍ਰੀ ਅਕਾਲ ਬਾਈ ਜੀ ਕਿੱਥੋਂ ਆਏ ਹੋ ਜੀ ਲਹਿਰੇ ਤੋਂ ਅੱਗੇ ਤੋਂ ਤੁਹਾਡੀ ਮੇਰੇ ਨਾਲ ਗੱਲ ਹੋਈ ਸੀ ਵੀਰੇ ਦੇਖੋ ਗੱਲ ਇਹ ਆ ਇਹਨੂੰ ਕਿੰਨੇ ਸਾਲ ਹੋ ਗਏ ਕਿੱਦਾਂ ਹੋਏ ਨੂੰ ਪਹਿਲਾਂ ਠੀਕ ਸੀ ਜਮਾ ਠੀਕ ਆ ਟੀਚਰ ਸੀ ਪੜ੍ਹਾਉਂਦਾ ਸੀਗਾ ਅਜੇ ਕੁਮਾਰ ਨਾਂ ਉਸ ਤੋਂ ਬਾਅਦ ਇੱਦਾਂ ਹੋ ਗਿਆ ਬਲੱਡ ਦੀ ਪ੍ਰੋਬਲਮ ਸੀ ਕਿਹਨੂੰ ਸੀ ਇਹਨਾਂ ਨੇ ਨਾਨਕਿਆਂ ਚ ਸੀ ਦਾਦਕਿਆਂ ਚ ਸੀਗੀ ਇਨਕੇ ਬਲੱਡ ਮੇ ਥੀ ਪ੍ਰੋਬਲਮ ਨਾ ਜੀ ਖੂਨ ਮੇ ਇਨਕੀ ਮਾਂ ਕੋ ਵੀ ਥੀ ਮਾਂ ਕੋ ਉਸਸੇ ਪਹਿਲੇ ਕਿਸ ਕੋ ਸੀ ਨਾਨਾ ਕੋ ਮੌਸੀ ਕੋ ਨਹੀਂ ਬਲੱਡ ਕੀ ਨਹੀਂ ਜੀ ਦਿਮਾਗ ਕੀ ਪ੍ਰੋਬਲਮ ਪਹਿਲਾਂ ਕਿਹਨੂੰ ਸੀ ਇਹਦੇ ਨਾਨਕਿਆਂ ਚ ਦਾਦਕਿਆਂ ਚ ਨੌਕਰੀ ਛੱਡ ਦੀ ਜੇ ਇਹਨੂੰ ਆਪਾਂ ਇੱਥੇ ਰੱਖਣਾ ਹੋਵੇ ਦਾਖਲ ਕਰਨਾ ਹੋਵੇ ਤੁਸੀਂ ਨਾਲ ਰਹਿ ਸਕਦੇ ਹੋ ਤੁਹਾਨੂੰ ਨਾਲ ਰਹਿਣਾ ਪੈਣਾ ਨਹੀਂ ਨਹੀਂ ਇਹਨੂੰ ਥੋੜੇ ਦਿਨ ਆਪਾਂ ਇੱਥੇ ਰੱਖ ਕੇ ਟ੍ਰੀਟਮੈਂਟ ਕਰਾਂਗੇ ਹੁਣ ਜੇ ਅਸੀਂ ਦਵਾਈ ਦੇਤੀ ਦਵਾਈ ਅਸੀਂ ਤੁਹਾਡੇ ਨਾਲ ਆ ਅਸੀਂ ਪੂਰੀ ਮਦਦ ਕਰਾਂਗੇ ਇਹਨੇ ਠੀਕ ਹੋ ਜਾਣਾ ਤੁਸੀਂ ਬਾਪ ਹੋਣ ਦਾ ਫਰਜ਼ ਨਿਭਾਓ ਅਸੀਂ ਭਰਾ ਹੋਣ ਦਾ ਅਜੇ ਕੁਮਾਰ ਠੀਕ ਹੋ ਬਸ ਤੁਹਾਨੂੰ ਸੇਵਾ ਨੀ ਸਾਨੂੰ ਤੁਹਾਡਾ ਸਾਥ ਚਾਹੀਦਾ ਪਿਆਰ ਚਾਹੀਦਾ ਤੁਹਾਡਾ ਪੁੱਤ ਠੀਕ ਹੋਵੇ ਅਸੀਂ ਇਹਨੂੰ ਹੁਣ ਦਾਖਲ ਕਰ ਰਹੇ 15 ਦਿਨਾਂ ਵਾਸਤੇ ਕੋਈ ਖਰਚਾ ਨੀ ਆਉਣਾ ਲੀੜਾ ਕੱਪੜਾ ਵੀ ਇੱਥੋਂ ਦੇਵਾਂਗੇ ਤੁਹਾਨੂੰ ਵੀ ਇਹਨੂੰ ਵੀ ਰੋਟੀ ਪਾਣੀ ਸਭ ਕੁਝ ਮਿਲੂਗਾ ਤੁਸੀਂ ਇੱਥੇ ਰਹਿਣਾ ਇਹਦੇ ਕੋਲ ਤੁਹਾਨੂੰ ਵੀ ਲੀੜੇ ਕੱਪੜੇ ਸੀ ਇੱਥੇ ਦੇਵਾਂਗੇ ਕੋਈ ਗੱਲ ਨੀ ਇੱਥੇ ਮਿਲ ਜਾਣੇ ਇਹਨਾਂ ਨੇ ਵੇਚਦੇ ਅਸੀਂ ਦੇ ਦਾਂਗੇ ਕੁੜਤੇ ਪਜਾਮੇ ਠੀਕ ਆ ਇਹਨੂੰ ਬੰਨਣਾ ਤਾਂ ਨੀ ਪੈਂਦਾ ਕੋਈ ਦੌਰਾ ਤਾਂ ਨੀ ਪੈਂਦਾ ਅਗਰੈਸਿਵ ਗੁੱਸਾ ਕਰਦਾ ਹੈ ਬਹੁਤ ਧੰਨਵਾਦ ਆ ਸੇਵਕ ਵੀਰੇ ਤੁਹਾਡਾ ਨਾ ਜਿਹੜਾ ਤੁਸੀਂ ਇੱਥੇ ਲੈ ਕੇ ਆਏ ਹੋ ਇਹਨੂੰ ਹਾਂ ਨਹੀਂ ਨਹੀਂ ਤੁਸੀਂ ਬਹੁਤ ਸ਼ੁਕਰੀਆ ਨਹੀਂ ਤਾਂ ਕਿੰਨੇ ਟਾਈਮ ਤੋਂ ਘੁੰਮਦਾ 2 ਸਾਲ ਹੋ ਗਿਆ ਕਿਸੇ ਨੇ ਨਹੀਂ ਦੇਖਿਆ ਅੱਜ ਵੀ ਖੇਤ ਕਣਕ ਗੱਡੀ ਲੈ ਕੇ ਬਹੁਤ ਚੰਗਾ ਕੀਤਾ ਵੀਰੇ ਤੁਸੀਂ ਬਹੁਤ ਵਧੀਆ ਕੀਤਾ ਬਹੁਤ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਹਿਰੇ ਕਾਗੇ ਤੋਂ ਵੀ ਵੀਰ ਆਇਆ ਅਜੇ ਕੁਮਾਰ ਟੀਚਰ ਸੀ ਕਿਸੇ ਟਾਈਮ ਪੜ੍ਹਾਉਂਦਾ ਸੀ ਬੱਚਿਆਂ ਨੂੰ ਉਹਦੇ ਫਾਦਰ ਸਾਹਿਬ ਵੀ ਟੀਚਰ ਸੀ ਪਰ ਘਰ ਚ ਹੁਣ ਇੱਦਾਂ ਦੇ ਹਾਲਾਤ ਆ ਇਹਦਾ ਭਰਾ ਵੀ ਮੈਂਟਲੀ ਅਪਸੈਟ ਉਹ ਵੀ ਆਸ਼ਰਮ ਚ ਆ ਇਹਨਾਂ ਦੀ ਮਦਰ ਵੀ ਠੀਕ ਨੀ ਹੈਗੇ ਤੇ ਅੱਜ ਉਹਨਾਂ ਦੇ
पिंगलवाड़े आ, भैन भी पिंगलवाड़े चा, वह भी ठीक नहीं हैगी। ते फिर भी धन आ बापू जिहड़ा अपने पुत नूं गुरबाणी नाल जुड़े हुए लिखा है, रब करदा उसके रजा में राजी है, रजा राजी खुश होके रहे या रोके रहे, रोके रहूंगा कोई नाल नहीं लगना, करे करावे आपे आप मानस के जीवन का गणित मैथमेटिक्स होता है। दो गल्लां दुनिया वास्ते की है, कल चिंता करी आज की, कल चिंता करी आज की, आज चिंता करी कल की, कल चिंता करी फिर कल की, हीरे सी जिंदगी खोदी, हीरे सी जिंदगी खोदी, चिंता करते पल पल, चिंता करते पल पल। ये 800 करोड़ बंदे हैं 300 देशों में, सारे वास्ते दो लाइन है, मैंने अपना अनुभव करके दो लाइन लिखी हैं, अगर तुसी भी करोगे वो प्राप्ति हो जाएगी। ठीक है, अज निर्विचार हो जा, थॉटलेस स्टेज बोलते हैं, मन भी कह देते हैं, सुकरात का चेला प्लेटो था अमेरिका में, उसने विचार को मन कहा, गुरु नानक देव जी ने भी मन कहा, समाधि में उन्मुखी होना पड़ता है। आज निर्विचार हो जा, कल भी निर्विचार रहेगा, आज निर्विचार हो जा, कल भी निर्विचार रहेगा, हीरे सी जिंदगी जिएगा, आनंद पल पल का होगा, आनंद पल पल का होगा। ये इसका निचोड़ है, आगे निर्विचार किवे हो सकते हैं उस पुस्तक में सारा विस्तार से उल्लेख है, और सीधी सलांग भी तुझे लगा सकते हो, वो सीधी सलांग वास्ते की करना है, दृष्टि वृत्ति मध्य कर लोहों के बीच में, दृष्टि वृत्ति मध्य कर ले, तीसरी आंख खुलेगी तेरी, आनंद का झरना फूटेगा, छूटेगी तेरा मेरी, छूटेगी तेरा मेरी, नानक ने भी ये कहा है, कण कण में होगी, कण कण में होगी। सरदार जी असी चिंता मुक्त होके इस पागल मुंडे नाल सोंदे हां, और आ जागदा है, ठीक है, नहीं मैनूं रात नूं नींद नहीं आउंदी, कोई गल नहीं, गोयल साहब तुसीं बिल्कुल बहुत ही चंगे इंसान हो, अपने पुत नूं अज भी नाल पाउंदे हो, सारा दिन ओह सड़कां ते घूमदा, एडे एडे नौ इन्ने गंदे कपड़े, पर तुसीं ਉਹਦੀ ਅੱਜ ਵੀ ਕੇਅਰ ਕਰਦੇ ਹੋ, ਅਸੀਂ ਤੁਹਾਡੇ ਨਾਲ, ਥੈਂਕ ਯੂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਟੀਚਰ ਹੋ, ਗੁਰੂ ਦਾ ਦਰਜਾ ਪ੍ਰਾਪਤ ਹੋ, ਅਸੀਂ ਤੁਹਾਡੇ ਨਾਲ ਹਾਂ, ਤੁਹਾਡਾ ਪੁੱਤ ਠੀਕ ਹੋਊਗਾ, ਬਿਲਕੁਲ ਠੀਕ ਹੋਊਗਾ, ਹਾਂ ਠੀਕ ਹੋ ਗਿਆ, ਤੁਹਾਡੇ ਵਾਸਤੇ ਹਾਜ਼ਰ ਹੈ, ਵਾਹਿਗੁਰੂ ਮਿਹਰ ਕਰ, ਭਗਵਾਨ ਕਿਰਪਾ ਕਰ, ਤੁਹਾਡੇ ਵਾਸਤੇ ਹਾਜ਼ਰ, ਸ਼ੁਕਰੀਆ, ਤੁਸੀਂ ਵੀ ਸਾਰੇ ਅਰਦਾਸ ਕਰਿਓ ਗੋਇਲ ਸਾਹਿਬ ਵਾਸਤੇ, ਗੋਇਲ ਸਾਹਿਬ ਤਕੜੇ ਹੋ ਜਾਣ, ਗੋਇਲ ਸਾਹਿਬ ਦਾ ਬੇਟਾ ਅਜੇ ਗੋਇਲ ਤਕੜਾ ਹੋ ਜਾਏ, ਸਤਿ ਸ਼੍ਰੀ ਅਕਾਲ, ਠੀਕ ਹੈ, हां जी हां इत्थे रहणगे दोनों जणे, मिलना सी अपनी, हां एंट्री पानी है, आ पर्ची ले लो, ना भैन नूं मिला लैने, कोई ना ए इधर भैन नूं मिल के सारी गल दस दो, सत श्री अकाल मां, सत श्री अकाल, एक मिनट मां मिलदे आं, सत श्री अकाल भैन, सत श्री अकाल, वाह वे वाह, आ देखो भैन ने साडी ने वलंटियर आ, खूनदान महादान, इस भैन दी जिंदगी महाराज खुशियां भरी तंदुरुस्ती भरी करन, साडी छोटी भैन ने अपना ब्लड डोनेट किया, साडी वलंटियर है भैन, टीम दी मेंबर आ, अपने बच्चियां नूं भी पाल रही है, मेहनत भी करदी आ, ते नाल दी नाल साडे नाल वलंटियर दी सेवा आ, साडे वल्लों सर्टिफिकेट भैन ज्योंदी वसदी, हां जी हां जी, आ गए पुत्र नूं घुमारे पुत्र सारे ग्रोथ, ठीक है ते हुण हां जी सत श्री अकाल, की नाम भैण तेरा, हैं तेरा नाम की आ, मम्मी केड़े पिंडों आई आ, पिंडों उत्थे मुड़े खड़ा लो, उत्थे खड़ाओ करनाल तू बोल, करन बोल के बुला, सत श्री अकाल, हां जी दत्ता साहब, दत्ता साहब भी साडे ब्लड डोनेट कर रहे ने, देखो खूनदान महादान, वीर जी होने वीरे सत श्री अकाल, वीरे मड़ा हो पिछे नूं, ਉਹ ਵੀਰਾਂ ਵੀ ਖੂਨਦਾਨ ਕਰ ਰਹੇ ਨੇ, ਇਹਨਾਂ ਦਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਹਾਡਾ ਸ਼ੁਕਰੀਆ, ਵੀਰੇ ਕਿਹੜੇ ਟੰਗਰ ਤੋਂ ਆ, ਹੈਂ ਕਾਂਜਲੇ ਤੋਂ, ਕਾਂਜਲੇ ਦੀ ਸੰਗਤ ਦਾ ਬਹੁਤ ਧੰਨਵਾਦ ਆ, ਹਰ ਕੈਂਪ ਤੇ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਨੇ ਆ ਕੇ, ਹਰ ਕੈਂਪ ਤੇ
खूनदान भी कर रहे ने, वीर वलंटियर की सेवा भी करते ने साडे नाल। बहुत बहुत शुक्रिया गुरु महाराज कृपा करन अज दे कैंप दे वास्ते तुहाडे नाल सांझ पाई। 1:15 हो गया ते असीं जदों दुबारा लाइव होए सीगे उदों 11:30 सी ना, 10:30 तो लैके 11:30, 12:30, 12:30 तो 1:30 मतलब 1:30 वाला 3 घंटे हो गए तुहाडे नाल सांझ पाउंदिआं नूं। बहुत बहुत शुक्रिया वाहिगुरु कृपा करन अज गुरु के लंगरां दे विच जिन्नी भी संगत आई है तंदुरुस्त होके घरे जावे। वाहिगुरु जी का खालसा वाहिगुरु जी।